नानक्या दी हिंड भन्नण लई भैण सुखदीप आस्ट्रेलिया जाना चाहुंदे सी। भैण हुणे मलेशिया जांदे ने ते ए सोच के जांदे कि मैं मलेशिया तो आस्ट्रेलिया चली जावांगी। भैण हुणा नूं मलेशिया दे विच इलीगल तरीके नाल रख्या जांदा है तां जो उहनां तों कम करवाया जा सके, घर च झाड़ू पोचा मरवाया जा सके। भैण हुणे उस घर दे विचों निकलदे ने ते जिस घर दे विच जांदे ने उत्थे माहौल कुछ होर हुंदा है। उत्थे 8-10 मुंडे दारू पी रहे हुंदे ने, नाल दो कुड़ियां हुंदियां ने जिन्हां दे विचों एक दे नाल 8 मुंडियां ने रेप कीता हुंदा है। फिर जदों ओह पंजाब आउंदे ने तां उहनां दा सहुरा परिवार उहनां नूं घरों कढ दिंदा है। भरा नशियां च लग जांदा है, घर च गरीबी हुंदी है जिस करके उहनां नूं टेंशन रहिण लग जांदी है ते ओह डिप्रैशन च चले जांदे ने। एक दिन उहनां दी मुलाकात अपने किन्नर दोस्त दे नाल हुंदी है जो कि उसनूं सहारा दिंदे ने, छत दिंदे ने, खाण नूं रोटी दिंदे ने, पहनण नूं कपड़ा दिंदे ने ते उहनां नूं संभालदे ने, डिप्रैशन चों बाहर कढ़दे ने। ते जदों ओह किन्नर समाज दे नाल डेरे विच रहिंदे ने तां वी लोक तरह तरह दीआं गल्लां करदे ने कि इह किन्नरां दे नाल रहिंदी है, इह खुसरा होणी है, इह किन्नर होणी है। बचपन दे विच असीं दो भैणां होंदियां, दोनों ट्विंस होंदियां। जदों मेरा पहले दिन बर्थ हुंदा, दूजे दिन मेरे नानी जी आके मैनूं लै जांदे, अडोप्ट कर लैंदे एक तरीके नाल। मैं वड्डी हुंदी गई, मेरी प्लस टू शुरू हो गई। प्लस टू शुरू हुई हुई जिहड़ा मेरे मामे दे दो बेटे ने, है ना, एक बेटा बाहर गया होया सी, उस तो मैं काफ़ी आस उम्मीदा ला लियाँ। मैंने यह सी चलो मैं इन्हां दी भैण आई, मैनूं बाहर लेके जाणगे, पर नहीं, कितना कितने उन्होंने दिमाग च यही हो गया कि हुणे वड्डी हो गई, ये कुड़ी साढ़े ते स्ट्रैस आ। चलो जी इन्होंने असी तैनूं तेरे पिंड भेज देंगे, असी तैनूं ये कर देंगे, वो कर देंगे। मैं कहा मरूंगी तो मैं यही घर च मरूंगी, नहीं मैं कितने वह नहीं करती हैगी। कहिंदे अच्छा, मैं कहा हाँ, मैंने चके रात नूं गोलियां खा गई, नींद आ लियां। उन्होंने मेरी मम्मी नूं सद्दिया झूठ बोल के कि इन्हां दी आपस च लड़ाई होगी, तुसीं आ जाओ। मेरी मम्मी ने उदा ही मेरा बेचारी ने समान चक्या, मैनूं मेरे पिंड ले आई। चलो जी उस तों बाद मेरा नानकियां नाल बिल्कुल ही मोह खत्म हो गया। ये देख रहे थे भी की चल की रहा साढ़े घर च। मैनूं मेरे घर का माहौल वधिया नहीं लगे क्योंकि मेरे घर थोड़ी जी गरीबी सी, थोड़ी नहीं बहुत ज़्यादा सी। मेरे जो असं छोटिया होंगे तो मेरे पापा नूं किसी कारण जेल हो गई सी। पिंड आके रही, मैंने घर जिद करनी शुरू करती कि मैं घर के नहीं रहना, मैं कि काम करना। कहते लग जा जिथे लगना, मैं मलेरकोटले लग गई। एक साल बाद जो मेरा ऑफिसर आदा बिहेव चेंज होना शुरू हो गया। एक दिन मैंने गुस्सा आ गया, मैं सर आज के बाद आप मेरे को ऐसे नहीं बोलोगे, मैं उन्होंने हिंदी देखा। मैनू कहना क्यों तू क्या कर लेगा, क्या उखाड़ देगा ऐसे उसे, साड़ी तू मैं काफ़ी बहस बसैया हो गया। मैं क्या कहता इस तो मैं तुम्हें जॉब से निकलवा दूंगा। मैं कहा तू की कटेगा, मैं तो आप ही जानी हूँ। उस तो बाद मैं अपना मोहाली चल गई। मोहाली जाने तो बाद मैं उत्थे देखे मैंने एक कुड़ी लेके गई नाभे तो कि आ जा तेनों मैं अच्छा काम लगवाउणी आ। जदों ने देखे एक गलत लोगों को गाइड करती सी, जदों ने मैनू गलत लोगों से उठना बिठाना शुरू किया तो मैं पता लग गया कि मेरे नाल इत्थे कुछ गलत हो सकता। चलो जी मेरा विआह हो गया मुंडे नाल 4 सितंबर 2016 दे विच विआह होया होया। मेरे विआह होने तो बाद मैंने कहता भी चलो हुण आपां बाहर चलते हैं कि किसी कंट्री जाने, उत्थे आपां अगे आपदा फ्यूचर होर वधिया बनाउणे आ। उन्हें मैनू अपने मामे की कुड़ी को मलेशिया भेजता कि मैं मलेशिया तो आस्ट्रेलिया जाऊँगी एक हिंड भन्नण दे लई कि मैं आ सकदी हाँ। मलेशिया जाने तो बाद उत्थे मैं देखिया उहदे मामे की कुड़ी ने मैनू बड़े प्यार नाल रखिया, एक महीना वधिया खिलाया पिलाया, असी बीचिस घूमे, असी सारा कुछ घूमे आ, मैनू वधिया लग्गिया। हौली हौली उहदा बिहेव मेरे नाल चेंज होना शुरू हो गया। चेंज होना क्यों शुरू होया, मेरे को एक महीने का वीज़ा सी, उत्ते मैनू 14 दिन का वीज़ा होर मिल गया। वो कहती मैं तेनों इलीगल तरीके रखना, उन्होंने ये कि जो डर रहूँ मेरे को रहूगी, मेरे बच्चे की केयर करूँगी, मेरी केयर करूँगी, मैं कम ला के रखूँगी। उन्हें मैंने मलेशिया के इलीगल तरीके रखिया, इलीगल तरीके रखिया तो उन्हें मैं एक कम लाया जिथे मैं एक दिन के 10 रिंगड़ बनते 10 रिंगड़ इंडिया के 160 रुपए हुए। मैं मेहनत करती सी, सवेरे जाती सी कम दे मैं 9 बजे तो शाम को आँदी सी। मतलब मैं मेरे हसबैंड को फोन करके दसिया कि यह कुड़ी मेरे नाल इदा का बिहेव कर रही है। जो एक बार मैं दसिया तो उन्होंने पता लग गया भी ये मेरी सारिया गल्ला पिछे दस दी। उन्हें मैं 3 दिन लॉक रखे रूम च। जो उन्हें मैंने रूम च लॉक करता मैं बुखार होया हो उस टाइम, तो उन्हें ना मैं खाना पानी भी नहीं दिता है, कुड़ी ने कुछ भी खाने नहीं दिता। मेरे रूम के नाल वॉशरूम अटैच से जिते मैं पानी पीती सी टूटी दे राही, और 3 दिन मैं भुखी रही। देखिया मेरे हसबैंड अचानक मैंने बिना दसे मलेशिया आ गए, इन्हें आँदे ने देखा कि हाँ भी मेरी भैन आ, इन्हें मेरी गल ना सुनी, वो भैन नाल एक महीने लिए घूमन चल गया। मैं तेरी भैन को नहीं रहना कि मैं इतों जाना चाहनी हाँ,
ਚਾਹੇ ਮੈਨੂੰ ਇੰਡੀਆ ਭੇਜ ਦਿਓ ਚਾਹੇ ਕਿਤੇ ਹੋਰ ਭੇਜ ਦਿਓ। ਚਲੋ ਮੇਰੀ ਇੱਕ ਫਰੈਂਡ ਗਈ ਹੋਈ ਸੀ ਕਿ ਮੇਰੇ ਵੀ ਹਸਬੈਂਡ ਠੀਕ ਨਹੀਂ ਹੈਗੇ ਤੂੰ ਮੇਰੇ ਕੋਲ ਆ ਆਪਾਂ ਇਕੱਠੀਆਂ ਰਹਿੰਦੇ ਹਾਂ। ਚਲੋ ਉਸ ਤੋਂ ਬਾਅਦ ਅਸੀਂ ਦੋਨੇ ਜਾਣੀਆਂ ਕਲਾ ਲਾਮਪੁਰ ਇਕੱਠੀਆਂ ਹੋ ਗਈਆਂ ਅਤੇ ਇੱਕ ਮੁੰਡਾ ਆ ਉਹ ਕਹਿੰਦਾ ਤੁਹਾਨੂੰ ਮੈਂ ਕਮਰੇ ਦੇ ਵਿੱਚ ਲੈ ਜਾਣਾ ਵੀ ਉੱਥੇ ਤੁਹਾਨੂੰ ਕਮਰਾ ਮਿਲ ਸਕਦਾ ਅੱਗੇ ਵੀ ਇੱਕ ਫਲੈਟ ਲਿਆ ਹੋਇਆ ਉੱਥੇ ਸਾਰੇ ਜਣੇ ਇਕੱਠੇ ਰਹਿ ਰਹੇ ਹਾਂ। ਜਦੋਂ ਅਸੀਂ ਉਹ ਫਲੈਟ ਦੇ ਵਿੱਚ ਗਏ ਤਾਂ ਮੈਂ ਤੇ ਡੈਵੀ ਅਸੀਂ ਦੇਖਿਆ ਕਿ ਮਾਹੌਲ ਏ ਬੜਾ ਗੰਦਾ ਜੀ। 8-10 ਮੁੰਡੇ ਦਾਰੂ ਪੀ ਬੈਠੇ ਨੇ, ਫੁੱਲ ਡਰਿੰਕ ਕੀਤੀ ਹੋਈ ਆ, ਨਸ਼ਾ ਕੀਤਾ ਹੋਇਆ। ਮੈਂ ਤਾਂ ਡੈਵੀ ਤਾਂ ਦੇਖ ਕੇ ਡਰ ਗਈ ਹਾਂ ਵੀ ਇਹ ਕੀ ਹਿਸਾਬ ਕਿਤਾਬ ਆ ਉਰੇ, ਵੀ ਇੱਥੇ ਤਾਂ ਫੋਰਨ ਕੰਟਰੀ 'ਚ ਵੀ ਇੰਨਾ ਗੰਦਾ ਮਾਹੌਲ ਆ। ਅੱਗੋਂ ਦੋ ਕੁੜੀਆਂ, ਉਹਦੇ ਵਿੱਚ ਇੱਕ ਕੁੜੀ ਨਾਲ ਗਲਤ ਹੋਇਆ ਹੋਇਆ, ਉਹ ਕੁੜੀ ਡਰੀ ਬੈਠੀ ਸੀ ਕਾਫੀ ਜ਼ਿਆਦਾ। ਅਤੇ ਅਸੀਂ ਉਹਨੂੰ ਪੁੱਛਿਆ ਕੀ ਹੋਇਆ, ਪਹਿਲਾਂ ਤਾਂ ਸਾਨੂੰ ਦੱਸਣਾ, ਸਾਨੂੰ ਕਹੀ ਜਾਵੇ ਮੇਰੇ ਇੱਥੇ ਦਰਦ ਹੋ ਰਿਹਾ, ਉੱਥੇ ਦਰਦ ਹੋ ਰਿਹਾ, ਇਹ ਹੋ ਰਿਹਾ। ਮੈਂ ਉਹਨੂੰ ਮਤਲਬ ਹੱਥ ਫੜ ਲਿਆ ਉਹਦੇ, ਮੈਂ ਕਿਹਾ ਤੂੰ ਦੱਸ ਬੇਡਰ ਹੋ ਕੇ ਦੱਸ। ਕਹਿੰਦੀ ਮੇਰੇ ਨਾਲ ਮੁੰਡਿਆਂ ਨੇ ਰੇਪ ਕੀਤਾ, 8 ਮੁੰਡਿਆਂ ਨੇ। ਅਸੀਂ ਦੇਖ ਕੇ ਡਰ ਗਏ ਵੀ ਜਦੋਂ ਇਹਦੇ ਨਾਲ ਰੇਪ ਹੋ ਸਕਦਾ ਤਾਂ ਸਾਡੇ ਨਾਲ ਕਿਉਂ ਨਹੀਂ। ਅਸੀਂ ਉਹਨੂੰ ਕਿਹਾ ਤੇਰਾ ਪਾਸਪੋਰਟ ਕਿੱਥੇ ਆ, ਕਹਿੰਦੀ ਉਹ ਵੀ ਚੋਰੀ ਹੋ ਗਿਆ। ਤਾਂ ਅਸੀਂ ਦੋਨਾਂ ਨੇ ਸੋਚ ਲਿਆ ਸੀ ਵੀ ਜੇ ਸਾਡੇ ਨਾਲ ਕੁਛ ਗਲਤ ਹੋਇਆ ਵੀ ਤਾਂ ਅਸੀਂ ਸੁਸਾਈਡ ਕਰ ਲਾਂਗੇ। ਜਦੋਂ ਅਸੀਂ ਨਵਾਂ ਘਰ ਲੱਭਣਾ ਸ਼ੁਰੂ ਕੀਤਾ ਸਾਨੂੰ 3 ਪਾਕਿਸਤਾਨੀ ਮਤਲਬ ਬੰਦੇ ਸੀ, ਏ ਸੀ ਕਾਫੀ ਜ਼ਿਆਦਾ ਉਹਨਾਂ ਦੀ, ਉਹਨਾਂ ਦੇ ਨਾਲ ਇੱਕ ਰੂਮ ਮਿਲ ਗਿਆ। ਅਸੀਂ ਆਪਦਾ ਕੰਮ ਕਰਦੀ ਰਹੀ, ਮੈਂ ਬਿਮਾਰ ਹੋਣਾ ਸ਼ੁਰੂ ਹੋ ਗਈ। ਜਦੋਂ ਮੈਂ ਡਾਕਟਰ ਨੂੰ ਚੈੱਕ ਕਰਾਇਆ ਤਾਂ ਮੇਰੇ ਮਤਲਬ ਬਲੱਡ ਕੈਂਸਰ ਦੀ ਪਹਿਲੀ ਸਟੇਜ ਸੀ। ਅਤੇ ਮੈਂ ਮੇਰੇ ਹਸਬੈਂਡ ਨੂੰ ਫੋਨ ਕੀਤਾ ਕਿ ਮੈਂ ਤੇਰੇ ਕੋਲ ਆਉਣਾ। ਚਲੋ ਜਿੱਥੇ ਉਹ ਰਹਿ ਰਹੇ ਸੀ ਮਤਲਬ ਉੱਥੇ ਮੈਂ ਚੱਲ ਗਈ। ਉਹ ਇੱਕ ਘਰ ਸੀ ਜੰਗਲ ਦੇ ਵਿੱਚ ਬਣਿਆ ਹੋਇਆ, ਪਹਾੜਾਂ ਦੇ ਵਿੱਚ, ਪਿੱਛੇ ਕਬਰਿਸਤਾਨ ਅਤੇ ਆਲੇ ਦੁਆਲੇ ਜੰਗਲ ਸੀ ਉਹਦੀ। ਉਹ ਜੰਗਲ ਦੇ ਵਿੱਚ ਹੀ ਖੇਤ ਸੀ ਜਿੱਥੇ ਉਹ ਜੋਬ ਕਰਦੇ ਸੀ। ਉਹਨਾਂ ਦਾ ਰਾਤ ਨੂੰ ਕੰਮ ਸ਼ੁਰੂ ਹੁੰਦਾ ਸੀ, ਉਹ ਰਾਤ ਨੂੰ ਮੈਨੂੰ ਇਕੱਲੀ ਨੂੰ ਛੱਡ ਦਿੰਦੇ ਸੀ। ਉੱਥੇ ਮਲੇਸ਼ੀਆ ਦੇ ਲੋਕ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਆਉਂਦੇ ਸੀ, ਉੱਥੇ ਰਾਤ ਨੂੰ ਫਾਇਰਿੰਗ ਹੁੰਦੀ ਸੀ ਜਦੋਂ ਸ਼ਿਕਾਰ ਮਾਰਦੇ ਸੀ। ਮੈਂ ਇਕੱਲੀ ਨੇ ਪਈ ਨੇ ਡਰੀ ਆ ਨਾ, ਮੈਂ ਮਤਲਬ ਜਿੱਦ ਕਰਨੀ ਸ਼ੁਰੂ ਕਰਤੀ। ਮੈਂ ਕਿਹਾ ਮੈਂ ਨਹੀਂ ਇੱਥੇ ਰਹਿਣਾ ਹੈਗਾ। ਆਊਟ ਪਾਸ ਲਵਾ ਕੇ ਉੱਥੇ 1100 ਰੁਪਇਆ ਅੰਬੈਸੀ ਦੀ ਫੀਸ ਸੀ, ਉਹ ਦੇ ਕੇ ਥੋੜ੍ਹੇ ਬਹੁਤ ਏਜੰਟ ਨੇ ਖਾ ਲਏ ਹੋਣੇ। ਮੈਂ ਇੰਡੀਆ ਆ ਗਈ। ਜਦੋਂ ਮੈਂ ਇੰਡੀਆ ਆਈ ਮੈਂ ਕੁਛ ਹੋਰ ਅਕਸੈਪਟ ਕੀਤਾ ਸੀ ਵੀ ਇੰਡੀਆ ਆ ਕੇ ਮੈਂ ਸਭ ਨੂੰ ਆਪਣੇ ਦੁੱਖ ਦਰਦ ਦੱਸੂੰਗੀ, ਆਪਣੀ ਫੈਮਿਲੀ ਨੂੰ ਦੱਸੂੰਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਰੇ ਆ ਕੇ ਮੇਰੇ ਨਾਲ ਕੁਛ ਹੋਰ ਹੋਊਗਾ। ਜਦੋਂ ਮੇਰੇ ਘਰ ਦਾ ਮੈਂ ਮਾਹੌਲ ਦੇਖਿਆ ਕਿ ਮੇਰਾ ਭਰਾ ਨਸ਼ਿਆਂ 'ਚ ਸੀ, ਚਿੱਟਾ ਪੀਂਦਾ ਸੀ, ਖੂਬ ਚਿੱਟਾ ਪੀ ਰਿਹਾ ਸੀ, ਘਰ ਦਾ ਮਾਹੌਲ ਗੰਦਾ, ਕਿੱਥੇ ਮੈਂ ਆਪਣੇ ਮੰਮੀ ਉਹਨਾਂ ਕੋਲ ਰੈਸਟ ਲੈਣ ਆਈ ਸੀ। ਚਲੋ ਉਸ ਤੋਂ ਬਾਅਦ ਮੈਨੇ ਆਪਣੇ ਮੰਮੀ ਉਹਨਾਂ ਦਾ ਹਾਲਾਤ ਦੇਖ ਕੇ ਮੈਨੇ ਆਪਣੀ ਚੇਨ ਵੇਚਤੀ। ਚੇਨ ਵੇਚ ਕੇ ਮੈਂ ਆਪਣੇ ਘਰ ਦਾ ਕੰਮ ਸੈੱਟ ਕੀਤਾ। ਮੈਂ ਕਿਹਾ ਜਦੋਂ ਮੈਂ ਆਪਣੀ ਫੈਮਿਲੀ ਲਈ ਨਹੀਂ ਖੜ ਸਕਦੀ, ਮੈਂ ਹੋਰ ਕਿਹਦੇ ਲਈ ਖੜੂੰਗੀ, ਵੀ ਚੇਨਾਂ ਤਾਂ ਫਿਰ ਵੀ ਬਣ ਜਾਣਗੀ। ਉਹਨਾਂ ਨੇ ਉਹ ਇੱਕ ਚੇਨ ਦੇ ਪਿੱਛੇ ਮੈਨੂੰ ਚੋਰ ਕਿਹਾ, ਮੈਨੂੰ ਕਲੇਸ਼ ਕਰੇ ਮੇਰੇ ਸਹੁਰਿਆਂ ਨੇ, ਮੈਨੂੰ ਬਹੁਤ ਜ਼ਿਆਦਾ ਬਦਨਾਮ ਕੀਤਾ। ਈਵਨ ਤੱਕ ਉਹਨਾਂ ਨੇ ਉਹ ਚੇਨ ਪਿੱਛੇ ਮੈਨੂੰ ਛੱਡਤਾ, ਸਹੁਰਿਆਂ ਨੇ ਛੱਡਤਾ ਇੱਕ ਚੇਨ ਪਿੱਛੇ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਮੈਂ ਆਪਣੇ ਪਿੰਡ ਰਹੀ, ਪਿੰਡ ਦੇਖ ਕੇ ਮਾਹੌਲ ਦੇਖਿਆ, ਮੈਂ ਮੇਰੇ ਘਰ 'ਚ ਰਹਿ ਕੇ ਮੈਂਟਲੀ ਅਪਸੈਟ ਹੋ ਗਈ। ਜੇ ਮੇਰੇ ਡੈਡੀ ਨੇ ਡਰਿੰਕ ਕਰਨੀ ਤਾਂ ਮੇਰੇ ਡੈਡੀ ਨਾਲ ਲੜ ਪੈਣਾ, ਮਾਰਨਾ ਕੁੱਟਣਾ, ਮੈਂ ਡਿਪਰੈਸ਼ਨ 'ਚ ਆਪਣੇ ਭਰਾ ਨੂੰ ਮਾਰਨਾ। ਅਤੇ ਜਿਹੜੀ ਮੇਰੀ ਫਰੈਂਡ ਸੀ ਉਹ ਮਹੰਤ, ਉਹ ਮੈਨੂੰ ਮਿਲ ਗਈ, ਉਹਨੇ ਮੈਨੂੰ ਬੜੇ ਪਿਆਰ ਨਾਲ ਰੱਖਿਆ। ਚਲੋ ਲੋਕਡਾਊਨ ਦਾ ਟਾਈਮ ਸੀ, ਮਤਲਬ ਵੀ ਅਸੀਂ ਦੋਨੇ ਜਾਣੀਆਂ ਵਧੀਆ ਇਕੱਠੀਆਂ ਰਹਿ ਰਹੀਆਂ ਸੀ, ਸਾਡਾ ਬੜਾ ਪਿਆਰ ਸੀ ਦੋਨਾਂ ਦਾ ਆਪਸ 'ਚ। ਚਲੋ ਉਹਨੇ ਮੇਰੇ ਕਾਫੀ ਦੁੱਖ ਤਕਲੀਫਾਂ ਨੂੰ ਸੁਣਿਆ ਹੈ ਨਾ, ਅਤੇ ਉਹਨੇ ਹੌਲੀ ਹੌਲੀ ਚਲੋ ਮੇਰੇ ਦੁੱਖਾਂ ਨੂੰ ਦੂਰ ਕਰਨਾ ਸ਼ੁਰੂ ਕਰ ਦਿੱਤਾ ਵੀ ਕੋਈ ਨਾ ਲਾਈਫ 'ਚ ਅੱਗੇ ਵਧਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਚਲੋ ਮੈਂ ਉਹਨਾਂ 'ਚ ਰਹਿਣਾ ਆਉਣਾ ਜਾਣਾ ਸ਼ੁਰੂ ਕਰ ਦਿੱਤਾ। ਸ਼ੁਰੂ ਹੋਈ ਹੋਈ ਮੈਨੂੰ ਇੱਕ ਹੋਰ ਮਹੰਤ ਮਿਲ ਗਏ, ਕਿਰਨ ਮਹੰਤ ਦੜਬੇ ਦੇ, ਉਹਨਾਂ ਨੇ ਮੈਨੂੰ ਆਪਣੇ ਕੋਲ ਰੱਖਿਆ, ਪਿਆਰ ਨਾਲ ਰੱਖਦੇ ਸੀ, ਮੇਰਾ ਖਰਚਾ ਪੱਤਾ ਕੀ ਹੋਰ ਕੀ, ਮਤਲਬ ਕਿੰਨਰ ਸਮਾਜ ਨੇ ਮੈਨੂੰ ਸੰਭਾਲਿਆ। ਡੇਰੇ ਦੇ ਵਿੱਚ ਹੀ ਰਹਿੰਦੀ ਸੀ, ਰਹਿਣ ਲੱਗ ਗਈ ਸੀ, ਮਤਲਬ ਉਹਨਾਂ ਨੂੰ ਮੈਂ ਆਪਣਾ ਬਣਾ ਲਿਆ ਸੀ ਵੀ ਇਹ ਮੇਰਾ ਆਪਣਾ ਪਰਿਵਾਰ ਆ, ਫੈਮਿਲੀ ਆ। ਕਿਰਨਾਂ ਦੀ ਡੈਥ ਹੋ ਗਈ, ਚਲੋ ਮੈਂ ਉੱਥੇ ਗਈ, ਉੱਥੇ ਜਾ ਕੇ ਦੇਖਿਆ ਸਾਰਾ ਕੁਛ ਖਤਮ ਹੀ ਸੀ ਇੱਕ ਤਰ੍ਹਾਂ ਦਾ। ਚਲੋ ਉਹ ਵੀ ਡਿਪਰੈਸ਼ਨ ਹੋ ਗਿਆ ਮੈਨੂੰ, ਜੋ ਜੋ ਮੇਰੇ ਕਲੋਜ਼ ਹੁੰਦਾ ਜਾ ਰਿਹਾ ਸੀ ਉਹਨਾਂ ਦੀ ਉਹ ਡੈਥ ਹੁੰਦੀ ਜਾ ਰਹੀ ਸੀ, ਟੈਨਸ਼ਨਾਂ ਹੋਣ ਲੱਗ ਗਈਆਂ, ਵੱਧ ਗਈਆਂ। ਇੰਨੀਆਂ ਡੈਥਾਂ, ਇੰਨਾ ਕੁਛ ਹੋਣਾ, ਧੱਕੇ 'ਤੇ ਧੱਕਾ ਝੱਲੀ ਜਾਣਾ। ਜਦੋਂ ਮੈਨੂੰ ਕਿਸੇ ਨੇ ਵੀ ਸਹਾਰਾ ਨਹੀਂ ਦਿੱਤਾ, ਕਿਸੇ ਰਿਸ਼ਤੇਦਾਰ ਨੇ ਕਿਸੇ ਨੇ ਵੀ ਨਹੀਂ ਦਿੱਤਾ, ਉਦੋਂ ਮੈਨੂੰ ਕਿੰਨਰ ਸਮਾਜ ਨੇ ਸੰਭਾਲਿਆ। ਉਹਨਾਂ ਨੇ ਮੈਨੂੰ ਰਹਿਣ ਲਈ ਜਗ੍ਹਾ, ਖਾਣ ਲਈ ਰੋਟੀ, ਪਹਿਨਣ ਲਈ ਕੱਪੜਾ ਅਤੇ ਐਸ਼ ਲਈ ਪੈਸੇ ਵੀ ਦਿੱਤੇ ਕਿੰਨਰਾਂ ਨੇ। ਪਰ ਜੋ ਕਿੰਨਰਾਂ ਨੇ ਮੇਰੇ ਲਈ ਕੀਤਾ ਸ਼ਾਇਦ ਉਹ ਕੋਈ ਨਹੀਂ ਕਰ ਸਕਦਾ। ਕੋਈ ਮੈਨੂੰ ਖੁਸਰਾ ਕਹਿੰਦਾ ਸੀ, ਕੋਈ ਮੈਨੂੰ ਮਹੰਤ ਕਹਿੰਦਾ ਸੀ, ਕਿਉਂਕਿ ਮੈਂ ਮਹੰਤਾਂ ਨਾਲ ਰਹਿੰਦੀ ਸੀ, ਟਾਈਟਲ ਮਿਲ ਗਿਆ ਸੀ ਮੈਨੂੰ,
ਵੀ ਇਹ ਖੁਸਰਾ ਤਾਂ ਨਹੀਂ ਹੈਗੀ, ਇਹ ਫਲਾਣਾ ਤਾਂ ਨਹੀਂ ਹੈਗੀ। ਖੁਸਰਾ ਤਾਂ ਮੈਨੂੰ ਮੇਰੇ ਸਹੁਰੇ ਪਰਿਵਾਰ ਤੋਂ ਹੀ ਕਹਿੰਦੇ ਆ ਰਹੇ ਸੀ, ਕਿਉਂਕਿ ਮੇਰੇ ਬੇਬੀ ਕਨਸੀਵ ਨਹੀਂ ਹੁੰਦਾ ਸੀ ਨਾ, ਉਹਨਾਂ ਦੀ ਫੈਮਿਲੀ ਵੀ ਮੈਨੂੰ ਗਲਤ ਕਹਿੰਦੀ ਸੀ ਵੀ ਇਹ ਮੰਥ ਤਾਂ ਨਹੀਂ ਹੈਗੀ। ਮੈਨੂੰ ਦੁੱਖ ਵੀ ਨਹੀਂ, ਜਿਵੇਂ ਲੋਕ ਇਹ ਗੱਲ ਕਹਿੰਦੇ ਨੇ ਕੋਈ ਗੱਲ ਨਹੀਂ ਸੰਭਾਲਿਆ ਵੀ ਤਾਂ ਉਹਨਾਂ ਨੇ। ਕਈ ਲੋਕ ਮੈਨੂੰ ਪਾਗਲ ਕਹਿੰਦੇ ਨੇ, ਮੈਂਟਲ ਕਹਿੰਦੇ ਨੇ, ਕਿਉਂਕਿ ਮੈਂ ਹੁਣ ਤੱਕ ਮੈਂਟਲ ਵਾਲੀ ਮੈਡੀਸਨ ਖਾ ਰਹੀ ਹਾਂ ਅਤੇ ਇਹ ਚੀਜ਼ ਮੈਂ ਝੱਲ ਵੀ ਰਹੀ ਹਾਂ, ਇਹ ਦੁੱਖ ਮੈਂ ਝੱਲ ਰਹੀ ਹਾਂ ਨਾ। ਜੇ ਮੈਂ ਇੰਨੀਆਂ ਚੀਜ਼ਾਂ ਦੇ ਬਾਵਜੂਦ ਦੁੱਖ ਝੱਲ ਕੇ ਵੀ ਖੁਸ਼ ਹਾਂ, ਮੈਂ ਮੈਂਟਲ ਵੀ ਖੁਸ਼ ਹਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਭੈਣ ਸੁਖਦੀਪ ਦੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਿਹਾ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਵਾਪਰਦਾ ਹੈ। ਇਹਨਾਂ ਦੇ ਪੇਰੈਂਟਸ ਦੇ ਵਿਆਹ ਤੋਂ ਬਾਅਦ 5 ਸਾਲ ਤੱਕ ਕੋਈ ਬੱਚਾ ਨਹੀਂ ਹੁੰਦਾ। 5 ਸਾਲ ਬਾਅਦ 2 ਭੈਣਾਂ ਹੁੰਦੀਆਂ ਨੇ ਜੁੜਵਾ, ਅਤੇ ਇੱਕ ਭੈਣ ਨੂੰ ਇਹਨਾਂ ਦੇ ਨਾਨਕੇ ਲੈ ਜਾਂਦੇ, ਭੈਣ ਹੁਣਾਂ ਨੂੰ ਇਹਨਾਂ ਦੇ ਨਾਨਕੇ ਆਪਣੇ ਕੋਲ ਲੈ ਜਾਂਦੇ ਆ। ਇਹਨਾਂ ਦਾ ਪਾਲਣ ਪੋਸ਼ਣ ਉਹੀ ਕਰਦੇ ਨੇ, ਪੜ੍ਹਾਉਂਦੇ ਲਿਖਾਉਂਦੇ ਨੇ ਉਹੀ। ਤਾਂ ਇੱਕ ਟਾਈਮ ਆਉਂਦਾ ਜਦੋਂ ਇਹ ਵੱਡੇ ਹੁੰਦੇ ਨੇ, +2 'ਚ ਪੜ੍ਹਦੇ ਹੁੰਦੇ, ਅਤੇ ਇਹਨਾਂ ਦੇ ਮਾਮੇ ਦਾ ਮੁੰਡਾ ਬਾਹਰ ਆਸਟ੍ਰੇਲੀਆ ਚਲੇ ਜਾਂਦੇ ਨੇ, ਅਤੇ ਇਹ ਵੀ ਡਿਮਾਂਡ ਕਰਦੇ ਨੇ ਕਿ ਮੈਨੂੰ ਵੀ ਆਸਟ੍ਰੇਲੀਆ ਭੇਜ ਦਿਉ, ਮੈਂ ਵੀ ਆਪਣਾ ਫਿਊਚਰ ਬਣਾਉਣਾ। ਜਦੋਂ ਇਹ ਗੱਲ ਕਰਦੇ ਨੇ ਤਾਂ ਪਰਿਵਾਰ ਦਾ ਬਿਹੇਵ ਚੇਂਜ ਹੋਣ ਲੱਗ ਜਾਂਦਾ ਇਹਨਾਂ ਦੇ ਨਾਲ। ਜਿਹੜਾ ਲਾਡ ਪਿਆਰ ਇਹਨਾਂ ਨੂੰ ਦਿੱਤਾ ਜਾਂਦਾ ਸੀਗਾ, ਉਹ ਸਾਰੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ, ਬਦਲ ਜਾਂਦਾ ਸਾਰਾ ਕੁਝ। ਤਾਂ ਫਿਰ ਇੱਕ ਦਿਨ ਇਹ ਚੀਜ਼ ਕਹਿ ਦਿੰਦੇ ਨੇ ਕਿ ਜੇ ਮੈਂ ਮਰਨਾ ਨਾ, ਮੈਂ ਇਸੇ ਘਰ ਦੇ ਵਿੱਚ ਮਰਨਾ, ਮੈਂ ਆਪਣੇ ਪੇਕਿਆਂ ਦੇ ਨਹੀਂ ਜਾਣਾ, ਮੈਂ ਆਪਣੇ ਉਸ ਪਰਿਵਾਰ ਦੇ ਵਿੱਚ ਨਹੀਂ ਜਾਣਾ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ। ਉਹ ਕਹਿੰਦੇ ਹੁੰਦੇ ਸੀਗੇ ਵੀ ਤੈਨੂੰ ਤੇਰੇ ਪੇਰੈਂਟਸ ਕੋਲ ਛੱਡ ਆਵਾਂਗੇ। ਇਹ ਕਹਿੰਦੇ ਸੀ ਮੈਂ ਇੱਥੇ ਹੀ ਪਲੀ ਹਾਂ, ਮੈਂ ਜਨਮ ਤੋਂ ਹੀ ਤੁਹਾਨੂੰ ਦੇਖਿਆ, ਮੈਂ ਇੱਥੇ ਹੀ ਰਹਿਣਾ ਆ। ਫਿਰ ਇੱਕ ਦਿਨ ਇੱਦਾਂ ਆਉਂਦਾ ਹੈ ਕਿ ਇਹ ਜਿਹੜਾ ਹੈਗਾ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਇਹਨਾਂ ਦੇ ਜਿਹੜੇ ਨਾਨਕਾ ਪਰਿਵਾਰ ਹੁੰਦਾ, ਇਹਨਾਂ ਨੂੰ ਪੇਕਿਆਂ 'ਤੇ ਛੱਡ ਆਉਂਦੇ ਆ, ਇਹਨਾਂ ਦੇ ਪਰਿਵਾਰ ਦੇ ਕੋਲ ਜਿਨ੍ਹਾਂ ਦੇ ਜਿੱਥੇ ਇਹਨਾਂ ਦਾ ਜਨਮ ਹੁੰਦਾ ਉੱਥੇ ਛੱਡ ਕੇ ਆ ਜਾਂਦੇ ਆ। ਫਿਰ ਉਸ ਤੋਂ ਬਾਅਦ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਚੱਲਦਾ ਆ, ਤਾਂ ਫਿਰ ਹੌਲੀ ਹੌਲੀ ਸਮਾਂ ਲੰਘਦਾ ਹੈ ਅਤੇ ਫੈਕਟਰੀ ਦੇ ਵਿੱਚ ਜੋਬ ਕਰਦੇ ਨੇ, ਉੱਥੇ ਚੰਗੇ ਤਰੀਕੇ ਦੇ ਨਾਲ ਕੰਮ ਕਰਦੇ, ਵਧੀਆ ਕੰਮ ਕਾਰ ਚੱਲ ਰਿਹਾ ਹੁੰਦਾ। ਤਾਂ ਇੱਕ ਦਿਨ ਇੱਦਾਂ ਆਉਂਦਾ ਕਿ ਉੱਥੋਂ ਦਾ ਇੱਕ ਕੰਮ ਕਰਨ ਵਾਲਾ ਜਿਹੜਾ ਮਾਲਕ ਹੁੰਦਾ, ਉਹਨਾਂ ਦੇ ਨਾਲ ਮਿਸਬਿਹੇਵ ਕਰਦਾ ਹੈ, ਤਾਂ ਗੁੱਸੇ 'ਚ ਆ ਕੇ ਇਹ ਉਹਨਾਂ ਦੇ ਨਾਲ ਲੜਦੇ ਨੇ, ਅਤੇ ਉਹਨਾਂ ਨੂੰ ਕਹਿੰਦੇ ਨੇ ਕਿ ਮੈਂ ਕੰਮ ਆਪਣਾ ਤਰੀਕੇ ਦੇ ਨਾਲ ਕਰ ਰਹੀ ਹਾਂ, ਤਾਂ ਤੁਸੀਂ ਮੇਰੇ ਨਾਲ ਇੱਦਾਂ ਬਿਹੇਵ ਕਿਉਂ ਕਰ ਰਹੇ ਨੇ, ਅਤੇ ਉੱਥੋਂ ਵੀ ਕੰਮ ਛੱਡ ਦਿੰਦੇ ਨੇ। ਫਿਰ ਉਸ ਤੋਂ ਬਾਅਦ ਇਹ ਗਿੱਧਾ ਗਰੁੱਪ ਜੁਆਇਨ ਕਰਦੇ ਆ, ਉੱਥੇ ਵੀ ਕੰਮ ਕਰਦੇ ਨੇ। ਫਿਰ ਭੈਣ ਹੁਣਾਂ ਦਾ ਵਿਆਹ ਹੋ ਜਾਂਦਾ ਹੈ, ਫਿਰ ਜ਼ਿੰਦਗੀ ਦੇ ਵਿੱਚ ਹੋਰ ਸੰਘਰਸ਼ ਸ਼ੁਰੂ ਹੋ ਜਾਂਦਾ ਹੈ। ਉੱਥੋਂ ਵਿਆਹ ਤੋਂ ਬਾਅਦ ਇਹ ਮਲੇਸ਼ੀਆ ਚਲੇ ਜਾਂਦੇ ਨੇ, ਅਤੇ ਉੱਥੇ ਜਿਹੜੇ ਇਹਨਾਂ ਦੇ ਹਸਬੈਂਡ ਦੀ ਮਾਮੇ ਦੀ ਬੇਟੀ ਹੁੰਦੀ ਆ, ਉਹਨਾਂ ਦੇ ਕੋਲ ਜਾਂਦੇ ਨੇ। ਤਾਂ ਉੱਥੇ 1.5 ਮਹੀਨੇ ਬਾਅਦ ਇਹਨਾਂ ਦਾ ਜਿਹੜਾ ਹੈਗਾ ਜਿਹੜਾ ਵੀਜ਼ਾ ਹੁੰਦਾ ਉਹ ਖਤਮ ਹੋ ਜਾਂਦਾ, ਅਤੇ ਇਹ ਕਹਿੰਦੇ ਹੁੰਦੇ ਮੇਰਾ ਵੀਜ਼ਾ ਵਧਾ ਦਿਉ। ਉਹ ਕਹਿੰਦੇ ਕੋਈ ਚੱਕਰ ਨਹੀਂ, ਤੂੰ ਇਸੇ ਤਰੀਕੇ ਨਾਲ ਰਹਿ, ਇੱਥੇ ਰਹਿ, ਮੈਂ ਹੈਗੀ ਹਾਂ। ਪਰ ਇਲੀਗਲ ਤਰੀਕੇ ਨਾਲ ਇਹ ਉੱਥੇ ਰਹਿੰਦੇ ਨੇ, ਬਹੁਤ ਕੁਝ ਹੁੰਦਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਕੰਮ ਕਰਵਾਇਆ ਜਾਂਦਾ ਉੱਥੇ। ਜਿਹੜਾ ਇਹ ਇੱਕ ਦਿਨ ਦਾ ਕੰਮ ਕਰਦੇ ਸੀ, ਅਤੇ ਇੱਕ ਦਿਨ ਦੀ ਇਹਨਾਂ ਨੂੰ 160 ਰੁਪਏ ਇੰਡੀਆ ਦੇ ਦਿਹਾੜੀ ਪੈਂਦੀ ਹੁੰਦੀ ਸੀਗੀ। ਬਹੁਤ ਜ਼ਿੰਦਗੀ ਦੇ ਵਿੱਚ ਸੰਘਰਸ਼ ਰਹਿੰਦਾ ਆ। ਫਿਰ ਇਹ ਉੱਥੇ ਜਿੱਦਾਂ ਕਿੱਦਾਂ ਕਰਕੇ ਇੰਡੀਆ ਆਉਂਦੇ ਨੇ, ਇੰਡੀਆ ਆ ਕੇ ਇਹਨਾਂ ਦੀ ਮੁਲਾਕਾਤ ਇਹਨਾਂ ਦੇ ਇੱਕ ਜਿਹੜੇ ਹੈਗੇ ਪੁਰਾਣੇ ਦੋਸਤ ਜੋ ਕਿ ਕਿੰਨਰ ਹੁੰਦੇ ਨੇ, ਉਹਨਾਂ ਦੇ ਨਾਲ ਹੁੰਦੀ ਆ। ਫਿਰ ਇਹਨਾਂ ਦੀ ਜ਼ਿੰਦਗੀ ਪਲਟਦੀ ਆ, ਅਤੇ ਇਹਨਾਂ ਨੂੰ ਜਿੰਨਾ ਵੀ ਡਿਪਰੈਸ਼ਨ ਹੁੰਦਾ ਆ, ਉਹ ਡਿਪਰੈਸ਼ਨ ਤੋਂ ਬਾਹਰ ਆਉਂਦੇ ਨੇ। ਸਾਰੀ ਕਹਾਣੀ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਮੈਮ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਅਦੀਵ ਟੀਵੀ ਚੈਨਲ ਦਾ ਥੈਂਕਸ ਕਰਦੀ ਹਾਂ, ਇਹਨਾਂ ਨੇ ਮੈਨੂੰ ਇੰਟਰਵਿਊ ਲਈ ਬੁਲਾਇਆ, ਅਤੇ ਇਹਨਾਂ ਨੇ ਮੈਨੂੰ ਹੋਰ ਹੌਸਲਾ ਦਿੱਤਾ ਅੱਗੇ ਵਧਣ ਦਾ। ਤੁਹਾਡੇ ਚੈਨਲਾਂ ਕਰਕੇ ਹੀ ਸ਼ਾਇਦ ਮੈਂ ਅੱਗੇ ਵੱਧ ਪਾਵਾਂ। ਬਚਪਨ ਦੇ ਵਿੱਚ ਇੱਦਾਂ ਹੁੰਦਾ, ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਮੈਂ ਹਾਂ ਸੁਖਦੀਪ ਕੌਰ, ਅਤੇ ਮੇਰਾ ਪਿੰਡ ਨਾਭੇ ਦੇ ਕੋਲ ਕਕਰਾਲਾ। ਬਚਪਨ ਦੇ ਵਿੱਚ ਅਸੀਂ 2 ਭੈਣਾਂ ਹੁੰਦੀਆਂ, ਦੋਨੇ ਟਵਿੰਸ ਹੁੰਦੀਆਂ, ਅਤੇ ਅਸੀਂ ਸਾਡੀ ਮੰਮੀ ਦੇ 5 ਸਾਲ ਬਾਅਦ ਹੋਈਆਂ ਹੁੰਦੀਆਂ। ਪਹਿਲਾਂ ਸਾਡੀ ਮੰਮੀ ਕੋਲ ਕੋਈ ਵੀ ਬੱਚਾ ਨਹੀਂ ਹੁੰਦਾ। ਜਦੋਂ ਅਸੀਂ ਟਵਿੰਸ ਹੁੰਦੇ ਹਾਂ ਤਾਂ ਮੰਮੀ ਨੂੰ 2 ਕੁੜੀਆਂ ਦਾ ਸਾਂਭਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਸੀ। ਉੱਥੇ ਮੇਰੇ ਨਾਨਕਾ ਪਰਿਵਾਰ ਆ ਕੇ, ਨਾਨੀ ਜੀ ਆ ਕੇ ਮੈਨੂੰ ਹੋਸਪਿਟਲ 'ਚੋਂ ਹੀ ਲੈ ਗਏ। ਮਤਲਬ ਮੈਂ ਮਦਰ ਫੀਡ ਬਿਲਕੁਲ ਵੀ ਨਹੀਂ ਲਈ ਹੋਈ ਸੀ। ਜਦੋਂ ਮੇਰਾ ਪਹਿਲੇ ਦਿਨ ਬਰਥ ਹੁੰਦਾ, ਦੂਜੇ ਦਿਨ ਮੇਰੇ ਨਾਨੀ ਜੀ ਆ ਕੇ ਮੈਨੂੰ ਲੈ ਜਾਂਦੇ, ਅਡੋਪਟ ਕਰ ਲੈਂਦੇ ਇੱਕ ਤਰੀਕੇ ਨਾਲ। ਜਦੋਂ ਮੈਂ ਛੋਟੀ ਹੁੰਦੀ ਉਹਨਾਂ ਦੇ ਵਿੱਚ ਪਲੀ, ਵੱਡੀ ਹੋਈ, ਸਾਰਾ ਕੁਝ ਉਹਨਾਂ ਦੇ ਵਿੱਚ ਹੀ ਹੁੰਦਾ ਮਤਲਬ ਮੇਰਾ, ਅਤੇ ਰਹਿਣਾ ਸਹਿਣਾ ਉਹਨਾਂ ਦੇ ਨਾਲ। ਜਦੋਂ ਉਹਨਾਂ ਦੇ ਕੋਲ, ਮੇਰੇ ਨਾਨਕਿਆਂ ਕੋਲ ਮੇਰੇ ਮੰਮੀ ਡੈਡੀ ਜਾਂਦੇ ਸੀ ਤਾਂ ਮੈਨੂੰ ਡਰ ਲੱਗਣ ਲੱਗ ਜਾਂਦਾ ਸੀ ਛੋਟੀ ਹੁੰਦੀ ਨੂੰ, ਕਿਤੇ ਮੈਨੂੰ ਇਹ ਨਾਲ ਨਾ ਲੈ ਜਾਣ, ਕਿਤੇ ਮੇਰੇ ਨਾਲ ਇੱਦਾਂ ਨਾ ਹੋ ਜੇ। ਮੈਂ ਉਹਨਾਂ 'ਚ ਰਹਿ ਕੇ ਬਿਲਕੁਲ ਵੀ ਖੁਸ਼ ਨਹੀਂ ਸੀ ਹੈਗੀ। ਹਾਂ, ਅਤੇ ਮੈਂ ਬਸ ਨਾਨਕੇ, ਮੇਰੇ ਨਾਨਕੇ ਹੀ ਸੀ ਜੋ ਕੁਛ ਹੈਗੇ ਸੀ, ਜੋ ਅੱਜ ਕੁਝ ਵੀ ਨਹੀਂ ਹੈਗੇ। ਉਸ ਟਾਈਮ ਸਾਰਾ ਕੁਝ ਉਹੀ ਸੀ, ਉਹਨਾਂ ਦੇ ਵਿੱਚ ਰਹਿਣਾ, ਉਹਨਾਂ ਦੇ ਹੀ ਰਿਸ਼ਤੇਦਾਰ ਮੇਰੇ ਰਿਸ਼ਤੇਦਾਰ ਸੀ। ਮੇਰੇ ਆਪਣੇ ਪੇਕੇ ਫੈਮਿਲੀ ਤੋਂ ਨਾ ਮੇਰਾ ਭੂਆ ਉਹਨਾਂ ਨਾਲ ਮੋਹ ਸੀ, ਨਾ ਚਾਚੇ ਤਾਇਆਂ ਨਾਲ, ਕਿਉਂਕਿ ਮੈਂ ਕਦੇ ਆਈ ਹੋ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਸੀ ਵੀ ਹਾਂ ਇਹ ਵੀ ਮੇਰੇ ਲਈ ਬਣੇ ਹੋਏ ਨੇ।
हौली हौली मैं उत्थे रहनी हाँ। मैनू मतलब उन्होंने बड़े लाड प्यार नाल रखिया शुरू दे विच, मेरी हरेक डिमांड पूरी करनी छोटी हुंदी दी, दुकानां ते इन्ने इन्ने खर्चे करने जिवें आपां अजकल बच्चे देखदे हाँ। उस टाइम फोन नहीं हुंदे सी इन्ने ज़्यादा, मतलब मैं सवेर तो घरों निकलना, शाम नूं घरे वड़ना, लोकां दे खेडण चल जाना, मतलब मेरा बहुत प्यार सी पूरे पिंड नाल प्यार सी, कल्ली दा सारे पिंड दी लाडली कुड़ी सी मैं। हरेक दे घरे मैं मतलब ये नहीं देखती सी उन्हों का घर एड्डी दूर है जां कित्थे आ, हरेक दे घरे मैं रोटियां खा के आनी आ, हरेक दे घरे मैं खेडना, हरेक दे घरे मेरा बचपन बीतिया होया गुणी के पिंड दे विच, हर एक घर ने मैनूं प्यार भी बहुत ज़्यादा देना है ना। फिर हौली हौली जिवें वड्डे हुंदे गए माहौल चेंज हुंदा गया, घर दा भी हुंदा गया, मेरा भी नेचर चेंज हुंदा गया, ते मतलब पर मेरे अंदर एक बचपना सी छोटी हुंदी तो ही, ਉਹ ਹੁਣ ਵੀ ਆ ਕਿਤੇ ਨਾ ਕਿਤੇ। ਮੈਂ ਉੱਥੇ ਰਹਿਣਾ, ਮੈਂ ਸਾਰੇ ਘਰ ਦੇ ਕੰਮ ਕਰਨੇ ਕਿਉਂਕਿ ਉਹ ਮੇਰਾ ਆਪਣਾ ਘਰ ਮੰਨਿਆ ਹੋਇਆ ਸੀ ਮੈਂ, ਮਤਲਬ ਸਾਡੇ ਘਰ ਬਾਰੇ ਕੋਈ ਵੀ ਕੁਛ ਵੀ ਕਹਿੰਦਾ ਤਾਂ ਮੈਂ ਤਾਂ ਚੱਲ ਨਹੀਂ ਹੁੰਦਾ ਸੀ ਵੀ ਮੇਰੇ ਨਾਨਕਿਆਂ ਬਾਰੇ ਕੋਈ ਕਿਵੇਂ ਬੋਲ ਪਿਆ। ਮੇਰੇ ਪੇਰੈਂਟਸ, ਮੇਰੇ ਪਾਪਾ ਨਾਨਕਿਆਂ ਨੂੰ ਘੱਟ ਪਸੰਦ ਕਰਦੇ ਸੀ, ਅਗਰ ਉਹ ਬੋਲ ਪੈਂਦੇ ਸੀ ਤਾਂ ਮੈਨੂੰ ਗੁੱਸਾ ਆਉਂਦਾ ਸੀ ਵੀ ਮੇਰੇ ਨਾਨਕਿਆਂ ਬਾਰੇ ਬੋਲਦੇ ਨੇ ਕਿਉਂ, ਹਾਂ ਕਿਉਂ ਬੋਲਦੇ ਨੇ, ਇਹ ਨਹੀਂ ਪਤਾ ਸੀ ਵੀ ਉਹ ਸਹੀ ਕਹਿ ਰਹੇ ਨੇ ਕਈ ਗੱਲਾਂ, ਪਰ ਇਹ ਚੀਜ਼ਾਂ ਜਦੋਂ ਆਪਣੇ 'ਤੇ ਬੀਤ ਜਾਣ ਨਾ ਬਾਅਦ 'ਚੋਂ ਸਮਝ ਆਉਂਦੀਆਂ ਨੇ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਵੱਡੀ ਹੁੰਦੀ ਗਈ, ਮੇਰੀ ਪਲੱਸ ਟੂ ਸ਼ੁਰੂ ਹੋ ਗਈ, ਪਲੱਸ ਟੂ ਸ਼ੁਰੂ ਹੋਈ ਹੋਈ ਜਿਹੜਾ ਮੇਰੇ ਮਾਮੇ ਦੇ ਦੋ ਬੇਟੇ ਨੇ ਹੈ ਨਾ, ਇੱਕ ਬੇਟਾ ਬਾਹਰ ਗਿਆ ਹੋਇਆ ਸੀ, ਉਸ ਤੋਂ ਮੈਂ ਕਾਫੀ ਆਸ ਉਮੀਦਾਂ ਲਾ ਲਈਆਂ। ਉਮੀਦ ਛੋਟੇ ਹੁੰਦੇ ਨੂੰ ਤਾਂ ਇਹੀ ਹੁੰਦਾ ਕਿ ਹਾਂ ਸਾਡੀ ਵੀ ਲਾਈਫ ਸੈੱਟ ਹੋ ਜਾਏ, ਅਸੀਂ ਵੀ ਬਾਹਰ ਚੱਲ ਜਾਈਏ, ਮੈਨੂੰ ਇਹ ਸੀ ਚਲੋ ਮੈਂ ਇਹਨਾਂ ਦੀ ਭੈਣ ਆਏ ਮੈਨੂੰ ਬਾਹਰ ਲੈ ਕੇ ਜਾਣਗੇ, ਪਰ ਨਹੀਂ, ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ 'ਚ ਇਹ ਹੋ ਗਿਆ ਕਿ ਹੁਣ ਇਹ ਵੱਡੀ ਹੋ ਗਈ, ਇਹ ਕੁੜੀ ਸਾਡੇ 'ਤੇ ਸਟ੍ਰੈਸ ਆ। ਉਹਨਾਂ ਨੇ ਲੋਕਾਂ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ, ਕਦੇ ਵੀ ਆਪਣੀ ਦੋਹਤੀ ਨੂੰ ਨਾ ਰੱਖਿਓ, ਕਿਸੇ ਬੱਚੇ ਨੂੰ ਰੱਖਣ ਦਾ ਸਮਾਂ ਨਹੀਂ, ਅੱਜ ਕੱਲ੍ਹ ਪਾ ਲਿਓ ਨਾ, ਮੈਨੂੰ ਪਤਾ ਲੱਗ ਜਾਣਾ ਜਿੱਥੇ ਵੀ ਇਹ ਮੇਰੇ ਬਾਰੇ ਬੋਲ ਕੇ ਆਉਂਦੇ। ਜ਼ਿਆਦਾ ਮਤਲਬ ਉਹਨਾਂ ਨੇ ਐਵੇਂ ਦੀਆਂ ਮੇਰੀ ਮਾਮੀ ਜੀ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦੇਣੀਆਂ ਲੋਕਾਂ ਦੇ ਵਿੱਚ, ਕਿਸੇ ਦਾ ਜਵਾਕ ਨਾ ਰੱਖੇ, ਕਿਸੇ ਦੇ ਜਵਾਕ ਨੂੰ ਪਾ ਲੈ ਨਾ, ਹੈ ਨਾ, ਵੀ ਤੁਸੀਂ ਮੈਨੂੰ ਪਹਿਲੇ ਦਿਨ ਤੋਂ ਨਾ ਰੱਖਦੇ, ਨਾ ਮੇਰਾ ਮਾਂ ਪਿਓ ਨਾਲ ਪਿਆਰ ਟੁੱਟਦਾ ਹੈ, ਤੁਸੀਂ ਮੈਨੂੰ ਪਹਿਲੇ ਦਿਨ ਤੋਂ ਹੀ ਮੇਰੇ ਪਿੰਡ ਭੇਜ ਦਿੰਦੇ, ਚਾਹੇ ਮੇਰੇ ਮੰਮੀ ਮੈਨੂੰ ਔਖੇ ਪਾਲਦੇ ਚਾਹੇ ਸੌਖੇ ਪਾਲਦੇ, ਘੱਟੋ ਘੱਟ ਤੁਸੀਂ ਮੈਨੂੰ ਵੱਡੀ ਹੋਈ ਨੂੰ ਬਲੇਮ ਤਾਂ ਨਾ ਦਿਓ, ਫਿਰ ਜੇ ਰੱਖਿਆ ਤੁਸੀਂ ਮੇਰੀ ਤੋੜ ਨਿਭਾਓ ਵੀ ਹਾਂ ਅਸੀਂ ਤੈਨੂੰ ਰੱਖਿਆ। ਮੇਰੇ ਪੇਰੈਂਟਸ ਨੂੰ ਕਰਕੇ ਦਿਖਾਉਂਦੇ ਵੀ ਅਸੀਂ ਤੁਹਾਡੀ ਕੁੜੀ ਦਾ ਇੱਕ ਦਾ ਫਿਊਚਰ ਬਣਾ ਤਾ। ਚਲੋ ਜੀ, ਉਸ ਤੋਂ ਬਾਅਦ ਜਦੋਂ ਮੇਰੇ ਮਾਮੇ ਦਾ ਬੇਟਾ ਬਾਹਰੋਂ ਆਇਆ, ਮੇਰੀਆਂ ਡਿਮਾਂਡਸ ਥੋੜ੍ਹੀਆਂ ਜਿਹੀਆਂ ਬੱਚੇ ਵਾਲੀਆਂ ਸ਼ੁਰੂ ਹੋ ਗਈਆਂ, ਸਟਾਰਟਿੰਗ ਹੋਈ ਮੇਰੀ ਵੀਡੀਓ ਗੇਮ ਤੋਂ। ਮੈਂ ਕਿਹਾ ਮੈਂ ਵੀਡੀਓ ਗੇਮ ਆਉਂਦੀ ਹੁੰਦੀ ਸੀ ਅੱਗੇ ਟੈਲੀਵਿਜ਼ਨਾਂ 'ਤੇ ਲੱਗਦੀ ਸੀ, 2011 ਦੀ ਗੱਲ ਆ, ਮੈਂ ਕਿਹਾ ਮੈਂ ਗੇਮ ਲੈਣੀ ਆ, ਉਹ ਕਹਿੰਦਾ ਮੈਂ ਲੈ ਕੇ ਨਹੀਂ ਦੇਣੀ, ਕਹਿੰਦੇ ਬੱਚੇ ਵਾਲੀਆਂ ਹਰਕਤਾਂ ਕਰਦੀ ਆ ਬਚਕਾਨੀਆਂ ਕਰਦੀ ਆ। ਫਿਰ ਮੈਂ ਕਿਹਾ ਮੈਂ ਫੋਨ ਲੈਣਾ, ਫਿਰ ਕਹਿੰਦੇ ਵੱਡੇ ਵਾਲੀਆਂ ਹਰਕਤਾਂ ਕਰਦੀ ਆ, ਕਿਸੇ ਪਾਸੇ ਮਾਣ ਨਹੀਂ ਹੋਏ ਨਾ, ਬੱਚੇ ਵਾਲੀਆਂ ਹਰਕਤਾਂ ਕਰੀਆਂ ਉਹ ਮਾਣ ਨਹੀਂ, ਵੱਡੇ ਵਾਲੀਆਂ ਹਰਕਤਾਂ ਕਰੀਆਂ ਉਹ ਵੀ ਮਾਣ ਨਹੀਂ ਹੈਗੀਆਂ। ਚਲੋ ਜੀ, ਇਹਨਾਂ ਨੇ ਅਸੀਂ ਤੈਨੂੰ ਤੇਰੇ ਪਿੰਡ ਭੇਜ ਦਾਂਗੇ, ਅਸੀਂ ਤੈਨੂੰ ਇਹ ਕਰ ਦਾਂਗੇ ਵੋ ਕਰ ਦਾਂਗੇ, ਮੈਂ ਕਹਿਤਾ ਆਪਣੇ ਨਾਨਾ ਨਾਨੀ ਨੂੰ, ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ, ਜੋ ਮਰਜ਼ੀ ਹੋ ਜੇ, ਦੇਖੋ ਮੈਂ ਤੁਹਾਡੇ ਘਰ ਦੇ ਵਿੱਚ ਰਹਿਣੀ ਹਾਂ, ਤੁਸੀਂ ਮੇਰੇ ਤੋਂ ਸਾਰਾ ਦਿਨ ਕੰਮ ਕਰਾਉਂਦੇ ਹੋ, ਕਦੇ ਮੱਝਾਂ ਦਾ ਕੰਮ, ਕਦੇ ਕਾਸੇ ਦਾ ਕੰਮ, ਕਦੇ ਕਾਸੇ ਦੇ, ਸਾਰੇ ਕੰਮ ਕਰਦੀ ਸੀ ਮੈਂ, ਪੜ੍ਹਾਈ ਪੜ੍ਹੂਈ 'ਚ ਮੈਂ ਸੀ, ਵੈਸੇ ਉਸੀ ਮੇਰਾ ਖਿਆਲ ਘੱਟ ਸੀ ਪੜ੍ਹਾਈ ਦੇ ਵਿੱਚ, ਥੋੜ੍ਹੀ ਜਿਹੀ ਮੈਂ ਮਤਲਬ ਅਲੱਗ ਟਾਈਪ ਦੀ ਸੀ, ਕਿਸ ਤੋਂ ਉਹ ਹੀ ਨਹੀਂ ਕਹਾਉਂਦੀ ਸੀ, ਮਤਲਬ ਮੈਨੂੰ ਐਂ ਹੁੰਦਾ ਸੀ ਕੋਈ ਮੈਨੂੰ ਬੋਲ ਕਿਵੇਂ ਗਿਆ ਨਾ। ਉਹਨਾਂ ਨੇ ਅੱਛਾ, ਪਹਿਲੀ ਗੱਲ ਤਾਂ ਇਹ ਆ, ਉਹਨਾਂ ਨੇ ਬਸ ਆਪਦਾ ਕੰਮ ਦੇਖਿਆ, ਸਭ ਤੋਂ ਵੱਡੀ ਗੱਲ, ਬੱਚੇ ਨੂੰ ਕਿੱਥੇ ਆਪਾਂ ਸਿੰਸੀਅਰ ਹੋਣਾ ਸਿਖਾਉਂਦੇ ਹਾਂ, ਜੀ ਕਹਿਣਾ ਸਿਖਾਉਂਦੇ, ਜੀ ਤਾਂ ਮੈਨੂੰ ਕਿਸੇ ਨੇ ਨਹੀਂ ਸਿਖਾਇਆ, ਇਹ ਤਾਂ ਮੈਂ ਹੁਣ ਕਹਿਣਾ ਸਿੱਖੀ ਹਾਂ ਵੀ ਜੀ ਵੀ ਕੋਈ ਚੀਜ਼ ਹੁੰਦੀ ਆ, ਕਿਉਂਕਿ ਮੈਂ ਸ਼ੁਰੂ ਤੋਂ ਹੀ ਐਵੇਂ ਰੱਖੀ ਖੁੱਲ੍ਹੇ ਮਾਹੌਲ ਦੇ ਵਿੱਚ ਹੈ ਨਾ। ਹਾਂਜੀ, ਫਿਰ ਮੈਂ ਮਤਲਬ ਉਹਨਾਂ ਨਾਲ ਜ਼ਿੱਦ ਕਰਨੀ ਸ਼ੁਰੂ ਕਰਤੀ, ਮੈਂ ਕਿਹਾ ਮਰੂੰਗੀ ਤਾਂ ਮੈਂ ਇਹੀ ਘਰ 'ਚ ਮਰੂੰਗੀ, ਨਹੀਂ ਮੈਂ ਕਿਤੇ ਉਹ ਨਹੀਂ ਕਰਦੀ ਹੈਗੀ। ਕਹਿੰਦੇ ਅੱਛਾ, ਮੈਂ ਕਿਹਾ ਹਾਂ, ਮੈਨੇ ਚੱਕ ਰਾਤ ਨੂੰ ਗੋਲੀਆਂ ਖਾ ਗਈ, ਨੀਂਦ ਵਾਲੀਆਂ, ਨੀਂਦ ਵਾਲੀਆਂ ਗੋਲੀਆਂ ਖਾਧੀਆਂ ਹੋਈਆਂ, ਅਗਲੇ ਦਿਨ ਜਿਵੇਂ ਵੀ ਮੈਂ ਬੇਹੋਸ਼ ਪਈ ਸੀ, ਉਹਨਾਂ ਨੇ ਮੇਰੀ ਮੰਮੀ ਨੂੰ ਸੱਦਿਆ ਝੂਠ ਬੋਲ ਕੇ ਕਿ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ, ਤੁਸੀਂ ਆ ਜਾਓ। ਮੇਰੀ ਮੰਮੀ ਨੇ ਉੱਦਾਂ ਹੀ ਮੇਰਾ ਵਿਚਾਰੀ ਨੇ ਸਮਾਨ ਚੱਕਿਆ, ਮੈਨੂੰ ਮੇਰੇ ਪਿੰਡ ਲੈ ਆਈ, ਪਿੰਡ ਲੈ ਕੇ ਆਏ ਹੋਏ ਮੇਰੀ ਮੰਮੀ ਨੇ ਕਾਫੀ ਦਿਨ ਮੇਰਾ ਖਿਆਲ ਰੱਖਿਆ। ਮਾਂ ਪਿਓ ਨੂੰ ਤਾਂ ਟੈਨਸ਼ਨ ਹੁੰਦੀ ਉਹ ਆ, ਕਹਿੰਦੇ ਨਹੀਂ ਹੁੰਦੇ ਆਪਦਾ ਮਾਰੂਗਾ ਤਾਂ ਵੀ ਛਾਵੇਂ ਸਿੱਟੂਗਾ, ਮੇਰੇ ਆਪਦੇ ਘਰਦਿਆਂ ਨੇ ਮੈਨੂੰ ਸੰਭਾਲਿਆ ਉਸ ਟਾਈਮ ਦੇ ਵਿੱਚ। ਚਲੋ ਜੀ, ਉਸ ਤੋਂ ਬਾਅਦ ਮੇਰਾ ਨਾਨਕਿਆਂ ਨਾਲ ਬਿਲਕੁਲ ਹੀ ਮੋਹ ਖਤਮ ਹੋ ਗਿਆ, ਪਿਆਰ ਖਤਮ ਹੋ ਗਿਆ, ਉਹਨਾਂ 'ਤੇ ਮੈਂ ਕਾਟਾ ਮਾਰਿਆ ਹੀ ਵੀ ਛੱਡੋ ਹੁਣ ਇਹਨਾਂ ਨੂੰ ਕੀ ਕਹਿਣਾ। ਪਰ ਮੇਰੀ ਨਾਨੀ ਨਾਲ ਮੇਰਾ ਬਹੁਤ ਪਿਆਰ ਸੀ, ਬਹੁਤ ਜ਼ਿਆਦਾ, ਉਹ ਮੇਰੇ ਬਿਨਾਂ ਰਹਿ ਨਹੀਂ ਸਕਦੇ ਸੀ, ਮੈਂ ਵੀ ਨਹੀਂ ਉਹਨਾਂ ਬਿਨਾਂ ਰਹਿ ਸਕਦੀ ਸੀ। ਜੇ ਉਹ ਕਿਤੇ ਜਾਂਦੇ ਸੀ ਨਾ ਇੱਕ ਦਿਨ ਲਈ ਤਾਂ ਮੇਰਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਸੀ, ਮੈਂ ਬਹੁਤ ਔਖਾ ਰਹੀ ਉਹਨਾਂ ਬਿਨਾਂ ਪਿੰਡ ਆ ਕੇ, ਅਤੇ ਪਿੰਡ ਆ ਕੇ ਰਹੀ, ਮੈਨੇ ਘਰੇ ਜ਼ਿੱਦ ਕਰਨੀ ਸ਼ੁਰੂ ਕਰਤੀ ਕਿ ਮੈਂ ਘਰ ਦੇ ਵਿੱਚ ਨਹੀਂ ਰਹਿਣਾ, ਮੈਂ ਕਿਤੇ ਕੰਮ ਕਰਨਾ। ਉੱਤੋਂ ਮੇਰੀ ਪਲੱਸ ਟੂ ਦਾ ਸਮੈਸਟਰ ਕਲੀਅਰ ਹੋਣ ਵਾਲਾ ਸੀ, ਜਿਹੜਾ ਫਸਟ ਸਮੈਸਟਰ ਸੀ ਉਹ ਮੇਰਾ ਪੂਰਾ ਵਧੀਆ ਗਿਆ, ਸੈਕਿੰਡ ਸਮੈਸਟਰ ਦੇ ਮੇਰੇ ਪੇਪਰ ਦੇਣਾ ਮਨ ਨਾ ਕੀਤਾ, ਕਿਉਂਕਿ ਮੇਰੇ ਨਾਲ ਮਤਲਬ ਇੱਕ ਅਲੱਗ ਹੀ ਚੀਜ਼ ਹੋ ਗਈ ਸੀ,
मतलब जिथे मैं शुरू तो रह रही सी उन्होंने छड़ के मैं अपने घर आई, घर आके इन्होंने मेरा तालमेल नहीं बैठ रहा, एक मेरी भैन एक मेरा भरा मैनू पसंद नहीं करते, मैं इन्हों पसंद नहीं करती हैगी, ये मैनू बेचारे की कहेंगे है ना, ये देख रहे थे भी की चल की रहा साढ़े घर च। मैनू मेरे घर का माहौल वधिया नहीं लगे क्योंकि मेरे घर थोड़ी जी गरीबी सी, थोड़ी नहीं बहुत ज़्यादा सी। मेरे जो अं छोटिया होंगे तो मेरे पापा को किसी कारण जेल हो गई सी, जो जेल हुई चलो साड़ी मम्मी ने बहुत स्ट्रगल किया, पिंड च सरपंची की सब कुछ किया, पर मेरी माँ ने सरपंची का जो लास्ट टाइम आ एक बिलीव कर लिया कि हाँ चलो साडा कुछ बन जू, पर नहीं बनिया, पर साड़ी मम्मी ने फिर भी स्ट्रगल किया साढ़े लिए, किया साढ़े भैन भाइयों लिए, किया जो भी किया, मेरे पापा ने भी बाहर कढ़ के लेके आए, सके चाचे ताए तो आपका लाइफ बारे सोचने लग गए, छड़े आए जिमें भी सी छोटे छोटे सारा कुछ करे, तो साड़ी माँ ने अज वो रिश्तेदार भी मेरी मम्मी को कहें तू जिंदगी की किया, बल्कि उन्हें तो सानू अगे स्टैंड किया, साडा घर नहीं कुछ खराब किया, मेरे पापा ने नहीं खराब किया, नहीं अजकल दी लेडीज़ होंदिया ने बंदे छड के आ जांदिया ने, साडी माँ तो उत्थे ही खड़ी रही, आस पड़ोस च पिंड च इज्जत बनाई आपदी, पिंड का पूरा काम किया, अज भी मेरी मम्मी का पिंड च दरवाजे के कईयां ते नाम लिखिया होया, हाँ बहुत ज़्यादा है ना। तो उस तो बाद मेरी मम्मी पार्लर का काम करते रहे बहुत ज़्यादा, तो फिर जब मैं पिंड आई चलो मेरी मम्मी कहिंदे ठीक है तू जॉब करनी है कर ला, पर जिथे तू जॉब करदी उत्थे सानू सरपंची तौर ते बुलांदे आ, तू उत्थे काम करेंगी सोच अच्छा। साडी उत्थे किन्नी रैपो आ, तेरी की रैपो होगी है ना अच्छा। चलो मैं कहा मैं काम करना, उन्होंने चलो उन्होंने पता सी भी जिद्दी आ हटना तो है नहीं, कहते लग जा जिथे लगना, मैं मलेरकोटले लग गई, वो साढ़े घर दिवाली का कार्ड देना आए थे, उत्थे दिवाली फंक्शन होंदा सी मलेरकोटले धागा फैक्ट्री सी, तो साढ़े पिंड उन्हों की बस आँदी होंगी सी, जेड़े पिंड उन्होंने बस जाती सी पिंड दे सरपंचा इनविटेशन देने आते होंगे सी, तो साढ़े मम्मी हर दिवाली मेले तो जाते, देखो जिथे मेरे मम्मी गैसट तौर पर जा रहे हैं उत्थे एक मैं नौकर वाग काम करना, जिंदगी का मोड़ देखो कह जाया है ना। चलो मैं उत्थे जाके काम करना शुरू कर दिता, उत्थे दे मतलब अलग ही लोग मिले मैनू मलेरकोटले दे विच, ते ओ लोकां नाल मेरी बानी शुरू हो गई, यूपी साइड के लोग सारे मेरे फ्रेंड सर्कल बन गए, वधिया काम करिया मैं एक साल पूरा डट के काम करिया, उत्थे एक साल बाद जेड़ा मेरा ऑफिसर आ उहदा बिहेव चेंज होना शुरू हो गया, बिहेव तो उहदा शुरू तो ही गंदा सी, मैं काफ़ी टाइम चलती रही चलती रही चलती रही, बट नहीं उहदा ऑफिसर दा बिहेव मेरे प्रति कुछ हो रहे सी, मतलब एक गलत तरीके नाल बोलना, यह नहीं कि गंदी निगाह रखी हुई सी, उन्हें बोलन की सेंस नहीं सी हैगी, मतलब ओए तू कुत्ता है, ये कुत्ते इधर आ ये इधर आ, मतलब बंगाली सी, बंगाली भाषा चो मैं गलत बोलता सी, सम टाइम तो मैं इग्नोर कर देना, सम टाइम चलो मैं कहना सुनना तो पैना ही है काम करना है ना। एक दिन मैं गुस्सा आ गया, मैं सर आज के बाद आप मेरे को ऐसे नहीं बोलोगे, मैं उन्होंने हिंदी दे विच कहा, मैनू कहिंदा क्यों तू क्या कर लेगा क्या उखाड़ लेगा ऐसे उसे साड़ी तू तू, मैं काफ़ी बहस बसैया हो गया, मैं क्या कहता ऐसे तो मैं तुम्हें जॉब से निकलवा दूंगा, मैं कहा तू की कढ़ेगा मैं तो आप जानी हाँ। चलो उस तो बाद मैं उत्थे एक बड़े ऑफिसर को उन्होंने शिकायत लैके भी गई अच्छा। भी थोड़े आर एंड डी डिपार्टमेंट का ऑफिसर मेरे नाल ऐदा मिसबिहेव करता, मैं एक अच्छी पोस्ट पर काम करती सी, उन्होंने चाके मैंने एक लो लैवल की पोस्ट पर काम लाता अच्छा। जित जित तुसी कंप्लेन लेके जाने हाँ, जिथे मैं कंप्लेन लेके गई उन्होंने मैनू एक खाते दे विच लाता, जिथे एक बिल्कुल ला लो बिल्कुल ही गरीब लोग काम करते ने, ना वह पढ़े होंगे ना लिखे होंगे ना उन्होंने उठन बैठन की तमीज़ होंगी। मैं थोड़े दिन उत्थे काम किया, दिवाली तो दूजे दिन उत्थे ही सी मैं फैक्ट्री दे विच, मेरी नानी जी की डैथ हो गई, मैनू बड़ा धक्का लगे सुन के, मैं फैक्ट्री तो ही मेरे घर चल गई, नानके गई मैं, नानके जाके मैं देखिया दूर खड़ के भी सच्ची मेरी नानी की डैथ हुई है, किसी को नाल लेके गई मैं, किसी को पता भी नहीं सी बल्कि मैं उत्थे गई हाँ, मतलब मैं दूरों खड़ के देख के उन्हों मचदिन देख के आ गई भी हाँ वाकई मेरी नानी अज डैथ हो गई। मैनू जब मैं घर आई मैनू मेरे शाम को मेरे मम्मी आके दस दिया कि इधर द गल हो गई, मैं चुप चाप रोई बस चुप कर गई, फिर मैं की करना सी है ना, मैं देख रही सी भी मैंने किसी ने नहीं दसिया है यार, दसना तो चाहिए थी, जिन्हें मैंने पालिया घट्टो घट मैं कोई गल कर लेंदी कुछ कह ही दें, मैं आपका कोई दुख दसदी भी मेरे अंदर की दुख है, पर नहीं वो एक मेरे अंदर डिप्रैशन टाइप हो गया, डिप्रैशन टेंशन हो गई भी यार जिड़ी मैंने इन्ना प्यार करती सी बिना मैं हूँ किमें रहूँगी। चलो पहला तो हौसला थी कि लड़के आ गई कोई ना कदे तो बोलेंगी अं, चलो मैंने फोन भी करते, मैं उन्होंने चोरी फोन भी करती सी उन्होंने तो गुआढ़िया के फोन तो फोन करती होंगी सी उन्होंने मैं। फिर उस तो बाद जी की होया, मैं अपना मलेरकोटले जाने तो बाद मैं फैक्ट्री छड़े जो ऑफिसर ने मिसबिहेव किया तो नानी की डैथ हो गई, मैं मोहाली चल गई, मोहाली गई थोड़े दिन पहला सॉरी मैं आपके घर रही
घर रहने तो बाद मेरा घर इन्हां नाल वर्तीरा अच्छा नहीं रहा, यह मैनू नहीं बर्दाश्त कर रहे सी, मैं इन्हां नूं नहीं कर रही सी। उस तो बाद मैं अपना मोहाली चल गई। मोहाली जाने तो बाद मैं उत्थे देखिया मैंने एक कुड़ी लैके गई नाभे तो कि आ जा तैनूं मैं अच्छा काम लगवाउणी आ। जदों ने देखिया एक गलत लोगों नूं गाइड करदी सी, जदों ने मैनूं गलत लोगों च उठना बिठाउणा शुरू किया तो मैनूं पता लग गया कि मेरे नाल इत्थे कुछ गलत हो सकदा। तां मैंने की कीता, मैं आपदी एक कॉल सेंटर बने हुए ने उत्थे 69 67 दे विच आई थिंक, उत्थे मैं जॉब करनी शुरू कर दित्ती कॉम्पीटेंट कॉल सेंटर दे विच। कॉम्पीटेंट दे विच मेरी पहली सैलरी 7,65 आई, जिदे विच मैनूं मेरा खर्चा पता चलिया ना। चलो मेरे घर की गरीबी कारण भी मैं अग्गे वधी सी कि मैं आपदे घरदियां नूं भी कुछ ना कुछ सहारा लवाऊंगी। उस तो बाद की होया, कॉम्पीटेंट दे विच मैं काम करना शुरू किया, मैनूं नहीं सही लग्या। मैनूं एक दिन अचानक उत्थे गिद्दा ग्रुप मिल गया, मैं उन्हां च आउणा जाणा शुरू कर दिता। मैं बिल्कुल भी नहीं सोचिया भी कोई मेरे बारे की कहूँ, मैं तां सोचदी जे कोई मैनूं सहारा बनदा। मैं तां सिर्फ आपदी जिंदगी आपदा परिवार देखना सी, आपदे भैण भाई देखने सी। अच्छा, मैनूं कई लोग कह दिंदे सी भी होर भी बथेरे काम ने, नहीं गुजारा चल रहा सी साडे परिवार दा, साडे ते ऑलरेडी एडा बर्डन सी, स्ट्रैस सी, करजे सी, सारा कुछ सी। मैं तां आपदे परिवार नूं थल्लों तों लै के उत्ते तक चक्कना सी, बट मैं आपदी जिसम नाल नहीं खेड रही सी, एक आपदी मेहनत कर रही सी। नचना भी एक प्रैक्टिस की तरह ही हुंदा, कसरत कर रही सी, मतलब मेरे अकॉर्डिंग तां मैं आपदा एक जॉब समझी हुई सी कि मेरा डांस एक जॉब आ। मैं गिद्धा ग्रुप सी, गिद्धा ग्रुप नाल मेरा 2 साल प्यार रहा मोहाली दे विच। हुण भी वह मैनूं फोन करदे आ, साडा 10 साल दे नाल प्यार आ बहुत ज़्यादा। चलो मैं गिद्धा ग्रुप दे विच जॉब करनी शुरू कर दित्ती, उन्होंने मैनूं लै के जाना, छड के आना। उन्हां दे विच इक चंगा पॉइंट इह सी कि उन्होंने जाते हुए तो आते हुए मतलब पाठ करते जाना, गुरबाणी पढ़ते जाना। उन्होंने सानूं गुरद्वारे भी घुमाने, जिहड़े जिहड़े शहर साडा शो हुंदा सी गिद्धे दा, उह शहर दे विच उन्होंने सानूं गुरद्वारा साहब लैके जाना, मत्था टकवाउणा, अच्छियां चीज़ां बारे दसना। मतलब असीं सारियां कुड़ियां उहदे विच कबीलदारी वालियां सी, कोई एवें नहीं सी हैगी डिफल्टर टाइप, कोई नशे नहीं करदी सी, कोई ड्रिंक नहीं करदी सी, सब आपदी कबीलदारी नूं लैके टेंशन दे विच सी। उस तो बाद गिद्धा ग्रुप दे विच काम करदे करदे चलो मैं आपदी पीजी चेंज कर ली। पीजी चेंज करके मैं 68 दे विच रहण आ गई। 68 दे विच जदों मैं रहण आई, मेरी जिंदगी दे विच जिवें कहिंदे नहीं हुंदे चेंजस आउणे शुरू हो गए। चेंजस आउणे की शुरू होए कि मैं आपदा एक थोड़ा अलग सोचिया कि हुण मैं गिद्धा ग्रुप भी छड्दा, कुछ अच्छा करा होर भी छड्डो डांस डूंस नूं लोग अच्छा नहीं समझते, बट मैं करती सी क्योंकि मैनूं लोड़ सी पैसों की, नीड सी, है ना। डेली डेली शो भी आउंदे सी, जदों बाकी दिन फ्री हुंदे सी मैं कितना ना कितना छोटी मोटी जॉब करन लग जाना। जिवें गर्मियों ऑफ सीजन हुंदा ना तो मैं अपनी जॉब करनी शुरू कर देनी, मतलब फ्री नहीं रहना, किस्तों वे तक नहीं कहानी। मैं मोहाली दे विच जिथे मैं रहिंदी सी, वह जिहड़ा मतलब जिन्हें रेंट ते पीजी ले हुए सी, वह मुंडे ने, वह मुंडे नाल मेरा अफेयर शुरू हो गया। जदों अफेयर शुरू होया, साडी दोनों की आपस च गलबात हो गई। गलबात होई होई चलो उन्हें मैं उन्हें एक गल कही कि मैं तेरे नाल एवें नहीं रहना, मैं सीधा तेरे नाल विआह करवाऊंगी। ठीक है, मैं कहा बट उहदे विच मेरी फैमिली की सहमति हो, मेरी फैमिली ने भी मेरे लिए मुंडा लभना। देखो मैं पहला मेरे घरदियां नूं दस्या, मम्मी पापा नूं, कि मेरी जिंदगी दे विच एवें कोई आया, जे तुहानूं अक्सैप्ट होगा तो मैं विआह करवाऊंगी, अदरवाइज़ नहीं कराऊंगी। मेरे घर दे बोले ठीक है, जिवें तैनूं सही लगता असीं कर दिंदे आ। उस तो बाद उन्होंने की किया, मेरे मम्मी उहदे घर परिवार नूं देख के आए। चलो मेरी मम्मी ने मैनूं रोकिया भी तू हले रुक जा थोड़ा टाइम विआह नूं, भी फिर देख ली तू हले आपदा काम करी चल जाओ। करदी हाँ, करते हमेशा अच्छे लिए कहते होंगे ने। मैं कहा नहीं नहीं करवाओ, पर मैं झंझटां चो निकला, मेरा एक पासा होवे, वधिया जिंदगी शुरू होवे, गल खत्म। कहने ठीक आ, चलो जी मेरा विआह हो गया मुंडे नाल 4 सितंबर 2016 दे विच विआह होया। होया विआह होने तो बाद जी मेरे उहदे नाल 6 महीने बहुत वधिया रहे, असी 6 महीने पूरे खुश, पूरी वधिया सी, बहुत सोहनी हुंदी थी, पतली मैं, सच है ये गल, बहुत सोहनी सी मैं, आपदे आप नूं मिट्टी नहीं लगन दिंदी सी, मैनूं ख्याल हुंदा सी आपदा, डेली मैं वॉक ते जाना, ये करना वो करना, आपदी केयर करनी कि हाँ मेरी जिंदगी हसीन बन गई सी एक तरह। चलो उस तो बाद मैंने की किया, मेरे विआह होने तो बाद मैंने कहता भी चलो हुण आपां बाहर चलते हाँ कि किसी कंट्री जाने, उत्थे आपां अगे आपदा फ्यूचर होर वधिया बनाउणे आ। ਉਹਨਾਂ ਨੂੰ ਵੀ ਇਹ ਸੀ ਵੀ ਹਾਂ ਅਸੀਂ ਦੋਨੇ ਜਾਣੇ ਬਾਹਰ ਚੱਲ ਜਾਈਏ, ਸਾਡਾ ਫਿਊਚਰ ਬਣੇ। ਸਹਿਮਤੀ ਨਾਲ ਹੀ ਹੁੰਦੀ ਹੈ ਜੋ ਵੀ ਗੱਲ ਹੁੰਦੀ ਆ।
चलो जिहड़ी उहदी फैमिली सी मुंडे दी मैनूं इक तरां रब दे समान समझदी सी, तूं साडे घर दे विच आई, मुंडे दी भैण आ, तूं साडे घर दे विच आई, साडी साडा घर चेंज हो गया, तेरा तां पैड़ा बहुत भागां वाला। हाँ ये सहुरा परिवार कहना हुंदा सी जदों मैं ब्याह के गई सी, सुखी तूं तां बहुत चंगी आ, तेरा पैड़ा तां बहुत भागां वाला, हाई हाई साडे तां आह कम बण गए, साडे तां ओह कम बण गए, हुण सुखी माड़ी हो गई, हुण उही सुखी माड़ी हो गई। जिहड़ियां चार भैणां कहिंदियां सी अज्ज चार भैणां वाली मैं बहुत माड़ी आ, मैनूं कोई चक्कर वी नहीं, मैं माड़ी को ठीक हाँ। तो उस तो बाद की गल हुई, चलो मेरा विआह हो गया, विआह होने तो बाद असी बार दा बनाया, उन्हें मैनू अपने मामे की कुड़ी को मलेशिया भेजता। हाँ जो मैं दिल्ली एयरपोर्ट पर बैठी सी मेरे अंदर एक फीलिंग आई सी कि मैं मलेशिया तो आस्ट्रेलिया जाऊँगी एक हिंड भन्न दे ले कि मैं आ सकती हाँ। मतलब दिल्ली एयरपोर्ट पर मैं ये फीलिंग आ रही है कि मैं वापस नहीं आना, जो मेरे नाल मर्जी हो जाए, पर कहते नहीं हूँ परमात्मा की मर्जी अगे नहीं किसी का जोर चल सकता, लिखे कुछ होर सी मेरे नसीब दे। फिर मैं मलेशिया चल गई, मलेशिया जाने तो बाद उत्थे मैं देखिया उहदे मामे की कुड़ी ने मैनू बड़े प्यार नाल रखिया, एक महीना वधिया खिलाया पिलाया, असी बीचिस घूमे, असी सारा कुछ घूमे, मैनू वधिया लग्गिया। हौली हौली उहदा बिहेव मेरे नाल चेंज होना शुरू हो गया। चेंज होना क्यों शुरू होया, मेरे कोल एक महीने का वीज़ा सी, उत्ते मैनू 14 दिन का वीज़ा होर मिल गया। वह कहिंदी मैं तैनू इलीगल तरीके नाल रखना, इलीगल तरीके नाल रखण दे नाल इह हुंदा मतलब उत्थे पुलिस सानू कैच कर लैंदी आ, ਜਿਵੇਂ ਵੀ ਆਪਾਂ ਕਿਸੇ ਕੰਟਰੀ ਦੇ ਵਿੱਚ ਇਲੀਗਲ ਤਰੀਕੇ ਨਾਲ ਰਹਿੰਦੇ ਹਾਂ ਅਤੇ ਡਰ ਦੇ ਨਾਲ ਰਹਿਣਾ ਪੈਂਦਾ ਉੱਥੇ। ਉਹਨੂੰ ਇਹ ਸੀ ਕਿ ਜੇ ਡਰ ਦੇ ਨਾਲ ਰਹੂੰ ਮੇਰੇ ਕੋਲ ਰਹੂਗੀ, ਮੇਰੇ ਬੱਚੇ ਦੀ ਕੇਅਰ ਕਰੂਗੀ, ਮੇਰੀ ਕੇਅਰ ਕਰੂਗੀ, ਮੈਂ ਉਹਨੂੰ ਕੰਮ ਲਾ ਕੇ ਰੱਖੂੰਗੀ। ਉਹਨੇ ਮੈਨੂੰ ਮਲੇਸ਼ੀਆ ਦੇ ਵਿੱਚ ਇਲੀਗਲ ਤਰੀਕੇ ਨਾਲ ਰੱਖਿਆ, ਇਲੀਗਲ ਤਰੀਕੇ ਨਾਲ ਰੱਖਿਆ ਅਤੇ ਉਹਨੇ ਮੈਨੂੰ ਇੱਕ ਕੰਮ ਲਾਇਆ ਜਿੱਥੇ ਮੈਨੂੰ ਇੱਕ ਦਿਨ ਦੇ 10 ਰਿੰਗੜ ਬਣਦੇ ਸੀ, 10 ਰਿੰਗੜ ਇੰਡੀਆ ਦੇ 160 ਰੁਪਏ ਹੋਏ। ਮੈਂ ਮਿਹਨਤ ਕਰਦੀ ਸੀ, ਸਵੇਰੇ ਜਾਂਦੀ ਸੀ ਉਹ ਕੰਮ 'ਤੇ ਮੈਂ 9 ਵਜੇ ਅਤੇ ਸ਼ਾਮ ਨੂੰ ਆਉਂਦੀ ਸੀ। ਸਟੀਚਿੰਗ ਦਾ ਕੰਮ ਸੀ ਇੰਡੀਆ, ਮੈਨੂੰ ਸੂਈ 'ਚ ਧਾਗਾ ਪਾਉਣਾ ਨਹੀਂ ਆਉਂਦਾ ਸੀ, ਉੱਥੇ ਮੈਂ ਬਹਿ ਕੇ ਸਟੀਚਿੰਗ ਕਰਦੀ ਸੀ ਵੀ ਕਿੱਦਾਂ ਕਰਨੀ ਆ, ਨਾਲ ਨਾਲ ਸਿਖਾਉਂਦੇ ਸੀ। ਯੂਪੀ ਸਾਈਡ ਦਾ ਇੱਕ ਮੁੰਡਾ ਸੀ ਸਰਫਰਾਜ, ਉਹਨੇ ਮੈਨੂੰ ਸਟੀਚਿੰਗ ਸਿਖਾਈ ਸੀ, ਅਸੀਂ ਦੋਨੇ ਜਾਣੇ ਸਟੀਚਿੰਗ ਕਰਦੇ ਸੀ। ਉਹਨੇ ਮੈਨੂੰ 3 ਦਿਨਾਂ 'ਚ ਪ੍ਰਪੇਅਰ ਕਰਤਾ ਸੀ ਸਟੀਚਿੰਗ ਦੇ ਵਿੱਚ, ਉਹਨਾਂ ਨੇ ਮੇਰੇ ਤੋਂ ਖੂਬ ਕੰਮ ਲਿਆ। 10 ਰਿੰਗੜ ਦੇ ਵਿੱਚ 160 ਰੁਪਏ ਦਿਹਾੜੀ ਪੈਂਦੀ ਸੀ, ਜਿਹਦੇ ਵਿੱਚੋਂ ਮੈਂ 80 ਰੁਪਏ ਖਰਚਦੀ ਸੀ, 80 ਸੇਵ ਕਰ ਰਹੀ ਸੀ, ਮਤਲਬ ਇੰਨੇ ਕਮਾ ਰਹੀ ਸੀ ਮੈਂ ਮਲੇਸ਼ੀਆ ਦੇ ਵਿੱਚ। ਕਈ ਲੋਕ ਮੈਨੂੰ ਪੁੱਛਦੇ ਨੇ ਤੂੰ ਮਿਹਨਤ ਨਹੀਂ ਕਰੀ ਤੂੰ ਕੀ ਕਮਾ ਕੇ ਆਈ ਆ, ਉਹਨਾਂ ਨੂੰ ਦੱਸ ਰਹੀ ਹਾਂ ਮੈਂ ਵੀ ਇੰਨੇ ਪੈਸੇ ਕਮਾ ਰਹੀ ਸੀ। ਫਿਰ ਉਹ ਕੁੜੀ ਦਾ ਮੇਰੇ ਨਾਲ ਬਿਹੇਵ ਹੋਰ ਵੀ ਚੇਂਜ ਹੁੰਦਾ ਗਿਆ, ਉਹਨੇ ਮਤਲਬ ਮੈਨੂੰ ਕਿਹਾ ਕਿ ਤੂੰ ਜੋਬ ਤੋਂ ਵੀ ਹਟ ਜਾ, ਤੂੰ ਮੇਰੇ ਘਰ ਰਹਿ, ਮੇਰਾ ਮੁੰਡਾ ਸਾਂਭ, ਮੈਂ ਤੈਨੂੰ ਥੋੜ੍ਹੇ ਬਹੁਤ ਪੈਸੇ ਦੇ ਦਿਆ ਕਰੂੰਗੀ ਖਰਚੇ ਨੂੰ। ਚਲੋ ਮੈਨੂੰ ਇਹ ਚੀਜ਼ ਅੱਛੀ ਨਹੀਂ ਲੱਗੀ ਹੈਗੀ ਕਿ ਇਹ ਕੁੜੀ ਤਾਂ ਮੈਨੂੰ ਯੂਜ਼ ਕਰਦੀ ਹੈ, ਸਿਰਫ ਹੋਰ ਤਾਂ ਕੋਈ ਮਤਲਬ ਨਹੀਂ ਹੈਗਾ ਇਹਨੂੰ ਮੇਰੇ ਨਾਲ, ਹੈ ਨਾ। ਚਲੋ ਮੈਂ ਮੇਰੇ ਹਸਬੈਂਡ ਨੂੰ ਫੋਨ ਕਰਕੇ ਦੱਸਿਆ ਕਿ ਇਹ ਕੁੜੀ ਮੇਰੇ ਨਾਲ ਇੱਦਾਂ ਦਾ ਬਿਹੇਵ ਕਰ ਰਹੀ ਆ ਕਿ ਕਹਿ ਰਹੀ ਆ ਤੂੰ ਛੱਡ ਦੇ ਇਹ ਸਾਰਾ ਕੁਛ, ਤੂੰ ਸਾਡੇ ਕੋਲ ਰਹਿ, ਕਿ ਮੈਂ ਇੱਥੇ ਰਹਿਣਾ ਨਹੀਂ ਚਾਹੁੰਦੀ। ਚਲੋ ਮੇਰੇ ਹਸਬੈਂਡ ਮੈਨੂੰ ਬੋਲੇ ਵੀ ਤੂੰ ਹਰ ਪਾਸੇ ਜਿੱਦ ਕਰਦੀ ਆ ਕਿ ਨਹੀਂ ਤੂੰ ਇੱਥੇ ਰਹਿ ਔਖੀ ਸੌਖੀ, ਜਿਵੇਂ ਵੀ ਤੈਨੂੰ ਰਹਿਣਾ ਪਊਗਾ। ਮੈਂ ਕਿਹਾ ਠੀਕ ਆ, ਚਲੋ ਜੀ ਮੈਂ ਉਹਦੇ ਕੋਲ ਰਹਿਣਾ ਸ਼ੁਰੂ ਕਰ ਦਿੱਤਾ। ਉਹ ਕੁੜੀ ਨੇ ਮੇਰੇ ਨਾਲ ਲੜਨਾ ਵੀ ਸ਼ੁਰੂ ਕਰ ਦਿੱਤਾ। ਜਦੋਂ ਇੱਕ ਵਾਰ ਮੈਂ ਦੱਸਿਆ ਤਾਂ ਉਹਨੂੰ ਪਤਾ ਲੱਗ ਗਿਆ ਵੀ ਇਹ ਮੇਰੀਆਂ ਸਾਰੀਆਂ ਗੱਲਾਂ ਪਿੱਛੇ ਦੱਸਦੀ ਆ। ਉਹਨੇ ਮੈਨੂੰ 3 ਦਿਨ ਲੌਕ ਰੱਖਿਆ ਰੂਮ 'ਚ। ਜਦੋਂ ਉਹਨੇ ਮੈਨੂੰ ਰੂਮ 'ਚ ਲੌਕ ਕਰਤਾ, ਮੈਨੂੰ ਬੁਖਾਰ ਹੋਇਆ ਹੋਇਆ ਸੀ ਉਸ ਟਾਈਮ, ਅਤੇ ਉਹਨੇ ਨਾ ਮੈਨੂੰ ਖਾਣਾ ਪਾਣੀ ਵੀ ਨਹੀਂ ਦਿੱਤਾ ਹੈਗਾ, ਕੁੜੀ ਨੇ ਕੁਛ ਵੀ ਖਾਣ ਨੂੰ ਦਿੱਤਾ। ਮੇਰੇ ਰੂਮ ਦੇ ਨਾਲ ਵਾਸ਼ਰੂਮ ਅਟੈਚ ਸੀ ਜਿੱਥੋਂ ਮੈਂ ਪਾਣੀ ਪੀਂਦੀ ਸੀ ਟੂਟੀ ਦੇ ਰਾਹੀਂ। ਉਹ 3 ਦਿਨ ਮੈਂ ਭੁੱਖੀ ਰਹੀ, 3 ਦਿਨ ਮੈਂ ਭੁੱਖੀ ਰਹੀ। ਚਲੋ ਮੈਂ ਆਪਦੇ ਘਰ ਮੰਮੀ ਉਹਨਾਂ ਨੂੰ ਕੁਛ ਵੀ ਨਹੀਂ ਦੱਸਿਆ ਹੈਗਾ ਵੀ ਮੇਰੇ ਨਾਲ ਬਾਹਰ ਕੀ ਚੱਲ ਰਿਹਾ ਕੀ ਨਾ। ਬਸ ਮੈਂ ਇੱਕ ਗੱਲ ਕਹਿ ਦਿੰਦੀ ਕਿ ਮੈਂ ਠੀਕ ਹਾਂ, ਤੁਸੀਂ ਟੈਨਸ਼ਨ ਫਰੀ ਰਹੋ, ਮੈਂ ਬਾਹਰੋਂ ਆ ਜਾਊਂਗੀ, ਮੈਂ ਇਹ ਕਰ ਦੂੰਗੀ, ਮੈਂ ਉਹ ਕਰ ਦੂੰਗੀ। ਮੈਂ ਕਿਉਂ ਕਿਸੇ ਨੂੰ ਟੈਨਸ਼ਨ ਦਿੰਦੀ, ਮੈਂ ਤਾਂ ਆਪ ਉੱਥੇ ਟੈਨਸ਼ਨ ਦੇ ਵਿੱਚ ਬੈਠੀ ਸੀ। ਸਗੋਂ ਸਾਰੇ ਚਾਚੇ ਤਾਇਆਂ ਨੇ ਹੱਸਣਾ ਸੀ ਵੀ ਦੇਖ ਲਾ ਵਿਆਹ ਵੀ ਕਰਵਾਇਆ ਫਿਰ ਧੱਕੇ ਖਾ ਰਹੀ ਆ। ਉਹਨਾਂ ਲਈ ਤਾਂ ਹਾਸੀ ਸੀ, ਉਹਨਾਂ ਨੂੰ ਇਹ ਥੋੜ੍ਹਾ ਪਤਾ ਸੀ ਵੀ ਦੁੱਖ ਕਿੱਡਾ ਝੱਲ ਰਹੀ ਆ। ਉਹਨਾਂ ਲਈ ਤਾਂ ਇੱਕ ਹਾਸੀ ਹੋ ਜਾਂਦੀ, ਰਿਸ਼ਤੇਦਾਰਾਂ ਲਈ ਨਾਨਕਿਆਂ ਲਈ ਹਾਸੀ ਹੋ ਜਾਂਦੀ ਵੀ ਬੜੀ ਚੌੜੀ ਹੋ ਕੇ ਗਈ ਤੀ, ਕੀ ਕਰ ਲਿਆ, ਹੈ ਨਾ। ਆਪਦਾ ਦੁੱਖ ਮੈਂ ਉੱਥੇ ਆਪ ਕੱਟਦੀ ਗਈ। ਆਪ ਕੱਟਣ ਤੋਂ ਬਾਅਦ ਚਲੋ ਕੀ ਹੋਇਆ ਮੇਰੇ ਨਾਲ, ਉਸ ਤੋਂ ਬਾਅਦ ਮੈਨੇ ਇੱਕ ਦਿਨ ਦੇਖਿਆ ਮੇਰੇ ਹਸਬੈਂਡ ਅਚਾਨਕ ਮੈਨੂੰ ਬਿਨਾਂ ਦੱਸੇ ਮਲੇਸ਼ੀਆ ਆ ਗਏ। ਮੈਂ ਸ਼ੌਕ ਹੋ ਗਈ ਉਹਨਾਂ ਨੂੰ ਦੇਖ ਕੇ ਵੀ ਇਹ ਕੀ ਕਰਨ ਆ ਗਏ ਇੱਥੇ ਸਾਰਾ ਬਾਅਦ। ਮੈਂ ਤਾਂ ਉਹਦੇ ਧੱਕੇ ਖਾ ਹੀ ਰਹੀ ਸੀ। ਇਹਨੇ ਆਉਂਦੇ ਨੇ ਦੇਖਿਆ ਕਿ ਹਾਂ ਵੀ ਮੇਰੀ ਭੈਣ ਆ, ਇਹਨੇ ਮੇਰੀ ਗੱਲ ਨਾ ਸੁਣੀ, ਉਹਦੀ ਭੈਣ ਨਾਲ ਇੱਕ ਮਹੀਨੇ ਲਈ ਘੁੰਮਣ ਚੱਲ ਗਿਆ, ਮੈਨੂੰ ਇਕੱਲੀ ਨੂੰ ਛੱਡ ਕੇ ਚੱਲ ਗਈ ਘੁੰਮੇ ਫਿਰੇ ਇਹ ਆਪਦਾ। ਮੈਂ ਇਕੱਲੀ ਨੇ ਘਰ 'ਚ ਰਹਿਣਾ। ਚਲੋ ਮੈਂ ਇਹਨਾਂ ਨਾਲ ਇੱਕ ਗੱਲ ਕਰੀ ਕਿ ਮੈਂ ਯਾਰ ਇੱਥੋਂ ਮੈਂ ਤੇਰੀ ਭੈਣ ਕੋਲ ਨਹੀਂ ਰਹਿਣਾ, ਕਿ ਮੈਂ ਇੱਥੋਂ ਜਾਣਾ ਚਾਹੁੰਦੀ ਹਾਂ, ਜੇ ਮੈਨੂੰ ਇੰਡੀਆ ਭੇਜ ਦਿਉ ਜੇ ਕਿਤੇ ਹੋਰ ਭੇਜ ਦਿਉ। ਚਲੋ ਮੇਰੀ ਇੱਕ ਫਰੈਂਡ ਗਈ ਹੋਈ ਸੀ, ਮੇਰੇ ਰਿਸ਼ਤੇਦਾਰੀ 'ਚੋਂ ਹੀ ਆ, ਉਹ ਕੁੜੀ ਹੈਗੀ ਮੇਰੀ ਫਰੈਂਡ ਆ, ਖਾਸ ਮੇਰੀ ਭੈਣ ਹੈ, ਦਵਿੰਦਰਪਾਲ ਨਾਮ ਆ ਉਹਦਾ, ਅਤੇ ਉਹ ਦਵਿੰਦਰਪਾਲ ਗਈ ਹੋਈ ਸੀ ਮਲੇਸ਼ੀਆ। ਚਲੋ ਉਹਨੇ ਮੇਰੇ ਨਾਲ ਕੰਟੈਕਟ ਕੀਤਾ, ਮੈਨੂੰ ਅੱਜ ਜੇ ਮੈਂ ਬੈਠੀ ਹਾਂ
ਮੇਨ ਬਦੌਲਤ ਉਹਦੀ ਕਰਨੀ ਬੈਠੀ ਹਾਂ ਪਟਿਆਲੇ ਦੇ ਵਿੱਚ, ਉਹੀ ਲੈ ਕੇ ਆਈ ਆ ਮੈਨੂੰ ਪਟਿਆਲੇ ਦੇ ਵਿੱਚ। ਚਲੋ ਉਹਨੇ ਮੈਨੂੰ ਕਿਹਾ ਕਿ ਤੂੰ ਛੱਡ ਯਾਰ, ਤੂੰ ਮੇਰੇ ਕੋਲ ਆ ਜਾ, ਕਿ ਮੇਰੇ ਵੀ ਹਸਬੈਂਡ ਠੀਕ ਨਹੀਂ ਹੈਗੇ, ਤੂੰ ਮੇਰੇ ਕੋਲ ਆ, ਆਪਾਂ ਇਕੱਠੀਆਂ ਰਹਿੰਦੇ ਹਾਂ। ਚਲੋ ਮੈਂ ਉਹ ਕੁੜੀ ਦੇ ਘਰ ਤੋਂ ਨਿਕਲੀ, ਆਪਦਾ ਪਾਸਪੋਰਟ ਲਿਆ ਜਿਹੜਾ ਉਹਨੇ ਚੋਰੀ ਕਰਿਆ ਹੋਇਆ ਸੀ, ਇਲੀਗਲ ਤਰੀਕੇ ਵਾਲਾ ਪਾਸਪੋਰਟ ਸੀ ਮੇਰਾ। ਚਲੋ ਉਸ ਤੋਂ ਬਾਅਦ ਅਸੀਂ ਦੋਨੇ ਜਾਣੀਆਂ ਕਲਾਲਾਮਪੁਰ ਇਕੱਠੀਆਂ ਹੋ ਗਈਆਂ। ਕਲਾਲਾਮਪੁਰ ਐਵੇਂ ਦਾ ਜਿੱਦਾਂ ਆਪਣੇ ਦਿੱਲੀ ਆ ਨਾ, ਇੰਨਾ ਵੱਡਾ ਸ਼ਹਿਰ ਆ, ਅਸੀਂ ਅਣਜਾਣ, ਸਾਨੂੰ ਉਸ ਸ਼ਹਿਰ ਦੀ ਇੱਕ ਗਲੀ ਵੀ ਨਹੀਂ ਪਤਾ ਕੀ ਹੈ, ਕਦੇ ਗਈਆਂ ਨਹੀਂ ਸੀ। ਚਲੋ ਅਸੀਂ ਉੱਥੇ ਰੂਮ ਸਰਚ ਕਰਨੇ ਸ਼ੁਰੂ ਕਰ ਦਿੱਤੇ, ਸਾਨੂੰ ਕਿਸੇ ਰੈਫਰੈਂਸ ਦਾ ਨੰਬਰ ਮਿਲਿਆ, ਉੱਥੇ ਇੱਕ ਮੁੰਡਾ ਆ, ਉਹ ਕਹਿੰਦਾ ਤੁਹਾਨੂੰ ਮੈਂ ਕਮਰੇ ਦੇ ਵਿੱਚ ਲੈ ਜਾਣਾ, ਵੀ ਉੱਥੇ ਤੁਹਾਨੂੰ ਕਮਰਾ ਮਿਲ ਸਕਦਾ। ਅੱਗੇ ਵੀ ਇੱਕ ਫਲੈਟ ਲਿਆ ਹੋਇਆ, ਉੱਥੇ ਸਾਰੇ ਜਣੇ ਇਕੱਠੇ ਰਹਿ ਰਹੇ ਹਾਂ। ਜਦੋਂ ਅਸੀਂ ਉਹ ਫਲੈਟ ਦੇ ਵਿੱਚ ਗਏ ਤਾਂ ਮੈਂ ਅਤੇ ਡੈਵੀ, ਅਸੀਂ ਦੇਖਿਆ ਅੱਗੇ ਮਾਹੌਲ ਏ ਬੜਾ ਗੰਦਾ ਜੀ, 8-10 ਮੁੰਡੇ ਦਾਰੂ ਪੀ ਬੈਠੇ ਨੇ, ਫੁੱਲ ਡਰਿੰਕ ਕੀਤੀ ਹੋਈ ਹੈ, ਨਸ਼ਾ ਕੀਤਾ ਹੋਇਆ। ਮੈਂ ਤਾਂ ਡੈਵੀ ਤਾਂ ਦੇਖ ਕੇ ਡਰ ਗਈ ਹਾਂ ਵੀ ਇਹ ਕੀ ਹਿਸਾਬ ਕਿਤਾਬ ਆ ਉਰੇ, ਵੀ ਇੱਥੇ ਤਾਂ ਫੋਰਨ ਕੰਟਰੀ 'ਚ ਵੀ ਇੰਨਾ ਗੰਦਾ ਮਾਹੌਲ ਆ। ਅੱਗੋਂ ਦੋ ਕੁੜੀਆਂ, ਉਹਦੇ ਵਿੱਚ ਇੱਕ ਕੁੜੀ ਨਾਲ ਗਲਤ ਹੋਇਆ ਹੋਇਆ, ਅਸੀਂ ਉਹਨੂੰ ਦੇਖ ਕੇ ਵੀ ਡਰੀਆਂ, ਸਾਨੂੰ ਪਤਾ ਲੱਗ ਗਿਆ ਸੀ ਉਹ ਕੁੜੀ ਨਾਲ ਗਲਤ ਹੋਇਆ ਹੋਇਆ। ਹਾਂਜੀ, ਅਤੇ ਜਦੋਂ ਅਸੀਂ ਉੱਥੇ ਮਤਲਬ ਘਰੇ ਰੁਕੀਆਂ, ਰਾਤ ਰੁਕੀਆਂ, ਤਾਂ ਦੇਖਿਆ ਅਸੀਂ ਉਹ ਕੁੜੀ ਡਰੀ ਬੈਠੀ ਸੀ ਕਾਫੀ ਜ਼ਿਆਦਾ, ਅਤੇ ਅਸੀਂ ਉਹਨੂੰ ਪੁੱਛਿਆ ਕੀ ਹੋਇਆ, ਪਹਿਲਾਂ ਤਾਂ ਸਾਨੂੰ ਦੱਸਣਾ, ਸਾਨੂੰ ਕਹੀ ਜਾਵੇ ਮੇਰੇ ਇੱਥੇ ਦਰਦ ਹੋ ਰਿਹਾ, ਉੱਥੇ ਦਰਦ ਹੋ ਰਿਹਾ, ਇਹ ਹੋ ਰਿਹਾ। ਮੈਂ ਉਹਨੂੰ ਮਤਲਬ ਹੱਥ ਫੜ ਲਿਆ ਉਹਦੇ, ਮੈਂ ਕਿਹਾ ਤੂੰ ਦੱਸ, ਬੇਡਰ ਹੋ ਕੇ ਦੱਸ। ਕਹਿੰਦੀ ਮੇਰੇ ਨਾਲ ਮੁੰਡਿਆਂ ਨੇ ਰੇਪ ਕੀਤਾ, 8 ਮੁੰਡਿਆਂ ਨੇ। ਅਸੀਂ ਦੇਖ ਕੇ ਡਰ ਗਏ ਵੀ ਜਦੋਂ ਇਹਦੇ ਨਾਲ ਰੇਪ ਹੋ ਸਕਦਾ ਤਾਂ ਸਾਡੇ ਨਾਲ ਕਿਉਂ ਨਹੀਂ। ਅਸੀਂ ਉਹਨੂੰ ਕਿਹਾ ਤੇਰਾ ਪਾਸਪੋਰਟ ਕਿੱਥੇ ਆ, ਕਹਿੰਦੀ ਉਹ ਵੀ ਚੋਰੀ ਹੋ ਗਿਆ। ਅਸੀਂ ਕਿਹਾ ਸਾਰੇ ਮਲੇਸ਼ੀਆ 'ਚ ਐਡਾ ਵੱਡਾ ਫਰੋਡ ਆ। ਅਤੇ ਉਹ ਕੁੜੀ ਫਿਰੋਜ਼ਪੁਰ ਸਾਈਡ ਦੀ ਸੀ, ਮਲਸੀਆਂ ਸਾਈਡ ਦੀ ਕੁੜੀ ਸੀ ਉਹ, ਜਿਹਦੇ ਨਾਲ ਐਡੀ ਘਟਨਾ ਵਾਪਰੀ। ਚਲੋ ਸਾਡਾ ਰਾਤ ਨੂੰ ਦਰਵਾਜ਼ਾ ਵੀ ਖੜਕਦਾ ਰਿਹਾ, ਅਸੀਂ ਦੋਨੇ ਜਾਣੀ ਅੰਦਰ ਡਰੀਆਂ ਬੈਠੀਆਂ ਰਹੀਆਂ ਬਹੁਤ ਜ਼ਿਆਦਾ। ਸਾਨੂੰ ਵੀ ਡਰ ਸੀ ਵੀ ਸਾਡੇ ਨਾਲ ਇਹ ਘਟਨਾ ਨਾ ਹੋ ਜੇ, ਹੁੰਦਾ ਹੀ ਹੈ ਨਾ ਆਪਾਂ ਨੂੰ। ਚਲੋ ਜੀ, ਅਗਲੇ ਦਿਨ ਸਾਡੇ ਲਈ ਸਵੇਰ ਮਸਾਂ ਹੋਈ, ਅਸੀਂ ਜਾਗਦੀਆਂ ਬੈਠੀਆਂ ਰਹੀਆਂ ਪੂਰੀ ਰਾਤ, ਸਾਨੂੰ ਭੁੱਖ ਇੰਨੀ ਲੱਗੀ ਹੋਈ, ਅਸੀਂ ਕੁਛ ਨਹੀਂ ਖਾਧਾ ਹੋਇਆ ਸੀ। ਚਲੋ ਅਸੀਂ ਕੁੰਡੀ ਲਾ ਕੇ ਅੰਦਰ ਬੈਠ ਗਈ ਹਾਂ, ਬੈਠੀਆਂ ਹੋਈਆਂ। ਉਹ ਰਾਤ ਮੈਨੂੰ ਕਿਸੇ ਦਾ ਫੋਨ ਆਇਆ ਹੋਇਆ ਸੀ, ਮਤਲਬ ਉਹ ਫੋਨ ਦੇ ਸਹਾਰੇ ਮੈਂ ਰਾਤ ਕੱਟੀ ਗਈ। ਉਹ ਫੋਨ 'ਤੇ, ਚਲੋ ਮੈਂ ਨਾਮ ਨਹੀਂ ਲੈਂਦੀ ਕਿਹਨਾਂ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਵੀ ਤੂੰ ਬੈਠੀ ਰਹਿ ਕਮਰੇ ਦੇ ਵਿੱਚ, ਤੈਨੂੰ ਕੁਛ ਨਹੀਂ ਹੁੰਦਾ। ਅਸੀਂ ਦੋਨਾਂ ਨੇ ਸੋਚ ਲਿਆ ਸੀ ਵੀ ਜੇ ਸਾਡੇ ਨਾਲ ਕੁਛ ਗਲਤ ਹੋਇਆ ਵੀ ਤਾਂ ਅਸੀਂ ਸੁਸਾਈਡ ਕਰ ਲਾਂਗੇ, ਵੀ ਜੇ ਇੱਥੇ ਸਾਨੂੰ ਕੋਈ ਟੱਚ ਕਰ ਗਿਆ ਅਨਦਰ ਪਰਸਨ, ਵੀ ਅਸੀਂ ਇਹ ਬਿਲਡਿੰਗ ਤੋਂ ਛਾਲ ਮਾਰਨੀ ਆ। ਅਸੀਂ 14ਵੇਂ ਫਲੋਰ 'ਤੇ ਸੀ, ਲਾਸਟ ਫਲੋਰ 'ਤੇ। ਚਲੋ ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਅਗਲੇ ਦਿਨ ਉੱਠੀਆਂ, ਸਵੇਰੇ ਉੱਠਣ ਸਾਰ ਪਹਿਲਾਂ ਜਿਹੜਾ ਮੁੰਡਾ ਲੈ ਕੇ ਆਇਆ ਮੈਂ ਉਹਦੇ 'ਚ ਪੇੜ ਮਾਰੀ, ਉੱਥੇ ਸਾਰੇ ਸ਼ਰਾਬੀ ਸੁੱਤੇ ਪਏ, ਖੂਬ ਉਹਨਾਂ ਦੀ ਪੀਤੀ ਹੋਈ, ਨਸ਼ਾ ਕੀਤਾ ਹੋਇਆ। ਅਤੇ ਉਸ ਤੋਂ ਬਾਅਦ ਜੀ ਅਸੀਂ ਦੋਨੇ ਜਾਣੀਆਂ ਨੇ ਆਪਦਾ ਨਵਾਂ ਘਰ ਲੱਭਣਾ ਸ਼ੁਰੂ ਕਰ ਦਿੱਤਾ, ਉਹ ਘਰ 'ਚੋਂ ਨਿਕਲ ਕੇ। ਜਦੋਂ ਅਸੀਂ ਨਵਾਂ ਘਰ ਲੱਭਣਾ ਸ਼ੁਰੂ ਕੀਤਾ, ਸਾਨੂੰ 3 ਪਾਕਿਸਤਾਨੀ ਮਤਲਬ ਬੰਦੇ ਸੀ, ਏ ਸੀ ਕਾਫੀ ਜ਼ਿਆਦਾ ਉਹਨਾਂ ਦੀ, ਉਹਨਾਂ ਦੇ ਨਾਲ ਇੱਕ ਰੂਮ ਮਿਲ ਗਿਆ। ਸਾਨੂੰ ਸ਼ੁਰੂ 'ਚ 2 ਦਿਨ ਔਖਾ ਲੱਗਿਆ ਵੀ ਅਸੀਂ ਬੰਦਿਆਂ ਦੇ ਨਾਲ ਰਹਾਂਗੇ, ਵੀ ਬੰਦਿਆਂ ਦੇ ਘਰ 'ਚ ਰਹਾਂਗੇ, ਉੱਥੇ ਤਾਂ ਕੋਈ ਲੇਡੀਜ਼ ਵੀ ਨਹੀਂ ਸੀ ਹੈਗੀ, ਉੱਤੋਂ ਪਾਕਿਸਤਾਨੀ, ਆਪਣੇ ਤਾਂ ਵੈਸੇ ਇੰਡੀਆ ਦੇ ਲੋਕ ਡਰਦੇ ਆ, ਹੈ ਨਾ। ਅਤੇ ਜਦੋਂ ਅਸੀਂ ਉਹਨਾਂ ਨਾਲ ਰਹੀਆਂ, ਅਸੀਂ ਬਹੁਤ ਸੇਫ ਕੀਤਾ, ਮੈਂ ਅੱਜ ਵੀ ਉਹਨਾਂ ਦਾ ਥੈਂਕਸ ਕਰਦੀ ਹਾਂ ਉਹ 3 ਬੰਦਿਆਂ ਦਾ, ਵੀ ਸਾਨੂੰ ਉਹਨਾਂ ਨੇ ਇੰਨਾ ਸੇਫ ਰੱਖਿਆ। ਸਾਡੇ ਦਿਲ 'ਚੋਂ ਡਰੇ ਕੱਢਤਾ ਵੀ ਪਾਕਿਸਤਾਨ ਦੇ ਲੋਕ ਬੁਰੇ ਹੁੰਦੇ ਨੇ, ਇੰਨਾ ਜ਼ਿਆਦਾ ਸੇਫ ਰੱਖਿਆ ਉਹਨਾਂ ਨੇ, ਸਾਨੂੰ ਕਦੇ ਗਲਤ ਨਿਗਾਹ ਨਾਲ ਨਹੀਂ ਦੇਖਿਆ। ਉਹਨਾਂ ਨੇ ਆਪਦੇ ਕੰਮ 'ਤੇ ਜਾਣਾ, ਆਪਦੇ ਰੂਮ 'ਚ ਆ ਕੇ ਕੁੰਡੀ ਲਾ ਲੈਣੀ, ਅਸੀਂ ਆਪਦੇ ਕੰਮ ਤੋਂ ਆਉਣਾ, ਅਸੀਂ ਆਪਦੇ ਰੂਮ 'ਚ ਆ ਕੇ ਕੁੰਡੀ ਲਾ ਲੈਣੀ, ਕੋਈ ਕਿਸੇ ਨੂੰ ਸਾਡੇ ਤੱਕ ਮਤਲਬ ਨਹੀਂ। ਈਵਨ ਤੱਕ ਉਹਨਾਂ ਨੇ ਸਾਨੂੰ ਕੰਮ 'ਤੇ ਵੀ ਰਖਵਾਇਆ, 2 ਨੰਬਰ ਦੇ ਵਿੱਚ ਸਾਨੂੰ ਰੱਖਿਆ ਵੀ, ਸਾਡਾ ਤਾਂ ਬੜਾ ਮਤਲਬ ਸਹਾਨਮੰਦ ਸੀ ਉਹ ਸਾਡੇ 'ਤੇ, ਬਹੁਤ ਜ਼ਿਆਦਾ ਸਾਨੂੰ ਉਹਨਾਂ ਦਾ ਸਹਾਰਾ ਰਿਹਾ 3 ਜਾਣਿਆਂ ਦਾ। ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਆਪਦਾ ਕੰਮ ਕਰਦੀਆਂ ਰਹੀਆਂ, ਮੈਂ ਬਿਮਾਰ ਹੋਣਾ ਸ਼ੁਰੂ ਹੋ ਗਈ, ਮੇਰੇ ਬਾਡੀ ਮਤਲਬ ਜਿੱਦਾਂ ਸਰੀਰ ਟੁੱਟਣਾ, ਮੈਨੂੰ ਬਲੱਡ ਦੀ ਵੋਮਿਟ ਆ ਜਾਣੀ, ਕਦੇ ਕੁਛ ਹੋਣਾ। ਚਲੋ ਮੈਨੂੰ ਇੱਕ ਦਿਨ ਮੈਂ ਕਿਸੇ ਨਾਲ ਸਲਾਹ ਕੀਤੀ, ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਇੱਕ ਡਾਕਟਰ ਨੂੰ ਚੈੱਕ ਕਰਾਓ। ਜਦੋਂ ਮੈਂ ਡਾਕਟਰ ਨੂੰ ਚੈੱਕ ਕਰਾਇਆ ਤਾਂ ਮੇਰੇ ਮਤਲਬ ਬਲੱਡ ਕੈਂਸਰ ਦੀ 1ਲੀ ਸਟੇਜ ਸੀ। ਚਲੋ ਮੈਂ ਡਰ ਗਈ ਉਹ ਚੀਜ਼ ਨੂੰ ਦੇਖ ਕੇ, ਮੈਂ ਕਿਸੇ ਨੂੰ ਨਾ ਦੱਸੀ ਕਿ ਮੈਨੂੰ ਇਹ ਪ੍ਰੋਬਲਮ ਆ, ਮੈਂ ਅੰਦਰ ਰੱਖੀ। ਮੈਨੂੰ ਐਂ ਲੱਗਣ ਲੱਗ ਗਿਆ ਕਿ ਜੇ ਮੈਂ ਦੱਸੂੰਗੀ ਤਾਂ ਸਾਰੇ ਮੈਨੂੰ ਸਟ੍ਰੈਸ ਦੇਣਗੇ, ਐਡੀ ਬਿਮਾਰੀ ਆਈ ਹੈ ਵੋ। ਮੈਂ ਚੁੱਪਚਾਪ ਆਪਦਾ ਕੰਮ ਕਰਦੀ ਰਹੀ। ਮੈਂ ਮੇਰੇ ਹਸਬੈਂਡ ਨੂੰ ਫੋਨ ਕੀਤਾ ਕਿ ਮੈਂ ਤੇਰੇ ਕੋਲ ਆਉਣਾ, ਤੇਰੀ ਭੈਣ ਕੋਲ ਹੀ ਆ ਜਾਊਂਗੀ, ਬਸ ਮੈਨੂੰ ਲੈ ਜਾਓ ਇੱਥੋਂ ਆ ਕੇ, ਕਿਉਂਕਿ ਮੈਂ ਆਪਦੀ ਬਿਮਾਰੀ ਨੂੰ ਲੈ ਕੇ ਡਰੀ ਸੀ, ਉਹ ਨਹੀਂ ਡਰੀ ਸੀ ਕਿਸੇ ਚੀਜ਼ ਨੂੰ ਲੈ ਕੇ। ਚਲੋ ਉਹ ਕਹਿੰਦਾ ਮੈਂ ਆਪਦੀ ਭੈਣ ਕੋਲੋਂ ਅਲੱਗ ਰਹਿਣ ਲੱਗ ਗਿਆ, ਤੂੰ ਮੇਰੇ ਕੋਲ ਆ ਜਾ। ਉਹਨਾਂ ਨੂੰ ਤੁਸੀਂ ਦੱਸਦੇ ਹੋ ਵੀ ਇਹ ਪ੍ਰੋਬਲਮ ਹੈ ਤੁਹਾਨੂੰ? ਨਹੀਂ, ਉਹਨਾਂ ਨੂੰ ਵੀ ਨਹੀਂ ਮੈਂ ਦੱਸੀ, ਮਤਲਬ ਮੈਂ ਆਪਦੇ ਅੰਦਰ ਰੱਖੀ ਇਹ ਚੀਜ਼ ਕਿ ਛੱਡੋ ਯਾਰ ਕਿਸੇ ਨੂੰ ਕੀ ਦੱਸਣਾ, ਹੈ ਨਾ, ਕਿਉਂਕਿ ਪਹਿਲੀ ਨਹੀਂ ਮੇਰੀਆਂ ਪ੍ਰੋਬਲਮਾਂ ਸਮਝ ਰਹੇ ਸੀ। ਉਹਨਾਂ ਨੂੰ ਲੱਗਣਾ ਸੀ ਹੁਣ ਇੱਕ ਝੰਝਟ ਹੋਰ ਲੈ ਕੇ ਆ ਗਈ, ਉਹਨਾਂ ਨੇ ਸਮਝਣਾ ਥੋੜ੍ਹੋ ਤੀ ਵੀ ਕੀ ਗੱਲ ਆ, ਕੀ ਬਾਤ ਆ। ਚਲੋ ਜਿੱਥੇ ਉਹ ਰਹਿ ਰਹੇ ਸੀ ਮਤਲਬ ਉੱਥੇ ਮੈਂ ਚੱਲ ਗਈ। ਉਹ ਇੱਕ ਘਰ ਸੀ ਜੰਗਲ ਦੇ ਵਿੱਚ ਬਣਿਆ ਹੋਇਆ, ਪਹਾੜਾਂ ਦੇ ਵਿੱਚ।
ਪਿੱਛੇ ਕਬਰਿਸਤਾਨ ਤੇ ਆਲੇ ਦੁਆਲੇ ਜੰਗਲ ਸੀ ਉਹਦੇ ਉਹ ਜੰਗਲ ਦੇ ਵਿੱਚ ਹੀ ਖੇਤ ਸੀ ਜਿੱਥੇ ਉਹ ਜੌਬ ਕਰਦੇ ਸੀ ਉਹਨਾਂ ਦਾ ਰਾਤ ਨੂੰ ਕੰਮ ਸ਼ੁਰੂ ਹੁੰਦਾ ਸੀ ਉਹ ਰਾਤ ਨੂੰ ਮੈਨੂੰ ਇਕੱਲੀ ਨੂੰ ਛੱਡ ਦਿੰਦੇ ਸੀ ਉੱਥੇ ਮਲੇਸ਼ੀਆ ਦੇ ਲੋਕ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਆਉਂਦੇ ਸੀ ਉੱਥੇ ਰਾਤ ਨੂੰ ਫਾਇਰਿੰਗ ਹੁੰਦੀ ਹੁੰਦੀ ਸੀ ਜਦੋਂ ਸ਼ਿਕਾਰ ਮਾਰਦੇ ਸੀ ਮੈਂ ਇਕੱਲੀ ਨੇ ਪਈ ਨੇ ਡਰੀ ਜਾਣਾ ਵੀ ਮੇਰੇ ਨਾਲ ਕੁਛ ਹੋ ਨਾ ਜਾਵੇ ਜਦੋਂ ਉੱਥੇ ਗੱਡੀਆਂ ਆ ਕੇ ਰੁਕਦੀਆਂ ਮੈਨੂੰ ਪੂਰਾ ਖੜਕਾ ਸੁਣਦਾ ਮੈਂ ਪੂਰਾ ਡਰਦੀ ਵੀ ਕੀ ਹੋ ਰਿਹਾ ਇਹ ਕੀ ਨਹੀਂ ਕੀ ਹੋ ਸਕਦਾ ਆਪਣੇ ਨਾਲ ਕੁਛ ਵੀ ਹੋ ਸਕਦਾ ਸੀ ਇਕੱਲੀ ਸੀ ਡਰ ਡਰ ਕੇ ਮੈਂ ਰਾਤਾਂ ਕੱਟਣੀਆਂ ਸ਼ੁਰੂ ਕਰਤੀਆਂ ਚਲੋ ਜੀ ਜਦੋਂ ਮੈਂ ਜੰਗਲ ਦੇ ਵਿੱਚ ਕੰਮ ਕਰਨ ਜਾਣਾ ਉੱਥੇ ਮੈਂ ਫਰੂਟ ਚੁਗਣ ਦਾ ਕੰਮ ਕਰਦੀ ਸੀ ਉੱਥੇ ਮੇਰੀ ਸੈਲਰੀ ਅੱਛੀ ਸੀ ਮਤਲਬ ਇੱਕ ਦਿਨ ਦੇ ਬਣ ਜਾਂਦੇ ਸੀ ਮੈਨੂੰ ਇੰਡੀਆ ਦੇ 800 ਰੁਪਈਆ ਹੁਣ ਮੈਂ ਅੱਛਾ ਹੀ ਕਹੂੰ 160 ਤੋਂ ਤਾਂ ਚੰਗੀ ਸੀ ਪਰ ਉੱਥੇ ਕੀ ਸੀ ਉੱਥੇ ਰਿਸਕ ਸੀ ਜੰਗਲ ਦੇ ਵਿੱਚ ਸੱਪ ਵਗੈਰਾ ਸਭ ਕੁਛ ਹੁੰਦਾ ਸੀ ਉਹ ਜੰਗਲ 'ਚ ਕੰਮ ਕਰਨਾ ਬਹੁਤ ਮੇਰੇ ਲਈ ਡਿਫੀਕਲਟ ਸੀ ਔਖਾ ਸੀ ਹੈ ਨਾ ਚਲੋ ਉਸ ਤੋਂ ਬਾਅਦ ਕੀ ਹੋਇਆ ਮੈਂ ਥੋੜ੍ਹਾ ਬਹੁਤ ਕੰਮ ਕੀਤਾ ਮੈਂ ਮਤਲਬ ਜਿੱਦ ਕਰਨੀ ਸ਼ੁਰੂ ਕਰਤੀ ਮੈਂ ਕਿਹਾ ਮੈਂ ਨਹੀਂ ਇੱਥੇ ਰਹਿਣਾ ਹੈਗਾ ਵੀ ਮੈਨੂੰ ਗੱਲ ਵਧੀਆ ਨਹੀਂ ਲੱਗ ਰਹੀ ਉਰੇ ਰਹਿਣਾ ਕਿੱਥੇ ਤਾਂ ਮੈਂ ਸੋਚਿਆ ਸੀ ਮੈਂ ਮਲੇਸ਼ੀਆ ਤੋਂ ਆਸਟ੍ਰੇਲੀਆ ਜਾਊਂਗੀ ਕਿੱਥੇ ਮੇਰੀ ਸੋਚ ਬਣ ਗਈ ਕਿ ਇੰਡੀਆ ਹੀ ਚੱਲ ਜਾਓ ਬਹੁਤ ਵਧੀਆ ਇੰਡੀਆ 'ਚ ਜੋ ਵੀ ਹੈਗਾ ਚੱਲ ਜਾਓ ਬਸ ਕੇਰਾ ਵਾਪਸ ਚੱਲ ਜਾਓ ਚਲੋ ਮੈਂ ਸੋਚਿਆ ਕਿ ਜਾ ਕੇ ਮੈਂ ਸਭ ਨੂੰ ਦੱਸੂੰਗੀ ਵੀ ਯਾਰ ਉੱਥੇ ਤਾਂ ਇਹੋ ਜਿਹਾ ਕੁਛ ਹੋਇਆ ਮੇਰੇ ਨਾਲ ਕਿ ਉਰੇ ਤਾਂ ਮੈਂ ਵਧੀਆ ਸੀ ਜਿਵੇਂ ਦੀ ਵੀ ਰੋਟੀ ਖਾ ਰਹੀ ਸੀ ਚਲੋ ਜੀ ਉੱਥੋਂ ਅਸੀਂ ਮਲੇਸ਼ੀਆ ਤੋਂ ਵਾਪਸ ਮੈਂ ਇੰਡੀਆ ਆਉਣ ਦਾ ਸੋਚਿਆ ਜਦੋਂ ਮੈਂ ਆਊਟ ਪਾਸ ਲਵਾਉਣ ਦੇ ਲਈ ਅੰਬੈਸੀ ਗਈ ਮੈਨੂੰ ਇਕੱਲੀ ਨੂੰ ਭੇਜਤਾ ਕਿਸੇ ਏਜੰਟ ਦੇ ਨਾਲ ਜਦੋਂ ਮੈਂ ਅੰਬੈਸੀ ਗਈ ਉੱਥੇ ਕਾਫੀ ਜ਼ਿਆਦਾ ਹੱਥ ਘੜੀਆਂ ਪਈਆਂ ਸੀ ਉੱਥੇ ਜਿਹੜੇ 2 ਨੰਬਰ 'ਚ ਬੱਚੇ ਰਹਿ ਰਹੇ ਸੀ ਇਲੀਗਲ ਤਰੀਕੇ ਨਾਲ ਆਊਟ ਪਾਸ ਦੇ ਰਹੇ ਸੀ ਉਹਨਾਂ ਨੂੰ ਕਈਆਂ ਨੂੰ ਦੇ ਰਹੇ ਸੀ ਕਈਆਂ ਨੂੰ ਪੁਲਿਸ ਕੈਚ ਕਰਕੇ ਜੇਲ੍ਹ ਦੇ ਵਿੱਚ ਲੈ ਕੇ ਜਾ ਰਹੇ ਸੀ ਜੇ ਉਹ ਮੈਨੂੰ ਜੇਲ੍ਹ ਦੇ ਵਿੱਚ ਲੈ ਜਾਂਦੇ ਤਾਂ ਮੈਂ ਸ਼ਾਇਦ ਅਜੇ ਇੰਡੀਆ ਨਾ ਹੁੰਦੀ ਕਿਉਂਕਿ ਉੱਥੇ ਜੇਲ੍ਹਾਂ 'ਚ ਬੜਾ ਬੁਰਾ ਹਾਲ ਆ ਕੁੜੀਆਂ ਦਾ ਬਹੁਤ ਫਸੀਆਂ ਹੋਈਆਂ ਨੇ ਮੇਰੀਆਂ 2-3 ਜਾਣਕਾਰ ਨੇ ਜਿਹੜੀ ਉੱਥੇ ਫਸੀਆਂ ਹੋਈਆਂ ਨੇ ਚਲੋ ਉਹਨਾਂ ਦੀ ਫੈਮਿਲੀ ਉਹਨਾਂ ਲਈ ਲੜ ਰਹੀ ਆ ਹਲੇ ਪਰ ਹਲੇ ਇੱਕ ਮੁੰਡਾ ਵੀ ਫਸਿਆ ਹੋਇਆ ਮੇਰਾ ਜਾਣਕਾਰ ਕੁੜੀਆਂ ਵੀ ਜੇਲ੍ਹ ਦੇ ਵਿੱਚ ਮੈਨੂੰ ਪਤਾ ਕੀ ਕੀ ਮਾਹੌਲ ਆ ਉੱਥੇ ਕਿੰਨਾ ਗੰਦਾ ਮਾਹੌਲ ਆ ਹੈ ਨਾ ਦਲ ਦਲ ਸੀ ਇੱਕ ਗੰਦੀ ਦਲ ਦਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਚਲੋ ਮੈਂ ਆਊਟ ਪਾਸ ਲਵਾ ਕੇ ਉੱਥੇ 1100 ਰੁਪਈਆ ਅੰਬੈਸੀ ਦੀ ਫੀਸ ਤੀ ਉਹ ਦੇ ਕੇ ਥੋੜ੍ਹੇ ਬਹੁਤ ਏਜੰਟ ਨੇ ਖਾ ਲਏ ਹੋਣੇ ਮੈਂ ਇੰਡੀਆ ਆ ਗਈ ਜਦੋਂ ਮੈਂ ਇੰਡੀਆ ਆਈ ਮੈਂ ਕੁਛ ਹੋਰ ਅਸੈਪਟ ਕੀਤਾ ਤੀ ਵੀ ਇੰਡੀਆ ਆ ਕੇ ਮੈਂ ਸਭ ਨੂੰ ਆਪਣੇ ਦੁੱਖ ਦਰਦ ਦੱਸੂੰਗੀ ਆਪਣੀ ਫੈਮਿਲੀ ਨੂੰ ਦੱਸੂੰਗੀ ਪਰ ਮੈਨੂੰ ਨਹੀਂ ਪਤਾ ਤੀ ਕਿ ਉਰੇ ਆ ਕੇ ਮੇਰੇ ਨਾਲ ਕੁਛ ਹੋਰ ਹੋਊਗਾ ਮੈਂ ਇੱਥੇ 2019 ਦੇ ਐਂਡ 'ਚ ਆ ਗਈ 19 ਦੇ ਐਂਡ 'ਚ ਆਉਣ ਤੋਂ ਬਾਅਦ ਮੇਰੇ ਇਨ ਲੋਜ਼ ਫੈਮਿਲੀ ਕੋਲ ਗਈ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਜਾਂਦੇ ਨੂੰ ਇਹ ਦੇਖਿਆ ਵੀ ਇਹ ਲੈ ਕੇ ਕੀ ਆਈ ਆ ਸਾਡੇ ਲਈ ਕੀ ਲੈ ਕੇ ਚਲੋ ਮੈਂ ਜੋ ਵੀ ਲੈ ਕੇ ਗਈ ਉਸ ਤੋਂ ਬਾਅਦ ਉਹਨਾਂ ਦੇ ਮੂੰਹ ਜੇ ਬਣਨੇ ਸ਼ੁਰੂ ਹੋ ਗਏ ਮੇਰੇ ਨਾਲ ਕਿ ਐਵੇਂ ਆ ਟਾਈਮ ਵੇਸਟ ਕਰਦੀ ਫਿਰਦੀ ਆ ਇੱਦਾਂ ਕਰਦੀ ਆ ਉੱਦਾਂ ਕਰਦੀ ਆ ਕਿਉਂਕਿ ਜਿਹੜੇ ਮੇਰੇ ਇਨ ਲੋਜ਼ ਫੈਮਿਲੀ 'ਚ ਜਿਹੜੀ ਮੇਰੀ ਜਠਾਣੀ ਲੱਗਦੀ ਸੀ ਉਹ ਬਹੁਤ ਰਿਚ ਘਰ ਦੀ ਕੁੜੀ ਸੀ ਉਹ ਬੜਾ ਸੋਹਣਾ ਸੱਪਾ ਯੇ ਵੋ ਗੱਡੀ ਗੁੱਡੀ ਲੈ ਕੇ ਆਈ ਸੀ ਦਾਜ ਭਰ ਕੇ ਉਹਨੂੰ ਉਹ ਸਾਰੇ ਚੰਗਾ ਸਮਝਦੇ ਅਤੇ ਮੈਨੂੰ ਬੁਰਾ ਸਮਝਦੇ ਸੀ ਹੈ ਨਾ ਮੇਰੇ ਮੂੰਹ 'ਤੇ ਮੇਰੀ ਤਾਰੀਫ ਕਰ ਦਿੰਦੇ ਸੀ ਪਿੱਠ 'ਚ ਮੇਰੀ ਬੁਰਾਈ ਹੁੰਦੀ ਸੀ ਮੈਨੂੰ ਪਤਾ ਤਾਂ ਲੱਗ ਹੀ ਜਾਂਦਾ ਸੀ ਕਿ ਮੇਰੇ ਨਾਲ ਬੁਰਾ ਹੋ ਰਿਹਾ ਚਲੋ ਸਭ ਨੂੰ ਇੱਕ ਗੱਲ ਸੀ ਵੀ ਹਾਂ ਇਹ ਇੱਕ ਅੱਛੀ ਫੈਮਿਲੀ 'ਚ ਵਿਆਹੀ ਹੋਈ ਇਹਦਾ ਅੱਛਾ ਫਿਊਚਰ ਆ ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਇਹ ਟਾਈਮ ਕਿਵੇਂ ਦਾ ਕੱਟ ਰਹੀ ਆ ਮੈਂ ਦੱਸ ਹੀ ਨਹੀਂ ਰਹੀ ਸੀ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਸੀ ਮੈਨੂੰ ਪਤਾ ਸੀ ਸਭ ਨੇ ਇਹ ਕਹਿਣਾ ਸੀ ਤੂੰ ਆਪ ਲੱਭਿਆ ਜੇ ਮੈਂ ਲੱਭ ਵੀ ਲਿਆ ਸੀ ਤਾਂ ਘੱਟੋ ਘੱਟ ਕਦੇ ਆ ਕੇ ਤਾਂ ਖੜਦੇ ਵੀ ਤੈਨੂੰ ਦੁੱਖ ਤਾਂ ਨਹੀਂ ਕੋਈ ਹੈਗਾ ਅੱਛਾ ਮੈਂ ਕਿਹੜਾ ਕੋਈ ਇੰਟਰਕਾਸਟ ਮੈਰਿਜ ਕਰਾਈ ਸੀ ਮੈਂ ਜੱਟਾਂ ਦੀ ਕੁੜੀ ਸੀ ਜੱਟਾਂ ਦੇ ਮੁੰਡੇ ਨਾਲੇ ਵਿਆਹ ਕਰਾਇਆ ਸੀ ਜੇ ਘਰਦਿਆਂ ਨੇ ਲੱਭਿਆ ਹੁੰਦਾ ਚਲੋ ਮੇਰੀ ਮੰਮੀ ਲਈ ਜਿਵੇਂ ਮੇਰੇ ਨਾਨਕਿਆਂ ਨੇ ਲੱਭਿਆ ਮੇਰੀ ਮਾਂ ਨੂੰ ਕਿਹੜਾ ਪਤਾ ਸੀ ਮੇਰੀ ਜ਼ਿੰਦਗੀ 'ਚ ਇਹ ਕੁਛ ਹੋਣਾ ਹੈ ਨਾ ਪਰ ਮੇਰੀ ਮੰਮੀ ਖੜੀ ਤਾਂ ਰਹੀ ਉੱਥੇ ਉਵੇਂ ਮੇਰਾ ਸੁਭਾਅ ਸੀ ਕਿ ਚਲੋ ਲਾਈਫ 'ਚ ਬਹੁਤ ਕੁਛ ਹੋ ਜਾਂਦਾ ਆਪਣੇ ਸਹੁਰਿਆਂ 'ਚ ਰਹੋ ਕੁਛ ਨਹੀਂ ਹੁੰਦਾ ਪਰ ਨਹੀਂ ਉਹਨਾਂ ਨੇ ਮੈਨੂੰ ਉੱਥੇ ਟਿਕਣ ਨਹੀਂ ਦਿੱਤਾ ਹੈਗਾ ਉਹਨਾਂ ਨੇ ਮੇਰੇ ਨਾਲ ਹੋਰੇ ਤਰ੍ਹਾਂ ਦਾ ਬਿਹੇਵ ਕਰਨਾ ਸ਼ੁਰੂ ਕਰਤਾ ਜਦੋਂ ਉਹਨਾਂ ਨੇ ਮੇਰੇ ਨਾਲ ਉਹ ਗੰਦਾ ਜਿਹਾ ਬਿਹੇਵ ਕਰਨਾ ਸ਼ੁਰੂ ਕਰ ਦਿੱਤਾ ਮੈਂ ਮੇਰੇ ਪੇਕੇ ਆ ਗਈ ਪੇਕੇ ਆਈ ਪੇਕੇ ਜਦੋਂ ਸਭ ਨੂੰ ਇਹ ਸੀ ਕਿ ਬਾਹਰੋਂ ਆਈ ਆ ਪਤਾ ਨਹੀਂ ਕੀ ਕਰਕੇ ਆਈ ਆ ਪਰ ਪਤਾ ਤਾਂ ਹੈਗਾ ਹੀ ਨਹੀਂ ਸੀ ਵੀ ਕੀ ਗੱਲ ਆ ਮੇਰੇ ਕੋਲ ਮੇਰੇ ਸਹੁਰਿਆਂ ਦੀ ਇੱਕ ਚੇਨ ਸੀ ਜਿੱਥੋਂ ਮੇਰਾ ਤਿੜਕ ਹੋਈ ਆ ਅਸਲੀ ਸਹੁਰਿਆਂ ਦੇ ਨਾਲ ਹੈ ਨਾ ਜਦੋਂ ਮੈਂ ਪੇਕੇ ਆਈ ਅਤੇ ਉਹਨਾਂ ਦੀ ਚੇਨ ਮੇਰੇ ਗਲ ਦੇ ਵਿੱਚ ਸੀ ਜਦੋਂ ਮੇਰੇ ਘਰ ਦਾ ਮੈਂ ਮਾਹੌਲ ਦੇਖਿਆ ਕਿ ਮੇਰਾ ਭਰਾ ਨਸ਼ਿਆਂ 'ਚ ਸੀ ਚਿੱਟਾ ਪੀਂਦਾ ਸੀ ਖੂਬ ਚਿੱਟਾ ਪੀ ਰਿਹਾ ਸੀ ਘਰ ਦਾ ਮਾਹੌਲ ਗੰਦਾ ਕਿੱਥੇ ਮੈਂ ਆਪਣੇ ਮੰਮੀ ਉਹਨਾਂ ਕੋਲ ਰੈਸਟ ਲੈਣ ਆਈ ਸੀ ਪਰ ਮੈਨੂੰ ਪਤਾ ਨਹੀਂ ਸੀ ਮੇਰੇ ਘਰ ਦਾ ਮਾਹੌਲ ਐਵੇਂ ਦਾ ਹੋਊਗਾ ਹੈ ਨਾ ਚਾਚੇ ਤਾਏ ਸਾਹਿਬ ਆਪਦੇ ਇੱਕ ਪਾਸੇ ਉਹ ਵੀ ਕੀ ਕਰਨਾ ਉਹਨਾਂ ਨੇ ਆਪਦੀ ਜ਼ਿੰਦਗੀ ਨੂੰ ਬਣਾਉਣਾ ਸੀ ਮੰਮੀ ਹੁਣ ਇਕੱਲੀ ਕੀ ਕਰੇ ਜਦੋਂ ਮੰਮੀ ਦਾ ਮੁੰਡਾ ਹੀ ਨਹੀਂ ਅੱਛਾ ਨਿਕਲਿਆ ਹੈਗਾ ਮੇਰੀ ਇੱਕ ਸਿਸਟਰ ਹੋਰ ਨੇ ਉਹ ਵਿਚਾਰੀ ਆਪਦੀ ਜੌਬ ਕਰਦੀ ਸੀ ਆਪਦੇ ਖਰਚੇ ਚੱਕ ਰਹੀ ਸੀ ਐਮ ਏ ਕਰਦੀ ਸੀ ਉਹ ਹੈ ਨਾ ਚਲੋ ਉਸ ਤੋਂ ਬਾਅਦ ਮੈਨੇ ਆਪਦੇ ਮੰਮੀ ਉਹਨਾਂ ਦਾ ਹਾਲਾਤ ਦੇਖ ਕੇ ਮੈਨੇ ਆਪਦੀ ਚੇਨ ਵੇਚਤੀ ਚੇਨ ਵੇਚ ਕੇ ਮੈਂ ਆਪਦੇ ਘਰ ਦਾ ਕੰਮ ਸੈੱਟ ਕੀਤਾ ਮੈਂ ਕਿਹਾ ਜਦੋਂ ਮੈਂ ਆਪਦੀ ਫੈਮਿਲੀ ਲਈ ਨਹੀਂ ਖੜ ਸਕਦੀ ਮੈਂ ਹੋਰ ਕਿਹਦੇ ਲਈ ਖੜੂੰਗੀ ਵੀ ਚੇਨਾਂ ਤਾਂ ਫਿਰ ਵੀ ਬਣ ਜਾਣਗੀ ਉਹਨਾਂ ਨੇ ਉਹ ਇੱਕ ਚੇਨ ਦੇ ਪਿੱਛੇ ਮੈਨੂੰ ਚੋਰ ਕਿਹਾ ਮੇਰੇ ਨਾਲ ਕਲੇਸ਼ ਕਰੇ ਮੇਰੇ ਸਹੁਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਬਦਨਾਮ ਕੀਤਾ ਈਵਨ ਤੱਕ ਉਹਨਾਂ ਨੇ ਉਹ ਚੇਨ
ਸਹੁਰਿਆਂ ਨੇ ਛੱਡਤਾ ਇੱਕ ਚੇਨ ਪਿੱਛੇ, ਬਲਕਿ ਅੱਜ ਪਰਮਾਤਮਾ ਨੇ ਮੈਨੂੰ ਐਡੀ ਕੁ ਔਕਾਤ ਦਿੱਤੀ ਹੋਈ ਹੈ, ਮੈਂ ਇਹੋ ਜਿਹੀ 10 ਚੇਨਾਂ ਬਣਾ ਲਾਂ। ਉਹ ਚੇਨ ਪਿੱਛੇ ਛੱਡਿਆ, ਉਹਨਾਂ ਨੇ ਇਹ ਨਹੀਂ ਦੇਖਿਆ ਹੈਗਾ ਵੀ ਚੇਨ ਪਿੱਛੇ ਅਸੀਂ ਇੱਕ ਕੁੜੀ ਦਾ ਫਿਊਚਰ ਖਰਾਬ ਕਰਦੇ ਹਾਂ, ਹੈ ਨਾ। ਨਹੀਂ, ਉਹਨਾਂ ਨੇ ਬਸ ਉਹ ਚੇਨ ਦੀ ਗਰਾਰੀ ਡਾਲੀ। ਚੇਨ ਕਿੰਨੀ ਕੁ, 1.5 ਤੋਲੇ ਦੀ ਚੇਨ ਸੀ ਸਾਰੀ ਉਹ, ਹੈ ਨਾ। ਚਲੋ ਜੀ, ਚਲੋ ਛੱਡੋ, ਕੋਈ ਨਾ, ਹੋ ਗਿਆ ਜੋ ਹੋ ਗਿਆ, ਚੰਗੇ ਲਈ ਉਹ ਹੁੰਦਾ ਪਰਮਾਤਮਾ ਜੋ ਵੀ ਕਰਦਾ। ਮੈਨੂੰ ਤਾਂ ਦੁੱਖ ਹੀ ਨਹੀਂ ਹੈਗਾ, ਉਹ ਚੇਨ ਪਿੱਛੇ ਉਹਦੀਆਂ ਭੈਣਾਂ ਲਈ ਮੈਂ ਬੁਰੀ ਹੋ ਗਈ, ਉਹ ਚੇਨ ਪਿੱਛੇ ਉਹਦੇ ਰਿਸ਼ਤੇਦਾਰਾਂ ਲਈ ਬੁਰੀ ਹੋ ਗਈ। ਜਿਹੜੀ ਉਹ ਲੋਕ ਮੇਰੀ ਇੱਜ਼ਤ ਕਰਦੇ ਸੀ, ਮੇਰੇ ਸਹੁਰੇ ਕਰਦੇ ਸੀ, ਉਹ ਚੇਨ ਪਿੱਛੇ ਉਹ ਸਾਰੀ ਇੱਜ਼ਤ ਮਿੱਟੀ ਹੋ ਗਈ। ਕਿਉਂ? ਮੇਰੇ ਪਰਿਵਾਰ 'ਤੇ ਬੁਰਾ ਵਕਤ ਆਇਆ, ਮੈਂ ਚੇਨ ਤਾਂ ਵੇਚੀ, ਆਪਦੀ ਐਸ਼ ਪ੍ਰਸਤੀ ਨੂੰ ਨਹੀਂ ਵੇਚੀ ਹੈਗੀ, ਜਾਂ ਤਾਂ ਮੈਂ ਐਸ਼ ਕਰਦੀ ਹੁੰਦੀ, ਹੈ ਨਾ। ਇੱਕ ਗੱਲ ਹੁੰਦੀ ਹੈ ਕਿ ਆਪਾਂ ਚੇਨ ਵੇਚ ਕੇ ਦੱਸਦੇ ਨਹੀਂ, ਮੈਂ ਕਹਿ ਵੀ ਸਕਦੀ ਸੀ ਗਿਰਗੀ, ਮੈਂ ਤਾਂ ਸੱਚ ਬੋਲ ਪਈ ਮੈਂਟਲ। ਸੱਚ ਜੇ ਜਿਹੜਾ ਬੰਦਾ ਜ਼ਿਆਦਾ ਸੱਚ ਬੋਲਦਾ ਨਾ, ਉਹਦੇ ਨਾਲ ਧੱਕੇ ਹੁੰਦੇ ਨੇ, ਅਤੇ ਉਹ ਧੱਕੇ ਹੁੰਦੇ ਆਏ ਨੇ, ਅਤੇ ਉਹ ਧੱਕੇ ਝੱਲਣੇ ਚਾਹੀਦੇ ਨੇ, ਕਿਉਂਕਿ ਕਦੇ ਨਾ ਕਦੇ ਸੱਚ ਤੁਹਾਡਾ ਸਾਥ ਦਿੰਦਾ। ਇਹ ਭਾਗਵਤ ਗੀਤਾ 'ਚ ਵੀ ਲਿਖਿਆ ਹੋਇਆ ਵੀ ਸੱਚ ਹਮੇਸ਼ਾ ਆਪਦੇ ਨਾਲ ਖੜਿਆ ਰਹਿੰਦਾ ਹੁੰਦਾ, ਡਟਿਆ ਰਹਿੰਦਾ ਹੁੰਦਾ, ਉਹਦੇ ਨਾਲ ਪਰਮਾਤਮਾ ਵੀ ਆਪ ਸਹਾਈ ਹੁੰਦਾ, ਹੈ ਨਾ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਮੈਂ ਆਪਦੇ ਪਿੰਡ ਰਹੀ, ਪਿੰਡ ਦੇਖ ਕੇ ਮਾਹੌਲ ਦੇਖਿਆ, ਮੈਂ ਮੇਰੇ ਘਰ 'ਚ ਰਹਿ ਕੇ ਮੈਂਟਲੀ ਅਪਸੈਟ ਹੋ ਗਈ। ਜੇ ਮੇਰੇ ਡੈਡੀ ਨੇ ਡਰਿੰਕ ਕਰਨੀ ਤਾਂ ਮੇਰੇ ਡੈਡੀ ਨਾਲ ਲੜ ਪੈਣਾ, ਮਾਰਨਾ ਕੁੱਟਣਾ, ਮੈਂ ਡਿਪਰੈਸ਼ਨ 'ਚ ਆਪਦੇ ਭਰਾ ਨੂੰ ਮਾਰਨਾ ਕੁੱਟਣਾ। ਇੱਕ ਵਾਰ ਮੇਰੇ ਡੈਡੀ ਨੂੰ ਮੈਂ ਬਹੁਤ ਮਾਰਿਆ, ਮੇਰੇ ਅੱਜ ਵੀ ਉਹ ਗੱਲ ਯਾਦ ਆ। ਉਹਨਾਂ ਦੀ ਅੱਖ 'ਤੇ ਕਾਫੀ ਸੱਟ ਵੱਜੀ, ਮਤਲਬ ਮੈਂ ਇੰਨੀ ਅਪਸੈਟ ਹੋ ਗਈ, ਮੈਂਟਲੀ ਹੋ ਗਈ, ਮੈਨੂੰ ਕੁਛ ਵੀ ਪਤਾ ਨਹੀਂ ਰਿਹਾ ਹੈਗਾ ਕੀ ਹੋ ਰਿਹਾ ਕੀ ਨਾ। ਚਲੋ, ਜਿਹੜੀ ਮੇਰੀ ਫਰੈਂਡ ਮਲੇਸ਼ੀਆ ਗਈ ਹੋਈ ਸੀ ਉਹ ਵਾਪਸ ਆ, ਸਮਝ ਨਹੀਂ ਮਤਲਬ ਇੰਨੀ ਰਹਿੰਦੀ ਸੀਗੀ ਕਿ ਇਹ ਮੇਰਾ ਮੇਰੇ ਪਿਓ ਆ ਮੇਰਾ, ਮੈਂ ਤਾਂ ਹੱਥ ਨਹੀਂ ਚੱਕਣਾ ਆ। ਸਮਝ ਐਵੇਂ ਸੀ ਕਿ ਮੈਂ ਤੋਂ ਮਾਹੌਲ ਨਹੀਂ ਚੱਲੇ ਜਾ ਰਿਹਾ ਸੀ, ਕਿਉਂਕਿ ਮੈਂ ਪਿੱਛੋਂ ਡਿਪਰੈਸ਼ਨ 'ਚੋਂ ਆਈ ਸੀ। ਅੱਗੇ ਆ ਕੇ ਮੇਰਾ ਭਰਾ ਨਸ਼ੇ ਕਰ ਰਿਹਾ, ਘਰ 'ਚ ਹਾਲਾਤ ਗੰਦੇ ਹੋਏ ਪਏ ਨੇ, ਗਰੀਬੀ, ਮਤਲਬ ਉਹ ਚੀਜ਼ਾਂ ਮੈਂ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ ਵੀ ਕੀ ਆ ਸਾਡੇ ਨਾਲ, ਕੀ ਚੱਲ ਰਿਹਾ, ਇਹੋ ਜਿਹੀ ਸਾਡੇ ਤੋਂ ਕੀ ਗਲਤੀ ਹੋ ਗਈ, ਕੀ ਹੋ ਗਿਆ ਸਾਡੇ ਤੋਂ। ਅਤੇ ਜਿਹੜੀ ਮੇਰੀ ਫਰੈਂਡ ਸੀ ਉਹ ਮਹੰਤ, ਉਹ ਮੈਨੂੰ ਮਿਲ ਗਈ, ਉਹਨੇ ਮੈਨੂੰ ਬੜੇ ਪਿਆਰ ਨਾਲ ਰੱਖਿਆ। ਚਲੋ, ਲੋਕਡਾਊਨ ਦਾ ਟਾਈਮ ਸੀ, ਮਤਲਬ ਵੀ ਅਸੀਂ ਦੋਨੇ ਜਾਣੀਆਂ ਵਧੀਆ ਇਕੱਠੀਆਂ ਰਹਿ ਰਹੀਆਂ ਸੀ, ਸਾਡਾ ਬੜਾ ਪਿਆਰ ਸੀ ਦੋਨਾਂ ਦਾ ਆਪਸ 'ਚ। ਚਲੋ, ਉਹਨੇ ਮੇਰੇ ਕਾਫੀ ਦੁੱਖ ਤਕਲੀਫਾਂ ਨੂੰ ਸੁਣਿਆ, ਹੈ ਨਾ, ਅਤੇ ਉਹਨੇ ਹੌਲੀ ਹੌਲੀ ਚਲੋ ਮੇਰੇ ਦੁੱਖਾਂ ਨੂੰ ਦੂਰ ਕਰਨਾ ਸ਼ੁਰੂ ਕਰ ਦਿੱਤਾ ਵੀ ਕੋਈ ਨਾ, ਲਾਈਫ 'ਚ ਅੱਗੇ ਵਧਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਚਲੋ, ਮੈਂ ਉਹਨਾਂ 'ਚ ਰਹਿਣਾ ਆਉਣਾ ਜਾਣਾ ਸ਼ੁਰੂ ਕਰ ਦਿੱਤਾ। ਚਲੋ, ਲੋਕਡਾਊਨ ਸ਼ੁਰੂ ਹੋਇਆ, ਮੈਨੂੰ ਫੋਨ ਆਇਆ ਕਿ ਮੇਰੇ ਨਾਨਾ ਜੀ ਬਿਮਾਰ ਨੇ, ਮੈਂ ਨਾਨਕੇ ਚੱਲ ਗਈ। ਮੇਰੇ ਨਾਨਾ ਜੀ ਦੀ ਡੈਥ ਹੋ ਗਈ। ਜਦੋਂ ਮੇਰੇ ਨਾਨਾ ਜੀ ਦੀ ਡੈਥ ਹੋਈ, ਮੈਨੂੰ ਟੈਨਸ਼ਨ ਹੋ ਗਈ ਵੀ ਚਲੋ ਪਹਿਲਾਂ ਮੇਰੇ ਨਾਨੀ ਪੂਰੇ ਹੋ ਗਏ, ਹੁਣ ਨਾਨਾ ਜੀ ਪੂਰੇ ਹੋ ਗਏ। ਮੈਂ ਨਾਨਕੇ ਗਈ, ਮੈਂ ਦੇਖਿਆ ਰਾਤ ਨੂੰ ਉਹਨਾਂ ਦੀ ਤਕਰੀਬਨ 8:15-9 ਵਜੇ ਡੈਥ ਹੋਈ ਹੈ, ਸ਼ਾਇਦ ਇੰਨਾ ਕੁ ਟਾਈਮ ਸੀ, ਗਰਮੀਆਂ ਦਾ ਟਾਈਮ ਸੀ ਉਸ ਟਾਈਮ, ਮਈ ਜੂਨ ਦਾ, ਅਤੇ ਸਾਰੇ ਸੋ ਗਏ, ਮੈਂ ਇਕੱਲੀ ਮੇਰੇ ਨਾਨਾ ਜੀ ਕੋਲ ਬੈਠੀ ਸੀ, ਅਤੇ ਸਾਰੇ ਡਿਸਟਰਬ ਨਹੀਂ ਹੋਣਾ ਚਾਹੁੰਦੇ ਸੀ ਜਦੋਂ ਮੈਂ ਰੋ ਰਹੀ ਸੀ। ਉਹ ਮਤਲਬ ਉਹਦਾ ਦਵਾਈ ਖਾ ਕੇ ਸਾਰੇ ਸੋ ਗਏ ਕਿ ਸਵੇਰੇ ਭਾਈ ਰਿਸ਼ਤੇਦਾਰ ਆਉਣਗੇ, ਇਹ ਹੋਊਗਾ। ਮੈਨੂੰ ਕਹਿੰਦੇ ਤੂੰ ਵੀ ਸੋ ਜਾ, ਮੈਂ ਕਿਹਾ ਮੈਂ ਨਹੀਂ ਸੋਣਾ, ਤੁਸੀਂ ਸੋ ਜਾਓ। ਮੈਂ ਉਹ ਲਾਸ਼ ਨਾਨਾ ਜੀ ਦੀ ਜਦੋਂ ਪਈ ਸੀ, ਮੈਂ ਕੋਲ ਬੈਠੀ ਦੇਖੀ ਗਈ ਵੀ ਇਹ ਬੰਦੇ ਨੇ ਸਾਰੀ ਉਮਰ ਇਹਨਾਂ ਲਈ ਕਮਾਇਆ, ਇਹਨਾਂ ਨੂੰ ਦਿੱਤਾ, ਜਿਨ੍ਹਾਂ ਨੂੰ ਇਹ ਕਮਾ ਕੇ ਦੇ ਕੇ ਗਿਆ, ਉਹ ਇਹਦੇ ਕੋਲ 2 ਘੰਟੇ ਨਹੀਂ ਬੈਠੇ ਹੈਗੇ। ਚਲੋ, ਮੈਨੂੰ ਮੋਹ ਪਿਆਰ 'ਤੇ ਮੈਂ ਬੈਠੀ, ਮੈਂ ਉਹਨਾਂ ਦਾ ਹੱਥ ਫੜ ਲਿਆ, ਡੈੱਡ ਬੋਡੀ ਦਾ ਹੱਥ ਫੜ ਕੇ ਮੈਂ ਰੋਈ ਗਈ ਰੋਈ ਗਈ ਰੋਈ ਗਈ। ਉਹ ਚੀਜ਼ ਵੀ ਮੇਰੇ ਅੰਦਰ ਇੱਕ ਡਿਪਰੈਸ਼ਨ ਵਾਂਗ ਹੋ ਗਈ, ਡਿਪਰੈਸ਼ਨ ਵਾਂਗ ਹੋਈ ਹੋਈ। ਚਲੋ, 2-3 ਦਿਨਾਂ 'ਚ ਉਹਨਾਂ ਦਾ ਭੋਗ ਵੀ ਪਾਤਾ, ਸਾਰਾ ਕੁਛ ਹੋ ਗਿਆ। ਮਰੇ ਬੰਦੇ ਨੂੰ ਕੌਣ ਇੰਨਾ ਟਾਈਮ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਿਹੋ ਜਿਹਾ ਕਲ ਯੁੱਗ ਚੱਲ ਰਿਹਾ, ਮਰੇ ਮੁਰੇ ਨੂੰ ਕੋਈ ਨਹੀਂ ਪੁੱਛਦਾ ਹੈਗਾ, ਹੈ ਨਾ। ਉਸ ਤੋਂ ਬਾਅਦ ਮੈਂ ਆਪਦੇ ਨਾਨਕੇ ਤੋਂ ਆ ਗਈ, ਉਹਨਾਂ ਨੇ ਮੈਨੂੰ ਕਿਹਾ ਤੂੰ ਰਹਿ ਜਾ, ਮੰਮੀ ਨੇ ਕਿਹਾ, ਮੈਂ ਕਹਿੰਦੀ ਮੈਂ ਪਟਿਆਲੇ ਆ ਗਈ। ਪਟਿਆਲੇ ਆਉਣ ਤੋਂ ਬਾਅਦ ਚਲੋ ਜੀ, ਮੈਂ ਥੋੜ੍ਹਾ ਟੈਨਸ਼ਨਾਂ ਦੇ ਵਿੱਚ ਰਹੀ, ਚਲੋ ਇੰਨਾ ਕੁ ਸੀ ਕਿ ਹਾਂ ਮੇਰੀ ਲਾਈਫ ਥੋੜ੍ਹੀ ਥੋੜ੍ਹੀ ਸੈੱਟ ਹੋਣੀ ਸ਼ੁਰੂ ਹੋ ਗਈ। ਸ਼ੁਰੂ ਹੋਈ ਹੋਈ ਮੈਨੂੰ ਇੱਕ ਹੋਰ ਮਹੰਤ ਮਿਲ ਗਏ, ਕਿਰਨ ਮਹੰਤ ਦਿੜਬੇ ਦੇ, ਉਹਨਾਂ ਨੇ ਮੈਨੂੰ ਆਪਦੇ ਕੋਲ ਰੱਖਿਆ, ਪਿਆਰ ਨਾਲ ਰੱਖਦੇ ਸੀ, ਮੇਰਾ ਖਰਚਾ ਪੱਤਾ ਕੀ ਹੋਰ ਕੀ, ਮਤਲਬ ਕਿੰਨਰ ਸਮਾਜ ਨੇ ਮੈਨੂੰ ਸੰਭਾਲਿਆ। ਜਿਵੇਂ ਲੋਕ ਕਹਿੰਦੇ ਨੇ ਨਾ ਕਿੰਨਰ ਸਮਾਜ ਕੀ, ਬਹੁਤ ਕੁਛ ਕਰ ਸਕਦਾ ਜੇ ਉਹ ਕਰਨ 'ਤੇ ਆਵੇ, ਬਹੁਤ ਅੱਛੇ ਹੁੰਦੇ ਨੇ ਕਿੰਨਰ ਸਮਾਜ ਦੇ ਵੀ ਲੋਕ। ਚਲੋ, ਉਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਰੱਖਿਆ, ਚਲੋ ਪਿਆਰ ਨਾਲ ਰੱਖਿਆ ਹੋਇਆ, ਮੈਂ ਆਪਦਾ ਉਹਨਾਂ ਦੇ ਕੋਲੋਂ ਹੀ ਕੰਮ 'ਤੇ ਚਲ ਜਾਣਾ ਜਿੱਥੇ ਜਾਣਾ। ਉਸ ਤੋਂ ਬਾਅਦ ਮੈਨੂੰ ਮੋਹਾਲੀ ਕੰਮ ਆ ਗਿਆ, ਮੈਂ ਮੋਹਾਲੀ ਚੱਲ ਗਈ। ਉਹਨਾਂ ਦੇ ਨਾਲ ਰਹਿੰਦੇ ਹੁੰਦੇ ਸੀਗੇ, ਮਤਲਬ ਉਹਨਾਂ ਦੇ ਡੇਰੇ 'ਚ ਰਹਿੰਦੇ ਸੀ, ਡੇਰੇ ਦੇ ਵਿੱਚ ਹੀ ਰਹਿੰਦੀ ਸੀ, ਰਹਿਣ ਲੱਗ ਗਈ ਸੀ, ਮਤਲਬ ਉਹਨਾਂ ਨੇ ਮੈਂ ਆਪਣਾ ਬਣਾ ਲਿਆ ਸੀ ਵੀ ਇਹ ਮੇਰਾ ਆਪਣਾ ਪਰਿਵਾਰ ਆ, ਫੈਮਲੀ ਆ, ਫੈਮਲੀ ਵਾਂਗ ਰਹਿਣ ਲੱਗ ਗਏ ਸੀ ਅਸੀਂ ਦੋਨੇ ਭੈਣਾਂ ਭੈਣਾਂ ਬਣ ਗਈ ਆਪਸ ਦੇ ਵਿੱਚ, ਸਾਨੂੰ ਕਿਸੇ ਦਾ ਕੋਈ ਮਤਲਬ ਨਹੀਂ ਸੀ। ਉਹਨਾਂ ਦੀ ਫੈਮਲੀ ਵੀ ਉਹਨਾਂ ਕੋਲ ਰਹਿ ਰਹੀ ਸੀ, ਉਹਨਾਂ ਦੇ ਮੰਮੀ ਪਾਪਾ। ਚਲੋ, ਉਸ ਤੋਂ ਬਾਅਦ ਮੈਂ ਜਦੋਂ ਮੋਹਾਲੀ ਆਈ, ਮੋਹਾਲੀ ਆਉਣ ਤੋਂ ਬਾਅਦ ਕਿਰਨਾਂ ਦੀ ਡੈਥ ਹੋ ਗਈ, ਮਰਡਰ ਹੋ ਗਿਆ ਸੀ ਉਹਨਾਂ ਦਾ, ਪਤਾ ਨਹੀਂ ਕਿਹਨੇ ਕੀਤਾ ਕਿਹਨੇ ਨਹੀਂ, ਉਹ ਤਾਂ ਖੁਦਾ ਨੂੰ ਪਤਾ।
ਚਲੋ ਮਰਡਰ ਹੋਇਆ ਮੈਨੂੰ 10 ਤਰੀਕ ਨੂੰ ਫੋਨ ਆ ਗਿਆ ਕਿ ਕਿਰਨਾ ਦਾ ਮਰਡਰ ਹੋ ਗਿਆ ਚਲੋ ਮੈਂ ਉੱਥੇ ਗਈ ਉੱਥੇ ਜਾ ਕੇ ਦੇਖਿਆ ਸਾਰਾ ਕੁਝ ਖਤਮ ਹੀ ਸੀ ਇੱਕ ਤਰ੍ਹਾਂ ਦਾ ਚਲੋ ਉਹ ਵੀ ਡਿਪਰੈਸ਼ਨ ਹੋ ਗਿਆ ਮੈਨੂੰ ਵੀ ਮੇਰੀ ਲਾਈਫ 'ਚ ਕੀ ਕੁਝ ਹੁੰਦਾ ਜਾ ਰਿਹਾ ਜੋ ਜੋ ਮੇਰੇ ਕਲੋਜ਼ ਹੁੰਦਾ ਜਾ ਰਿਹਾ ਸੀ ਉਹਨਾਂ ਦੀ ਉਹ ਡੈਥ ਹੁੰਦੀ ਜਾ ਰਹੀ ਸੀ ਟੈਨਸ਼ਨਾਂ ਹੋਣ ਲੱਗ ਗਈਆਂ ਵੱਧ ਗਈਆਂ ਉਸ ਤੋਂ ਬਾਅਦ ਮੈਂ ਇਕੱਲੀ ਹੋਈ ਇਕੱਲੀ ਹੋਣ ਤੋਂ ਬਾਅਦ ਮੈਨੂੰ ਇੱਕ ਫਕੀਰ ਮਿਲੇ ਅਸਰਪੁਰ ਚੁਪਕੀ ਪਿੰਡ ਦੇ ਬੇਬੇ ਜੀ ਸੀ ਉਹ ਬਾਬਾ ਜੀ ਚਲੋ ਜਿਵੇਂ ਸਾਈਂ ਲੋਕ ਦਰਬਾਰ 'ਤੇ ਹੁੰਦੇ ਨੇ ਐਵੇਂ ਮੈਨੂੰ ਫਕੀਰ ਮਿਲੇ ਚਲੋ ਮੈਂ ਉਹਨਾਂ ਕੋਲ ਆਉਣਾ ਜਾਣਾ ਸ਼ੁਰੂ ਕਰਤਾ ਉਹਨਾਂ ਨੇ ਮੇਰੇ ਕਈ ਰਾਹ ਖੋਲ੍ਹੇ ਕਿ ਸੁਖੀ ਤੋਂ ਐਵੇਂ ਕਰਿਆ ਕਰ ਐਵੇਂ ਕਰਿਆ ਕਰ ਉਹਨਾਂ ਨੇ ਮੇਰੀ ਲਾਈਫ ਬਾਰੇ ਮੈਂ ਦੱਸਿਆ ਚਲੋ ਉਹਨਾਂ ਨੇ ਮੈਨੂੰ ਕਿਹਾ ਤੂੰ ਅੱਗੇ ਵੱਧ ਤੂੰ ਕੁਛ ਨਾ ਕੋਈ ਚਲੋ ਮੈਂ ਕੰਮ ਕਰਦੀ ਰਹਿਣਾ ਚਲੋ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਉਹਨਾਂ ਦੀ ਵੀ ਡੈਥ ਹੋ ਗਈ ਉਹਨਾਂ ਦੀ ਵੀ ਡੈਥ ਹੋਈ ਉਹ ਵੀ ਧੱਕਾ ਲੱਗ ਗਿਆ ਮੈਨੂੰ ਕਿ ਮੇਰੀ ਜ਼ਿੰਦਗੀ 'ਚੋਂ ਸਾਰੇ ਇਨਸਾਨ ਚੰਗੇ ਜਾ ਰਹੇ ਨੇ ਇੰਨੀਆਂ ਡੈਥਾਂ ਇੰਨਾ ਕੁਛ ਹੋਣਾ ਧੱਕੇ 'ਤੇ ਧੱਕਾ ਝੱਲੀ ਜਾਣਾ ਚਲੋ ਝੱਲਣ ਤੋਂ ਬਾਅਦ ਮੈਨੂੰ ਇੱਕ ਦਰਬਾਰ ਮਿਲਿਆ ਬਾਕਰਪੁਰ ਸਾਈਂ ਸੁਰਿੰਦਰ ਸ਼ਾਹ ਜੀ ਦਾ ਦਰਬਾਰ ਆ ਮੋਹਾਲੀ ਦੇ ਵਿੱਚ ਚਲੋ ਮੈਂ ਉੱਥੇ ਜਾਣਾ ਸ਼ੁਰੂ ਕਰ ਦਿੱਤਾ ਅੱਜ ਤੱਕ ਮਤਲਬ ਜਿਸ ਦਿਨ ਦੀ ਗਈ ਹਾਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੇਰੇ ਨਾਲ ਸਾਰਾ ਕੁਛ ਅੱਛਾ ਹੀ ਹੋ ਰਿਹਾ ਕਦੇ ਬੁਰਾ ਨਹੀਂ ਹੋਇਆ ਹੁਣ ਪਰ ਇਹ ਆ ਲਾਈਫ ਦੇ ਵਿੱਚ ਬੜਾ ਕੁਛ ਹੋਇਆ ਮੇਰੀ ਇੱਕ ਫਰੈਂਡ ਆ ਅਮਨ ਇੱਥੇ ਦੀ ਆ ਲਹਿਰੇ ਗਾਗੇ ਦੀ ਕੁੜੀ ਆ ਅਮਨ ਸਿੱਧੂ ਨਾਮ ਅਸੀਂ ਬਹੁਤ ਕਲੋਜ਼ ਫਰੈਂਡ ਆ ਇਸ ਟਾਈਮ ਮੇਰੀ ਉਹੀ ਫਰੈਂਡ ਆ ਖਾਸ ਆ ਮੇਰੀ ਭੈਣ ਆ ਸਮਝ ਲਓ ਮੇਰੀ ਤੀਜੀ ਭੈਣ ਆ ਉਹ ਜਦੋਂ ਉਹਦੇ ਪਾਪਾ ਦੀ ਡੈਥ ਹੋਈ ਆ ਉਦੋਂ ਵੀ ਮੈਂ ਉਹਨਾਂ ਕੋਲ ਗਈ ਉਹਦੀ ਫੈਮਿਲੀ ਨੂੰ ਮੈਂ ਮੰਮੀ ਪਾਪਾ ਕਹਿੰਦੀ ਸੀ ਚਲੋ ਉਹ ਵੀ ਮੇਰੇ 'ਤੇ ਇੱਕ ਟੈਨਸ਼ਨ ਹੋਈ ਪਿੱਛੇ ਜੇ ਡੈਥ ਹੋਈ ਆ ਅਤੇ ਮੈਂ ਉੱਥੇ ਜਾ ਕੇ ਵੀ ਇੱਕ ਮਾਹੌਲ ਦੇਖਿਆ ਉਹਦੇ ਵੀ ਇੰਨੀ ਫੈਮਿਲੀ ਨੇ ਕਿਸੇ ਨੇ ਸਾਥ ਨਾ ਦਿੱਤਾ ਉਹ ਕੁੜੀ ਦਾ ਕੋਈ ਭਰਾ ਨਹੀਂ ਹੈਗਾ ਉਹ ਕੁੜੀ ਦਾ ਮੈਂ ਭਾਈ ਬਣ ਕੇ ਵੀ ਉਹਦੇ ਨਾਲ ਖੜ ਜਾਂਦੀ ਹਾਂ ਮਤਲਬ ਉਹਨੇ ਵੀ ਆਪਣੀ ਜ਼ਿੰਦਗੀ 'ਚ ਬੜੇ ਦੁੱਖ ਦੇਖੇ ਨੇ ਚਲੋ ਹੁਣ ਤਾਂ ਉਹਦੇ ਪਾਪਾ ਪੁਲਿਸ 'ਚ ਸੀ ਉਹਨੂੰ ਉਹਦੇ ਪਾਪਾ ਲਈ ਜੋਬ ਮਿਲ ਜਾਣੀ ਚਲੋ ਅੱਗੇ ਇਨਸਾਨ ਵੱਧਦਾ ਹੈ ਨਾ ਪਰ ਮੈਂ ਸਾਰੇ ਕਿਤੇ ਦੇਖਿਆ ਵੀ ਕੋਈ ਇਨਸਾਨ ਕਿਸੇ ਨਾਲ ਕਦੇ ਵੀ ਖੜ ਨਹੀਂ ਸਕਦਾ ਹੈਗਾ ਨਾ ਮੇਰੇ ਸਹੁਰੇ ਖੜ੍ਹੇ ਨਾ ਮੇਰੇ ਪੇਕੇ ਖੜ੍ਹਦੇ ਕੀ ਉਹ ਤਾਂ ਵਿਚਾਰੇ ਰੱਬ ਨੇ ਉਹ ਕੀਤੇ ਹੋਏ ਸੀ ਜੇ ਮੇਰੇ ਪਰਿਵਾਰ ਦੇ ਵਿੱਚ ਮੇਰੇ ਸਾਰੇ ਘਰ ਦੇ ਵਿੱਚ ਪੇਕੇ ਪਰਿਵਾਰ 'ਚ ਸਭ ਕੁਛ ਹੁੰਦਾ ਮੈਂ 20 ਤੋਂ 25 ਲੱਖ ਲਾ ਕੇ ਵਿਆਹ ਹੀ ਹੁੰਦੀ ਫਿਰ ਮੇਰੀ ਲਾਈਫ ਸੈੱਟ ਸੀ ਟੋਟਲੀ ਸੈੱਟ ਹੁੰਦੀ ਹੈ ਜਿਹੜੀਆਂ ਕੁੜੀਆਂ ਕਾਫੀ ਪੈਸਿਆਂ ਨਾਲ ਵਿਆਹੀਆਂ ਜਾਂਦੀਆਂ ਨੇ ਹੈ ਨਾ ਮੇਰੇ ਘਰਦਿਆਂ ਨੇ ਵਿਚਾਰਿਆਂ ਨੇ ਜਿਵੇਂ ਹੈਗਾ ਸੀ ਉਵੇਂ ਕਰਤਾ ਮੇਰੇ ਸਹੁਰਿਆਂ ਤੋਂ ਮੈਂ ਅਲੱਗ ਹੋਈ ਮੈਂ ਉਹਨਾਂ 'ਤੇ ਕੋਈ ਵੀ ਕੇਸ ਨਹੀਂ ਪਾਇਆ ਇਹ ਤਾਂ ਮੇਰੀ ਮੈਂਟੈਲਿਟੀ ਸੀ ਪਾਉਣ ਨੂੰ ਮੈਂ ਪਾ ਵੀ ਸਕਦੀ ਸੀ ਮੈਂ ਛੱਡਤਾ ਮੈਂ ਕਿਹਾ ਛੱਡ ਯਾਰ ਇਹਨਾਂ ਨੇ ਮੈਨੂੰ ਕੀ ਦੇਣਾ ਜਦੋਂ ਮੈਨੂੰ ਆਪਣੇ ਘਰ 'ਚ ਵਸਾ ਕੇ ਦਿੱਤਾ ਇਹ ਮੈਨੂੰ ਬਾਅਦ 'ਚੋਂ ਵੀ ਕੀ ਦੇਣਗੇ ਹੈ ਨਾ ਮੈਨੂੰ ਲੋਕਾਂ ਦੇ ਕਮੈਂਟ ਆਉਂਦੇ ਨੇ ਵਿਊ ਆਉਂਦੇ ਨੇ ਮੇਰੇ ਇੰਸਟਾਗ੍ਰਾਮ 'ਤੇ ਅਤੇ ਜਿੱਦਾਂ ਮੈਂ ਵੀਡੀਓ ਪੋਸਟ ਕਰਦੀ ਹਾਂ ਪੋਸਟ ਪਾਉਣੀ ਆ ਤਾਂ ਮੈਨੂੰ ਹਲੇ ਵੀ ਨੈਗੇਟਿਵ ਕਮੈਂਟ ਆਉਂਦੇ ਨੇ ਜੇ ਤੂੰ ਆਪਣੇ ਮੰਮੀ ਘਰੇ ਟਿੱਕੇ ਬੈਠੀ ਰਹਿੰਦੀ ਤੂੰ ਫਿਰਦੀ ਰਹਿਣੀ ਆ ਤਾਂ ਹੀ ਤੇਰੇ ਨਾਲ ਇੰਨਾ ਕੁਛ ਹੋ ਗਿਆ ਮੇਰੀਆਂ ਮਜਬੂਰੀਆਂ ਨੇ ਮੈਨੂੰ ਤੋਰਿਆ ਫੇਰਿਆ ਤਾਂ ਮੈਂ ਫਿਰੀ ਕਿਹਨੂੰ ਸ਼ੌਂਕ ਹੁੰਦਾ ਆਪਣਾ ਘਰ ਬਾਰ ਛੱਡ ਕੇ ਜਾਣ ਦਾ ਨਾ ਮੈਂ ਗਰਮੀ ਦੇਖੀ ਨਾ ਮੈਂ ਸਰਦੀ ਦੇਖੀ ਨਾ ਮੈਂ ਕਿਸੇ ਦਾ ਉਹ ਦੇਖਿਆ ਨਾ ਮੈਂ ਆਪਣਾ ਸਟੇਟਸ ਦੇਖਿਆ ਕਿ ਮੇਰਾ ਸਟੇਟਸ ਕੀ ਆ ਕਈ ਲੋਕ ਮੈਨੂੰ ਪਾਗਲ ਕਹਿੰਦੇ ਨੇ ਮੈਂਟਲ ਕਹਿੰਦੇ ਨੇ ਕਿਉਂਕਿ ਮੈਂ ਹੁਣ ਤੱਕ ਮੈਂਟਲ ਵਾਲੀ ਮੈਡੀਸਨ ਖਾ ਰਹੀ ਹਾਂ ਅਤੇ ਇਹ ਚੀਜ਼ ਮੈਂ ਝੱਲ ਵੀ ਰਹੀ ਹਾਂ ਇਹ ਦੁੱਖ ਮੈਂ ਝੱਲ ਰਹੀ ਹਾਂ ਨਾ ਜੇ ਮੈਂ ਇੰਨੀਆਂ ਚੀਜ਼ਾਂ ਦੇ ਬਾਵਜੂਦ ਦੁੱਖ ਝੱਲ ਕੇ ਵੀ ਖੁਸ਼ ਹਾਂ ਮੈਂ ਮੈਂਟਲ ਵੀ ਖੁਸ਼ ਹਾਂ ਮੈਂ ਖੁਸ਼ ਹਾਂ ਮਤਲਬ ਮੇਰੇ ਰਿਸ਼ਤੇਦਾਰ ਮੈਨੂੰ ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ ਉਹ ਵੀ ਮੈਂ ਝੱਲਦੀ ਹਾਂ ਮਤਲਬ ਕੋਈ ਮੈਨੂੰ ਇਹ ਕਹਿ ਦਿੰਦਾ ਕਿ ਇਹਨੇ ਦੇਖੋ ਹੁਣ ਤੱਕ ਕੀ ਖੱਟਿਆ ਸਾਰੀ ਉਮਰ 'ਚ ਕੀ ਖੱਟਿਆ ਮਤਲਬ ਸਭ ਨੂੰ ਇਹ ਸੀ ਕਿ ਸਾਡੇ ਅੱਗੇ ਆ ਕੇ ਰੋਵੇ ਮੈਂ ਉਹਨਾਂ ਅੱਗੇ ਰੋਈ ਨਹੀਂ ਮਤਲਬ ਆਪਣੀ ਭੀਖ ਜੀ ਨਹੀਂ ਮੰਗੀ ਕਿ ਮੇਰੀ ਜ਼ਿੰਦਗੀ ਬਣਾ ਦਿਉ ਮੈਂ ਆਪਣੀ ਜ਼ਿੰਦਗੀ ਆਪ ਬਣਾਈ ਜੇ ਮੈਂ ਉਹਨਾਂ ਅੱਗੇ ਭੀਖ ਮੰਗ ਲੈਂਦੀ ਕਿ ਫਿਰ ਕਿਹੜਾ ਬਣਾ ਦੇਣੀ ਸੀ ਭੀਖ ਮੰਗਣ ਵਾਲੇ ਤੋਂ ਮੰਗੀ ਸੀ ਉਹਨਾਂ ਨੇ ਕਿਹੜਾ ਬਣਾਤੀ ਸਟਾਰਟਿੰਗ ਦੇ ਵਿੱਚ ਮੰਗੀ ਸਹੁਰਿਆਂ ਤੋਂ ਮੰਗੀ ਫਿਰ ਕਿਹੜਾ ਜ਼ਿੰਦਗੀ ਬਣ ਗਈ ਬਣਾਉਣੀ ਤਾਂ ਆਪੇ ਸੀ ਆਪਦਾ ਸਿਰ ਤਾਂ ਆਪੇ ਗੁੰਦਣਾ ਪੈਂਦਾ ਬਗਾਨਾ ਤਾਂ ਕੇ ਗੁੰਦੂਗਾ ਨਹੀਂ ਹੈ ਨਾ ਉਸ ਤੋਂ ਬਾਅਦ ਕੀ ਹੋਇਆ ਹੁਣ ਜਿਵੇਂ ਮੇਰੀ ਲਾਈਫ ਚੱਲ ਰਹੀ ਆ ਚਲੋ ਸਟ੍ਰੈਸ ਤਾਂ ਹੁਣ ਵੀ ਆ ਜ਼ਿੰਦਗੀ 'ਚ ਕਿਉਂਕਿ ਜ਼ਿੰਦਗੀ ਐਡੀ ਵੱਡੀ ਆ ਇਕੱਲੇ ਬੰਦੇ ਨੇ ਡਿਸੀਜਨ ਲੈ ਲੈਣਾ ਵੀ ਪੂਰੀ ਜ਼ਿੰਦਗੀ ਇਕੱਲੀ ਕੱਢਣੀ ਆ ਚਲੋ ਜੇ ਕੋਈ ਮੈਨੂੰ ਇੰਨੀਆਂ ਗੱਲਾਂ ਦੇ ਬਾਵਜੂਦ ਮੈਨੂੰ ਕੋਈ ਅਸੈਪਟ ਕਰੂਗਾ ਮੇਰੇ ਅਕੋਰਡਿੰਗ ਤਾਂ ਉਹ ਰੱਬ ਹੋਊਗਾ ਵੀ ਹਾਂ ਭਾਈ ਮੇਰੀ ਇੰਨੀਆਂ ਗੱਲਾਂ ਨੂੰ ਅਸੈਪਟ ਕਰ ਲਿਆ ਪਰ ਮੈਨੂੰ ਕਿਤੇ ਨਾ ਕਿਤੇ ਡਰ ਰਹਿੰਦਾ ਕਿ ਨਹੀਂ ਇੰਨਾ ਕੁਛ ਹੋ ਗਿਆ ਹੁਣ ਅੱਗੇ ਕਾਹਨੂੰ ਸੋਚਣਾ ਵੀ ਜ਼ਿੰਦਗੀ 'ਚ ਕੋਈ ਮੁੰਡਾ ਆਵੇ ਜਾਂ ਕੀ ਆਵੇ ਬਸ ਜਿਵੇਂ ਦੀ ਨਿਕਲ ਰਹੀ ਹੈ ਕੱਟ ਰਹੀ ਹਾਂ ਆਪਦਾ ਕੰਮ ਕਰਦੀ ਹਾਂ ਜੋ ਵੀ ਕਰਦੀ ਹਾਂ ਆਪਦਾ ਟਾਈਮ ਕੱਢ ਰਹੀ ਹਾਂ ਮੈਂ ਹੈ ਨਾ ਪਰ ਮੈਂ ਮੇਰੀ ਇੱਕ ਜ਼ਿੰਦਗੀ 'ਚ ਹਿੰਡ ਆ ਕਿ ਮੈਂ ਆਸਟ੍ਰੇਲੀਆ ਜਾਣਾ ਉਹ ਹਿੰਡ ਮੈਂ ਪੈਦਾ ਕਰ ਲਈ ਅਤੇ ਉਹ ਮੈਂ ਜਲਦੀ ਜਾਊਂਗੀ ਉਹ ਮੈਂ ਉੱਥੇ ਕੋਈ ਵਰਕ ਕਰਨ ਨਹੀਂ ਜਾਣਾ ਘੁੰਮਣ ਜਾਣਾ ਬਸ ਵੀ ਇਹ ਆਸਟ੍ਰੇਲੀਆ 'ਚ ਰਹਿਣ ਵਾਲੇ ਲੋਕਾਂ ਨੇ ਮੈਨੂੰ ਇੰਨਾ ਤਪਾਇਆ ਜਾਂ ਆਸਟ੍ਰੇਲੀਆ ਨੇ ਤਪਾਇਆ ਜਾਂ ਮੇਰੀ ਜ਼ਿੰਦਗੀ ਇੱਕ ਤਰ੍ਹਾਂ ਦੀ ਉਹ ਕਰਤੀ
ਉਹ ਮੈਨੂੰ ਕਈ ਲੋਕ ਕਹਿੰਦੇ ਨੇ ਜਿੱਦੀ ਸੀ ਇਹ ਤਾਂ ਨਹੀਂ ਕਿਤੇ ਕੱਟਿਆ, ਨਹੀਂ ਜਿੱਦ ਨਹੀਂ ਸੀ ਹੈਗੀ ਮੇਰੀ, ਮੇਰਾ ਸੱਚ ਸੀ, ਮੈਂ ਅਗਲੇ ਨੂੰ ਸੱਚ ਬੋਲ ਬੋਲ ਕੇ ਅੱਗੇ ਵਧੀ, ਸੱਚ ਦੱਸ ਦੱਸ ਕੇ ਅੱਗੇ ਵਧੀ, ਤਾਂ ਉਹ ਸੱਚ ਦੇ ਜੇ ਮੈਂ ਝੂਠ ਬੋਲਦੀ ਹੁੰਦੀ ਮੇਰੇ ਦਿਲ 'ਚ ਪਾਪ ਹੁੰਦਾ ਕੁਛ ਵੀ ਹੁੰਦਾ, ਮੈਨੂੰ ਬਹੁਤ ਜਿਹੜੇ ਮੇਰੇ ਕਲੋਜ਼ ਨੇ ਹੁਣ ਵੀ ਕਹਿ ਦਿੰਦੇ ਨੇ ਤੂੰ ਡਰਾਮੇ ਕਰਦੀ ਆ, ਤੂੰ ਫਲਾਣਾ ਕਰਦੀ ਆ, ਤੂੰ ਇਹ ਕਰਦੀ, ਜਿਵੇਂ ਮੈਂ ਕਿਸੇ ਵੀ ਦਰਗਾਹ 'ਤੇ ਗੁਰਦੁਆਰੇ ਮੱਥਾ ਟੇਕਦੀ ਹਾਂ ਤਾਂ ਕਈ ਲੋਕਾਂ ਨੂੰ ਉਹ ਮੇਰਾ ਡਰਾਮਾ ਲੱਗਦਾ, ਪਰ ਕਿਸੇ ਨੂੰ ਕੀ ਪਤਾ ਵੀ ਮੈਂ ਇਕੱਲੀ ਰਹਿ ਕੇ ਉੱਥੇ ਸਕੂਨ ਲੈ ਕੇ ਆਉਂਦੀ ਹਾਂ। ਜਦੋਂ ਆਪਾਂ ਕਿਸੇ ਗੁਰੂ ਘਰ ਦੇ ਵਿੱਚ ਜਾਂਦੇ ਆਪਾਂ ਉੱਥੇ ਮੱਥਾ ਟੇਕਦੇ ਹਾਂ, ਆਪਾਂ ਇੱਕ ਘੰਟਾ ਬੈਠਦੇ ਹਾਂ ਤਾਂ ਉਹ ਡਰਾਮਾ ਥੋੜ੍ਹਾ ਹੁੰਦਾ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਾਂ ਬੈਠ ਨਹੀਂ ਸਕਦੇ ਜਿੰਨਾ ਟਾਈਮ ਉਹ ਆਪਣਾ ਚਾਹੁਣ। ਜਦੋਂ ਸਾਨੂੰ ਕੋਈ ਪਰਮਾਤਮਾ ਬੁਲਾਉਂਦਾ ਸੀ ਉੱਥੇ ਜਾ ਕੇ ਸੀਸ ਝੁਕਾਉਂਦੇ ਹਾਂ, ਉਹਨਾਂ ਦਾ ਆਦਰ ਕਰਦੇ ਹਾਂ, ਤਾਂ ਪਰਮਾਤਮਾ ਨੇ ਸਾਨੂੰ ਆਪ ਬੁਲਾਇਆ ਹੁੰਦਾ। ਤਾਂ ਲੋਕ ਮੇਰੀ ਇਹ ਚੀਜ਼ਾਂ ਨੂੰ ਡਰਾਮਾ ਕਹਿੰਦੇ ਨੇ ਕਿ ਮੈਂ ਡੇਢ ਡੇਢ ਦੋ ਦੋ ਘੰਟੇ ਗੁਰਦੁਆਰੇ 'ਚ ਜਾਂਦੀ ਹਾਂ, ਮੈਂ ਕਿਸੇ ਜਗ੍ਹਾ 'ਤੇ ਘੁੰਮਣ ਜਾਂਦੀ ਹਾਂ ਜਾਂ ਕੋਈ ਸਟੇਟਸ ਪਾ ਦਿੰਦੀ ਹਾਂ ਮੰਦਰਾਂ 'ਚ ਜਾਂਦੀ ਹਾਂ, ਜਿਵੇਂ ਸਮ ਟਾਈਮ ਮੈਂ ਨੰਗੇ ਪੈਰ ਰਹਿਣੀ ਹਾਂ ਮੇਰਾ ਜੀ ਕਰਦਾ, ਲੋਕ ਇਹ ਚੀਜ਼ ਨੂੰ ਵੀ ਡਰਾਮਾ ਕਹਿੰਦੇ ਨੇ ਵੀ ਪਤਾ ਨਹੀਂ ਇਹ ਕਿਹੜੇ ਡਰਾਮੇ ਕਰਦੀ ਫਿਰਦੀ ਆ। ਯਾਰ ਮੈਂ ਡਰਾਮੇ ਨਹੀਂ ਕਰਦੀ, ਮੈਂ ਮਤਲਬ ਆਪਦੇ ਆਪ ਨੂੰ ਇੱਕ ਚੇਂਜ ਕੀਤਾ, ਇੱਕ ਫਕੀਰੀ ਰੂਪ ਜੇ ਦੇ ਵਿੱਚ ਆਈ ਹੋਈ ਹਾਂ ਕਿ ਮੈਂ ਉਹ ਤਾਂ ਨਹੀਂ ਹੈਗਾ ਕੁੜੀਆਂ ਵਾਂਗੂ ਕਰਕੇ ਫੈਸ਼ਨ ਇੱਧਰ ਵਗ ਗਈ ਉੱਧਰ ਵਗ ਗਈ, ਮੈਂ ਤਾਂ ਰੱਬ ਦੀ ਜਗ੍ਹਾ 'ਤੇ ਜਾ ਰਹੀ ਹਾਂ। ਜੇ ਉਹ ਚੀਜ਼ ਲੋਕਾਂ ਲਈ ਮੇਰਾ ਡਰਾਮਾ ਲੱਗਦੀ ਆ ਤਾਂ ਮੈਨੂੰ ਕੋਈ ਚੱਕਰ ਨਹੀਂ ਹੈਗਾ, ਮੈਂ ਡਰਾਮਾ ਵੀ ਝੱਲ ਲੂੰਗੀ, ਹੈ ਨਾ। ਅਤੇ ਉਸ ਤੋਂ ਬਾਅਦ ਹੁਣ ਮੈਨੂੰ ਕਈ ਸਵਾਲ ਕਰਦੇ ਨੇ ਵੀ ਤੁਸੀਂ ਅੱਗੇ ਕੀ ਕਰੋਗੇ, ਕੀ ਬਣੂਗਾ ਤੇਰਾ ਹੁਣ ਅੱਗੇ, ਇੰਨਾ ਕੁਛ ਹੋ ਗਿਆ ਤੇਰੇ ਨਾਲ, ਮੇਰਾ ਅੱਗੇ ਬਣਿਆ ਪਿਆ। ਜਿਨ੍ਹਾਂ ਨੂੰ ਮੇਰੀ ਟੈਨਸ਼ਨ ਆ ਮੈਂ ਉਹਨਾਂ ਨੂੰ ਇਹ ਕਹਿ ਰਹੀ ਹਾਂ ਮੇਰਾ ਅੱਗੇ ਸਭ ਕੁਛ ਬਣਿਆ ਹੋਇਆ, ਤੁਸੀਂ ਇੰਨੀ ਮੇਰੀ ਟੈਨਸ਼ਨ ਨਾ ਲਿਆ ਕਰੋ, ਤੁਸੀਂ ਅੱਜ ਤੋਂ 5 ਸਾਲ ਪਹਿਲਾਂ ਟੈਨਸ਼ਨ ਲੈਂਦੇ ਜਦੋਂ ਮੇਰੇ ਕੋਲ ਕੁਛ ਨਹੀਂ ਸੀ ਹੈਗਾ, ਜਦੋਂ ਮੈਂ ਧੱਕੇ ਖਾ ਰਹੀ ਸੀ। ਈਵਨ ਤੱਕ ਇੱਕ ਵਿੱਚ ਦੀ ਤੁਹਾਨੂੰ ਮੈਂ ਇੱਕ ਮੇਰੀ ਲਾਈਫ ਦਾ ਕਿੱਸਾ ਦੱਸਦੀ ਹਾਂ ਮੇਰੇ ਨਾਲ ਕੀ ਹੋਇਆ। ਕਹਿੰਦੇ ਨਹੀਂ ਹੁੰਦੇ ਵੀ ਬੁਰਾ ਵਕਤ ਜਦੋਂ ਇਨਸਾਨ 'ਤੇ ਉਤਰਿਆ ਹੁੰਦਾ ਨਾ, ਉਦੋਂ ਸੱਪ ਵੀ ਰੱਸੀਆਂ ਵਾਂਗੂ ਬਣ ਬਣ ਕੇ ਡੰਗਦੇ ਨੇ ਜਦੋਂ ਇਨਸਾਨ 'ਤੇ ਵਕਤ ਆ ਜਾਂਦਾ, ਅਤੇ ਐਵੇਂ ਮੇਰੇ 'ਤੇ ਉਹ ਵਕਤ ਆਇਆ ਹੋਇਆ ਸੀ। ਇੱਕ ਦਿਨ ਮੈਂ ਅਸਰਪੁਰ ਗਈ ਹੋਈ ਸੀ, ਇੱਥੇ ਪਿੰਡਾ ਟਕੜੱਬਾ, ਉੱਥੇ ਮੇਰੇ ਸਕੇ ਚਾਚਾ ਜੀ ਰਹਿੰਦੇ ਨੇ। ਚਲੋ ਧੁੱਪ ਪੈ ਰਹੀ ਸੀ, ਮੈਂ ਆਉਂਦੇ ਹੋਏ ਮੇਰੀ ਫਰੈਂਡ ਸੀ ਮੇਰੇ ਨਾਲ, ਅਸੀਂ ਦੋਨੇ ਜਾਣੀਆਂ ਉਹਨਾਂ ਦੇ ਘਰ ਚੱਲ ਗਈ। ਜਦੋਂ ਮੈਂ ਉਹਨਾਂ ਦੇ ਘਰ ਗਈ ਅਤੇ ਘਰ ਜਾ ਕੇ ਮੈਂ ਆਪਦੇ ਚਾਚਾ ਜੀ ਨੂੰ ਮਿਲਣ ਗਈ, ਸਪੈਸ਼ਲ ਉਹ ਆਪਦੇ ਘਰ ਜਵਾਈ ਰੱਖੇ ਹੋਏ ਨੇ ਨਾ, ਉਹਨਾਂ ਦਾ ਬੇਟਾ ਇੱਥੇ ਪਟਿਆਲੇ ਜੋਬ ਕਰਦਾ ਪੁਲਿਸ ਦੇ ਵਿੱਚ ਆ, ਅਤੇ ਚਲੋ ਮੈਂ ਵੈਸੇ ਕਦੇ ਵਿਚਾਰੇ ਬੁਲਾਏ ਤਾਂ ਹੈ ਨਹੀਂ ਨਾ ਇੰਨੇ ਜ਼ਿਆਦਾ। ਜਦੋਂ ਮੈਂ ਉਹਨਾਂ ਦੇ ਘਰ ਗਈ ਮੈਨੂੰ ਕਹਿੰਦੇ ਤੂੰ ਸਾਡੇ ਘਰ ਕੀ ਕਰਨ ਆਈ ਆ, ਮੈਂ ਸੁਣ ਕੇ ਸ਼ੌਕ ਹੋ ਗਈ ਵੀ ਮੈਨੂੰ ਆਪਾਂ ਚਾਚੇ ਤਾਇਆਂ ਦੇ ਵਾਗੇ ਜਾਂਦੇ ਹਾਂ। ਮੈਂ ਕਿਹਾ ਵੀ ਮੈਂ ਤਾਂ ਵੈਸੇ ਆਈ ਸੀ, ਚਲੋ ਪਾਣੀ ਪੂਣੀ ਪੀਣ ਆਈ ਸੀ, ਵੀ ਰੋਟੀ ਖਾ ਲੂੰਗੀ ਅਤੇ ਪਟਿਆਲੇ ਚੱਲ ਜਾਊਂਗੀ। ਕਹਿੰਦੇ ਤੁਸੀਂ ਐਵੇਂ ਫਿਰਦੀਆਂ ਰਹਿਣੀ ਹੋ, ਐਵੇਂ ਨਿਕਲੀਆਂ ਰਹਿਣੀ ਹੋ, ਗਲਤ ਬੋਲਣਾ ਸ਼ੁਰੂ ਕਰ ਦਿੱਤਾ। ਚਲੋ ਮੈਂ ਵੀ ਬੋਲਿਆ ਹੀ ਫਿਰ, ਮੈਂ ਤਾਂ ਬੋਲਣਾ ਹੀ ਸੀ ਵੀ ਤੁਸੀਂ ਸਾਨੂੰ ਗਲਤ ਕਿਉਂ ਕਹਿ ਰਹੇ ਹੋ, ਮੇਰੀ ਗਲਤੀ ਮੈਂ ਤੁਹਾਡੇ ਘਰ ਆਈ, ਮੈਨੂੰ ਕੀ ਪਤਾ ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਵੀ ਕੋਈ ਕਿਸੇ ਦਾ ਨਹੀਂ ਹੈਗਾ, ਹੈ ਨਾ। ਇਹ ਤਾਂ ਮੇਰੇ ਦਿਮਾਗ 'ਚੋਂ ਗੱਲ ਕੱਢਤੀ, ਮੇਰੀ ਮੰਮੀ ਨੂੰ ਸਾਰਿਆਂ ਨੇ ਕੋਸਿਆ, ਮੇਰੀ ਮਾਂ ਨੂੰ ਹੁਣ ਤੱਕ ਕੋਸਦੇ ਆ ਲੋਕ, ਤੂੰ ਜ਼ਿੰਦਗੀ 'ਚ ਕੀ ਕੀਤਾ। ਮੈਂ ਸਾਰੇ ਰਿਸ਼ਤੇਦਾਰਾਂ ਨੂੰ ਸਾਰੇ ਲੋਕਾਂ ਨੂੰ ਐਂ ਕਰੂੰ, ਜੋ ਉਹਨੇ ਕੀਤਾ ਉਹ ਕੋਈ ਹੋਰ ਕਰ ਵੀ ਨਹੀਂ ਸਕਦਾ, ਮੈਂ ਖੁਦ ਨਹੀਂ ਕਰ ਸਕੀ ਆਪਣੀ ਜ਼ਿੰਦਗੀ ਬਾਰੇ। ਮੇਰੀ ਜਦੋਂ ਮੇਰੇ ਪਾਪਾ ਨੂੰ ਜੇਲ੍ਹ ਹੋਈ ਮੇਰੀ ਮੰਮੀ ਉਹ ਘਰ 'ਚ ਬੈਠੀ ਰਹੀ ਨੂੰਹ ਬਣ ਕੇ, ਮੇਰੀ ਮੰਮੀ ਨੇ ਸਾਰੇ ਰਿਸ਼ਤੇਦਾਰਾਂ ਦੇ ਬੱਚਿਆਂ ਦੇ ਵਿਆਹ ਕਰੇ, ਚਲੋ ਮੇਰਾ ਵੀ ਵਿਆਹ ਕਰਿਆ, ਘਰ ਵੀ ਸੰਭਾਲਿਆ, ਮੇਰੇ ਡੈਡੀ ਨਾਲ ਜਿਹੋ ਜਿਹੀ ਗਰੀਬੀ ਕੱਟਣੀ ਤੀ ਗਰੀਬੀ ਕੱਟੀ, ਮੇਰੇ ਭਰਾ ਦਾ ਨਸ਼ਾ ਚੱਲਿਆ, ਹੋਰ ਮੇਰੀ ਮਾਂ ਕੀ ਕਰਦੇ। ਜਦੋਂ ਮੇਰੀ ਮਾਂ ਨੇ ਰਿਸ਼ਤੇਦਾਰਾਂ ਦੇ ਬੱਚੇ ਸਟੈਂਡ ਕੀਤੇ ਉਦੋਂ ਤਾਂ ਮੇਰੀ ਮਾਂ ਸਭ ਲਈ ਰੱਬ ਸੀ, ਅੱਜ ਮੇਰੀ ਮਾਂ ਤੋਂ ਆਪਦੇ ਬੱਚੇ ਸਟੈਂਡ ਨਹੀਂ ਹੋਏ, ਅੱਜ ਮੇਰੀ ਮਾਂ ਗਲਤ ਹੋ ਗਈ ਸਾਡੇ ਲਈ, ਬਟ ਉਹ ਰੱਬ ਆ। ਮੈਂ ਤਾਂ ਆਪਣੀ ਮਾਂ ਲਈ ਹਾਲੇ ਬਹੁਤ ਕੁਛ ਕਰਨਾ, ਹੁਣ ਮੈਂ ਆਪਦੇ ਪਿੰਡ ਆਪਦੇ ਘਰ ਦਾ ਵੀ ਸਭ ਕੁਛ ਕਰਦੀ ਹਾਂ, ਮੰਮੀ ਉਹਨਾਂ ਦਾ ਵੀ ਕਰਦੀ ਹਾਂ, ਭੈਣ ਭਰਾ ਦਾ ਵੀ ਕਰਦੀ ਹਾਂ, ਅਤੇ ਮੈਂ ਅੱਗੇ ਕਰਨਾ। ਜਿੰਨਾ ਟਾਈਮ ਮਾਲਕ ਦਾ ਮੇਰੇ 'ਤੇ ਹੱਥ ਰਿਹਾ ਉਨਾ ਟਾਈਮ ਮੈਂ ਕਰੂੰਗੀ, ਜਿਸ ਦਿਨ ਉਹਦਾ ਹੱਥ ਚੱਕੇਗਾ ਉਸ ਦਿਨ ਮੈਂ ਕੁਛ ਕਹਿ ਨਹੀਂ ਸਕਦੀ। ਜਿੰਨਾ ਟਾਈਮ ਉਹਨੇ ਮੈਨੂੰ ਸਾਹ ਦਿੱਤੇ ਨੇ, ਚਾਹੇ ਮੈਂ 30 ਸਾਲ ਦੀ ਹੋਵਾਂ ਚਾਹੇ 35 ਦੀ, ਉਨਾ ਟਾਈਮ ਮੈਂ ਕਰੂੰਗੀ, ਜਿੱਦੇ ਉਹ ਮੇਰੇ ਸਾਹ ਕੱਢ ਕੇ ਲੈ ਗਿਆ ਉਦੇ ਮੇਰੀ ਹਾਰ ਹੋ ਜੂਗੀ। ਹੋਰ ਮੈਨੂੰ ਕਿਸੇ ਰਿਸ਼ਤੇਦਾਰ ਦੀ ਕਿਸੇ ਵੀ ਦੁਨੀਆ 'ਚੋਂ ਬੰਦੇ ਦੀ ਪਰਵਾਹ ਨਹੀਂ ਹੈਗੀ ਕਿ ਕੋਈ ਜ਼ਿੰਦਗੀ 'ਚ ਮੇਰੇ ਲਈ। ਹਾਂ ਖੜ੍ਹੇ ਨੇ ਲੋਕ ਵਿੱਚ, ਬਹੁਤ ਚੰਗੇ ਇਨਸਾਨ ਆ ਕੇ ਮੇਰੀ ਲਾਈਫ 'ਚ ਖੜ੍ਹੇ ਨੇ, ਮੈਨੂੰ ਫਾਈਨੈਂਸ਼ੀਅਲੀ ਵੀ ਮਦਦ ਕਰੀ ਆ, ਉਹਨਾਂ ਦਾ ਮੈਂ ਹਲੇ ਵੀ ਥੈਂਕਸ ਕਰਦੀ ਹਾਂ, ਪਰ ਖੜ੍ਹੇ ਬਗਾਨੇ ਬਗਾਨੇ ਮੇਰੇ ਆਪਣੇ ਬਣ ਗਏ, ਆਪਣੇ ਮੇਰੇ ਸਾਰੇ ਬਗਾਨੇ ਬਣ ਗਏ। ਵਿੱਚ ਵਿੱਚ ਲੋਕਾਂ ਨੇ ਮੈਨੂੰ ਦੋ ਦੋ ਢਾਈ ਢਾਈ 3-3 ਲੱਖ ਦੀ ਵੀ ਹੈਲਪ ਕਰੀ ਆ ਜਦੋਂ ਮੈਨੂੰ ਲੋੜ ਪਈ ਆ, ਮੈਂ ਉਹਨਾਂ ਦਾ ਵੀ ਥੈਂਕਸ ਕਰਦੀ ਹਾਂ, ਬਹੁਤ ਜ਼ਿਆਦਾ ਮੇਰੇ ਲਈ ਖੜ੍ਹੇ ਨੇ। ਅਤੇ ਵਿੱਚ ਕਈ ਲੋਕ ਕਹਿੰਦੇ ਨੇ ਪੈਸਾ ਦੇਖ ਕੇ ਰੰਗ ਵਟਾ ਜਾਂਦੇ ਨੇ, ਕਈਆਂ ਨੇ ਪੈਸਾ ਦੇਖ ਕੇ ਰੰਗ ਵਟਾ ਲਿਆ, ਉਹ ਚੀਜ਼ਾਂ ਹੋਈਆਂ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਇਹ ਖਿਆਲ ਸੀ ਕਿ ਹਾਂ ਇਹ ਤਿੰਨੇ ਭੈਣ ਭਾਈ ਧੱਕੇ ਖਾਣਗੇ, ਟੱਚ ਬੁੱਢ ਅੱਜ ਅਸੀਂ ਤਿੰਨੇ ਸਟੈਂਡ ਹੋ ਰਹੇ ਹਾਂ, ਜਿਹੜੇ ਸੋਚ ਰਹੇ ਸੀ ਧੱਕੇ ਖਾਣਗੇ ਅੱਜ ਉਹਨਾਂ ਦੇ ਬੱਚੇ ਉਹ ਧੱਕੇ ਖਾ ਰਹੇ ਨੇ, ਉਹ ਕੁਦਰਤ ਨੇ ਪਾਸਾ ਪਲਟਣਾ ਸ਼ੁਰੂ ਕਰ ਦਿੱਤਾ। ਮੈਂ ਤਾਂ ਕਹਿੰਦੀ ਹਾਂ ਚਲੋ ਧੱਕੇ ਨਾ ਏ ਖਾਣ, ਅਸੀਂ ਤਾਂ ਖਾ ਕੇ ਜੀ ਬੈਠ ਗਏ, ਉਹਨਾਂ ਤੋਂ ਬੈਠਿਆ ਵੀ ਨਹੀਂ ਜਾਣਾ,
ਹੁਣ ਥੋੜ੍ਹਾ ਜਿਹਾ ਮੈਂ ਜਿੱਦਾਂ ਵੀਡੀਓ ਪਾ ਦਿੰਦੀ ਹਾਂ ਮੈਨੂੰ ਸਾਰੇ ਮੋਟੀ ਕਹਿੰਦੇ ਨੇ, ਮੈਂ ਹੈਗੀ ਡਿਪਰੈਸ਼ਨ ਕਰਕੇ ਮੋਟੀ ਹਾਂ, ਮੈਂ ਖਾਣ ਪੀਣ ਕਰਕੇ ਮੋਟੀ ਨਹੀਂ ਹੈਗੀ, ਮੈਨੂੰ ਗੰਦੇ ਕਮੈਂਟ ਕਰਦੇ ਨੇ। ਇੱਕ ਮੇਰੀ ਵੀਡੀਓ ਚੱਲੀ ਸੀ, ਕਿਸੇ ਪ੍ਰੋਡਕਸ਼ਨ ਵਾਲਿਆਂ ਨੇ, ਮਾਨ ਪ੍ਰੋਡਕਸ਼ਨ ਵਾਲਿਆਂ ਨੇ ਮੇਰੀ ਵੀਡੀਓ ਸ਼ੂਟ ਕਰਿਆ ਸੀ। ਜਦੋਂ ਉਹਨਾਂ ਨੇ ਮੇਰਾ ਵੀਡੀਓ ਸ਼ੂਟ ਕਰਿਆ, ਮੇਰੀ ਵੀਡੀਓ ਕਾਫੀ ਚੱਲ ਪਈ, ਤਾਂ ਉਹਦੇ ਵਿੱਚ ਮੈਨੂੰ ਘੱਟੋ ਘੱਟ 550 ਕਮੈਂਟ ਨੈਗੇਟਿਵ ਆਇਆ। ਇੱਕ ਮੇਰੀ ਬਾਡੀ ਦੇ ਸਟਰਕਚਰ ਨੂੰ ਲੈ ਕੇ ਮੈਨੂੰ ਗਲਤ ਕਿਹਾ, ਅਤੇ ਮੈਂ ਉਹ ਨੈਗੇਟਿਵ ਕਮੈਂਟ ਨੂੰ ਆਪਦੇ ਦਿਮਾਗ 'ਤੇ ਨਹੀਂ ਲਿਆ, ਕਿਉਂਕਿ ਮੈਂ ਉਹਨਾਂ ਦਾ ਸਟ੍ਰੈਸ ਹੀ ਨਹੀਂ ਲੈਣਾ। ਉਹਨਾਂ ਦੇ ਘਰ 'ਚੋਂ ਵੀ ਚਲੋ ਕੋਈ ਨਾ ਕੋਈ ਮੋਟਾ ਹੁੰਦਾ ਹੋਊਗਾ, ਮੈਨੂੰ ਕੋਈ ਚੱਕਰ ਨਹੀਂ ਅਗਰ ਮੈਨੂੰ ਕੋਈ ਮੋਟੀ ਪਤਲੀ ਕਹਿੰਦਾ। ਉਹ ਤਾਂ ਮੈਂ ਡਿਪਰੈਸ਼ਨ ਦੇ ਕਾਰਨ ਮੋਟੀ ਹੋਈ ਹੋਈ ਹਾਂ, ਖਾਣ ਪੀਣ ਨਾਲ ਨਹੀਂ ਹੋਈ ਹੋਈ। ਚਲੋ ਕੋਈ ਨਾ, ਮੈਂ ਪਤਲੀ ਵੀ ਹੋ ਜਾਣਾ ਹੌਲੀ ਹੌਲੀ, ਸੋਹਣੀ ਵੀ ਹੋ ਜਾਣਾ। ਅੱਛਾ, ਮੇਰੇ ਸ਼ੌਂਕ ਨੇ ਮੈਂ ਅੱਗੇ ਡਾਂਸ ਦੀ ਲਾਈਨ 'ਚ ਜਾਵਾਂ, ਵੀ ਡਾਂਸ ਕਰਾਂ। ਹੌਬੀਸ ਹੁੰਦੀਆਂ ਨੇ ਨਾ ਆਪਣੀਆਂ, ਕਿ ਮੈਂ ਹਾਈ ਲੈਵਲ 'ਤੇ ਜਾਵਾਂ, ਜ਼ੀ ਟੀ ਵੀ 'ਤੇ ਜਾਵਾਂ, ਇੱਦਾਂ ਦੇ ਮੇਰੇ ਆਪਦੇ ਬਹੁਤ ਸ਼ੌਂਕ ਨੇ। ਮੈਨੂੰ ਕਲਾਸੀਕਲ ਅਤੇ ਕਥਕ ਬਹੁਤ ਜ਼ਿਆਦਾ ਆਉਂਦਾ, ਅਤੇ ਮੈਂ ਸ਼ੁਰੂ 'ਚ ਸਕੂਲਾਂ ਦੇ ਵਿੱਚ ਕਰਦੀ ਗਈ ਹਾਂ, ਜਿੱਦਾਂ ਸਕੂਲ ਦੇ ਵਿੱਚ ਕਰਿਆ, ਮੈਂ ਫੈਕਟਰੀ ਦੇ ਵਿੱਚ ਵੀ ਪ੍ਰੋਗਰਾਮ ਕਰੇ ਨੇ, ਮੈਂ ਹਰੇਕ ਜਗ੍ਹਾ ਤੋਂ ਫਸਟ ਆਉਂਦੀ ਸੀ। ਉਹ ਸ਼ੌਂਕ ਜਦੋਂ ਬੰਦੇ ਦੀ ਅੱਗੇ ਲਾਈਫ ਹੁੰਦੀ ਹੈ ਨਾ, ਮਰ ਜਾਂਦੇ ਨੇ, ਅਤੇ ਉਹ ਹਲੇ ਮੇਰੇ ਮਰੇ ਹੋਏ ਨੇ। ਉਹਨਾਂ ਨੂੰ ਮੈਂ ਦੁਬਾਰਾ ਜਗਾਉਂਗੀ ਜਦੋਂ ਮੇਰਾ ਟਾਈਮ ਆ ਗਿਆ। ਜਦੋਂ ਕਿਸੇ ਨੇ ਸਾਥ ਨਹੀਂ ਦਿੱਤਾ ਤੁਹਾਡਾ, ਉਦੋਂ ਤੁਹਾਡੇ ਕਿੰਨੇ ਸਮਾਜ ਨੇ ਤੁਹਾਡਾ ਤੁਹਾਡਾ ਸਹਾਰਾ ਬਣੇ, ਤੁਹਾਨੂੰ ਘਰ 'ਚ ਰਹਿਣ ਦੀ ਜਗ੍ਹਾ ਦਿੱਤੀ, ਪਿਆਰ ਦਿੱਤਾ, ਰਿਸਪੈਕਟ ਦਿੱਤੀ, ਹੈ ਨਾ, ਅਤੇ ਉਹ 'ਤੇ ਵੀ ਲੋਕ ਗੱਲਾਂ ਕਰਦੇ ਸੀਗੇ। ਹਾਂਜੀ ਬਿਲਕੁਲ, ਜਦੋਂ ਮੈਨੂੰ ਕਿਸੇ ਨੇ ਵੀ ਸਹਾਰਾ ਨਹੀਂ ਦਿੱਤਾ, ਕਿਸੇ ਰਿਸ਼ਤੇਦਾਰ ਨੇ, ਕਿਸੇ ਨੇ ਵੀ ਨਹੀਂ ਦਿੱਤਾ, ਉਦੋਂ ਮੈਨੂੰ ਕਿੰਨਰ ਸਮਾਜ ਨੇ ਸੰਭਾਲਿਆ। ਉਹਨਾਂ ਨੇ ਮੈਨੂੰ ਰਹਿਣ ਲਈ ਜਗ੍ਹਾ, ਖਾਣ ਲਈ ਰੋਟੀ, ਪਹਿਨਣ ਲਈ ਕੱਪੜਾ, ਅਤੇ ਐਸ਼ ਲਈ ਪੈਸੇ ਵੀ ਦਿੱਤੇ ਕਿੰਨਰਾਂ ਨੇ, ਹੈ ਨਾ। ਜਿਹੜੇ ਲੋਕ ਕਿੰਨਰਾਂ ਨੂੰ ਬੁਰਾ ਕਹਿੰਦੇ ਨੇ, ਮਾੜਾ ਕਹਿੰਦੇ ਨੇ, ਨਹੀਂ ਉਹ ਮਾੜੇ ਨਹੀਂ ਹੈਗੇ, ਬੁਰੇ ਨਹੀਂ ਹੈਗੇ, ਉਹ ਸਾਡੇ ਵਰਗੀਆਂ ਅਣਜਾਣ ਕੁੜੀਆਂ ਦਾ, ਜਿਨ੍ਹਾਂ ਨੂੰ ਉਹ ਜਾਣਦੇ ਵੀ ਨਹੀਂ ਹੈਗੇ, ਉਹਨਾਂ ਲਈ ਮਾਂ ਬਾਪ ਵਾਂਗ ਸਹਾਰਾ ਬਣਦੇ ਨੇ। ਜਿੱਦਾਂ ਕਿਰਨ ਤਨਵੀਰ ਮੇਰਾ ਸਹਾਰਾ ਬਣੀ ਆ, ਬਹੁਤ ਵੱਡਾ ਸਹਾਰਾ ਬਣੀ ਆ। ਇੱਕ ਹੋਰ ਮਹੰਤ ਨੇ, ਉਹਨਾਂ ਦਾ ਆਉਣ ਵਾਲੇ ਟਾਈਮ 'ਚ ਮੈਂ ਨਾਮ ਲਵਾਂਗੀ, ਜੋ ਮੇਰਾ ਇਸ ਟਾਈਮ ਵੀ ਸਹਾਰਾ ਬਣੇ ਹੋਏ ਨੇ। ਜਦੋਂ ਅੱਛਾ ਟਾਈਮ ਆ ਗਿਆ ਨਾ, ਉਹਨਾਂ ਦਾ ਮੈਂ ਜ਼ਰੂਰ ਨਾਮ ਲਵਾਂਗੀ। ਹਾਲੇ ਉਹ ਵੀ ਸਟਰਗਲ ਕਰ ਰਹੇ ਨੇ ਆਪਣੀ ਜ਼ਿੰਦਗੀ ਦੇ ਨਾਲ, ਹੈ ਨਾ, ਅਤੇ ਉਹਨਾਂ ਨੇ ਮੇਰਾ ਬੜਾ ਸਾਥ ਦਿੱਤਾ, ਉਹ ਹੁਣ ਵੀ ਸਾਥ ਦੇ ਰਹੇ ਨੇ। ਅਤੇ ਦੇਖ ਲਓ, ਇੱਕ ਟਾਈਮ ਇਹੋ ਜਿਹਾ ਹੁੰਦਾ ਸੀ ਜਦੋਂ ਮੇਰੇ 'ਤੇ ਬੁਰਾ ਹੁੰਦਾ ਸੀ, ਕੋਈ ਵੀ ਰਿਸ਼ਤੇਦਾਰ ਮੇਰਾ ਫੋਨ ਨਹੀਂ ਚੱਕਦਾ ਹੁੰਦਾ ਸੀ, ਅਤੇ ਅੱਜ ਮੇਰੇ 'ਤੇ ਟਾਈਮ ਅੱਛਾ ਆ ਗਿਆ, ਮੈਂ ਸਾਰੇ ਰਿਸ਼ਤੇਦਾਰ ਉਹ ਬਲੌਕ ਕਰੇ ਹੋਏ ਨੇ। ਮੈਂ ਬਲੌਕ ਕਿਉਂ ਕੀਤੇ, ਕਿਉਂਕਿ ਜਦੋਂ ਮੈਂ ਡਿਪਰੈਸ਼ਨ 'ਚ ਸੀ, ਜਦੋਂ ਮੈਂ ਬੁਰੇ ਟਾਈਮ ਦੇ ਵਿੱਚ ਸੀ, ਉਦੋਂ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ, ਕਦੇ ਸਾਥ ਨਹੀਂ ਦਿੱਤਾ, ਕਦੇ ਕਿਸੇ ਨੇ ਆ ਕੇ ਮੈਨੂੰ ਇਹ ਨਹੀਂ ਪੁੱਛਿਆ। ਮੈਂ 3 ਸਾਲ ਰਹੀ ਇਕੱਲੀ, ਕਿ ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਅਸੀਂ ਬੈਠੇ ਹਾਂ, ਨਹੀਂ ਪੁੱਛਿਆ ਨਾ ਸੀ, ਕੋਈ ਗੱਲ ਨਹੀਂ, ਫਿਰ ਹੁਣ ਮੈਂ ਕਿਉਂ ਪੁੱਛਾਂ। ਹਾਂ, ਮੇਰੇ ਭੂਆ ਜੀ ਹੈਗੇ ਆ, ਮੈਨੂੰ ਥੋੜ੍ਹਾ ਬਹੁਤ ਪੁੱਛਦੇ ਆ, ਮੇਰੇ ਨਾਲ ਖੜ੍ਹਦੇ ਆ, ਮੇਰੀ ਹੈਲਪ ਕਰ ਦਿੰਦੇ ਆ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ। ਚਲੋ, ਉਹੋ ਜਿਹਾ ਹੀ ਆਪਾਂ ਵਰਤ ਰਹੇ ਹਾਂ ਅਗਲੇ ਨਾਲ, ਜਿਵੇਂ ਦਾ ਅਗਲਾ ਉਵੇਂ ਦੇ ਆਪਾਂ ਹੋ ਗਏ, ਪਰ ਜੋ ਕਿੰਨਰਾਂ ਨੇ ਮੇਰੇ ਲਈ ਕੀਤਾ, ਸ਼ਾਇਦ ਉਹ ਕੋਈ ਨਹੀਂ ਕਰ ਸਕਦਾ। ਉਹਦੇ 'ਤੇ ਵੀ ਸਵਾਲ ਚੁੱਕਦੇ ਸੀਗੇ? ਹਾਂਜੀ, ਕੋਈ ਮੈਨੂੰ ਖੁਸਰਾ ਕਹਿੰਦਾ ਸੀ, ਕੋਈ ਮੈਨੂੰ ਮਹੰਤ ਕਹਿੰਦਾ ਸੀ, ਕਿਉਂਕਿ ਮੈਂ ਮਹੰਤਾ ਨਾਲ ਰਹਿੰਦੀ ਸੀ, ਟਾਈਟਲ ਮਿਲ ਗਿਆ ਸੀ ਮੈਨੂੰ, ਵੀ ਇਹ ਖੁਸਰਾ ਤਾਂ ਨਹੀਂ ਹੈਗੀ, ਇਹ ਫਲਾਣਾ ਤਾਂ ਨਹੀਂ ਹੈਗੀ। ਖੁਸਰਾ ਤਾਂ ਮੈਨੂੰ ਮੇਰੇ ਸਹੁਰੇ ਪਰਿਵਾਰ ਤੋਂ ਹੀ ਕਹਿੰਦੇ ਆ ਰਹੇ ਸੀ, ਕਿਉਂਕਿ ਮੇਰੇ ਬੇਬੀ ਕਨਸੀਵ ਨਹੀਂ ਹੁੰਦਾ ਸੀ ਨਾ, ਉਹਨਾਂ ਦੀ ਫੈਮਿਲੀ ਵੀ ਮੈਨੂੰ ਗਲਤ ਕਹਿੰਦੀ ਸੀ, ਵੀ ਇਹ ਮਹੰਤ ਤਾਂ ਨਹੀਂ ਹੈਗੀ। ਮੈਨੂੰ ਦੁੱਖ ਵੀ ਨਹੀਂ, ਜਿਵੇਂ ਲੋਕ ਇਹ ਗੱਲ ਕਹਿੰਦੇ ਨੇ, ਕੋਈ ਗੱਲ ਨਹੀਂ, ਸੰਭਾਲਿਆ ਵੀ ਤਾਂ ਉਹਨਾਂ ਨੇ ਆ, ਜੇ ਕਹਿ ਵੀ ਦੇਣਗੇ ਤਾਂ ਵੀ ਕੋਈ ਦੁੱਖ ਨਹੀਂ, ਮੈਨੂੰ ਕੋਈ ਚੱਕਰ ਨਹੀਂ ਹੈਗਾ ਜੀ। ਦੇਖੋ, ਜਿਹੜਾ ਇਨਸਾਨ ਤਾਂ ਉਹਨੂੰ ਸਾਂਭਦਾ, ਜੇ ਉਹਦੇ ਨਾਮ ਦਾ ਤੁਹਾਨੂੰ ਟਾਈਟਲ ਮਿਲਦਾ ਤਾਂ ਉਹਨੂੰ ਅਸੈਪਟ ਕਰੋ। ਮੈਂ ਅਸੈਪਟ ਕਰਿਆ, ਚਲੋ ਕਹਿ ਲਓ ਕੋਈ ਗੱਲ ਨਹੀਂ, ਮੈਨੂੰ ਬਾਬਾ ਜੀ ਕਹਿੰਦੇ ਨੇ, ਮੈਨੂੰ ਕੋਈ ਦੁੱਖ ਨਹੀਂ। ਹਾਂ, ਹੈਗੇ ਆ ਭਾਈ, ਹੈਗੇ ਆ, ਹੋਰ ਦੱਸੋ, ਚੰਗੇ ਹੁੰਦੇ ਨੇ ਬਾਬੇ, ਕਿਹੜਾ ਮਾੜੇ ਹੁੰਦੇ ਨੇ। ਸ਼ਾਇਦ ਜੇ ਕਿਸੇ ਨੇ ਮੈਨੂੰ ਸਾਂਭਿਆ, ਮੈਂ ਵੀ ਕਿਸੇ ਨੂੰ ਸਾਂਭ ਲਾਂ, ਆਉਣ ਵਾਲੇ ਟਾਈਮ 'ਚ ਮੈਂ ਵੀ ਕਿਸੇ ਨੂੰ ਸਾਂਭ ਸਕਦੀ ਹਾਂ। ਤਾਂ ਸੋ ਬਸ ਇਹੀ ਆ ਮੇਰੀ ਜ਼ਿੰਦਗੀ ਦੀ ਕਹਾਣੀ, ਹੋਰ ਤਾਂ ਜੀ ਕੀ ਹੋਣੀ ਆ, ਹੈ ਨਾ। ਬਹੁਤ ਬਹੁਤ ਸ਼ੁਕਰੀਆ ਮੈਮ, ਗੱਲਬਾਤ ਕੀਤੀ ਟਾਈਮ ਦਿੱਤਾ ਸਾਨੂੰ। ਥੈਂਕ ਯੂ ਜੀ, ਥੈਂਕ ਯੂ। ਮੈਂ ਤਾਂ ਤੁਹਾਡਾ ਬਹੁਤ ਬਹੁਤ ਥੈਂਕਸ ਕਰਦੀ ਹਾਂ, ਤੁਸੀਂ ਸਾਨੂੰ ਟਾਈਮ ਕੱਢ ਕੇ ਸਾਡੀ ਜ਼ਿੰਦਗੀ ਬਾਰੇ ਲੋਕਾਂ ਨੂੰ ਦੱਸ ਰਹੇ ਹੋ। ਵੀ ਦੇਖੋ, ਹਰ ਇੱਕ ਜ਼ਿੰਦਗੀ 'ਚ ਇੰਨਾ ਕੁਛ ਹੁੰਦਾ, ਹੈ ਨਾ। ਇਹ ਸਾਰੀ ਜ਼ਿੰਦਗੀ ਦਾ ਮਤਲਬ ਇੱਕ ਮੋਰਲ ਆ ਸਟੋਰੀ ਦਾ, ਵੀ ਜ਼ਿੰਦਗੀ 'ਚ ਦੁੱਖ ਆਉਂਦੇ ਨੇ, ਬਹੁਤ ਵੱਡੇ ਤੋਂ ਵੱਡਾ ਦੁੱਖ ਆਉਂਦਾ, ਉਹਦੇ ਨਾਲ ਲੜਨਾ ਸਿੱਖੋ, ਹਿੰਮਤ ਕਰਨੀ ਸਿੱਖੋ। ਲੋਕ ਬਹੁਤ ਕੁਛ ਕਹਿਣਗੇ, ਬਸ ਉਸ ਟਾਈਮ ਆਪਦੇ ਕੰਨ ਬੰਦ ਕਰਕੇ ਅੱਗੇ ਵੱਧਦੇ ਜਾਓ, ਜਿਹੜੇ ਅੱਛੇ ਲੋਕ ਨੇ ਉਹਨਾਂ ਦੀ ਗੱਲ ਸੁਣੋ। ਜੇ ਸਾਡਾ ਹਿੰਮਤ ਹੋਊਗੀ, ਅਸੀਂ ਗੌਰ ਕਰਕੇ ਅੱਗੇ ਵਧਾਂਗੇ, ਜੇ ਨਹੀਂ ਹੋਊਗੀ, ਅਸੀਂ ਨਹੀਂ ਵਧਾਂਗੇ। ਬਹੁਤ ਲੋਕਾਂ ਦੇ ਬਹੁਤ ਸਵਾਲ ਹੁੰਦੇ ਨੇ ਕਿ ਬੀਬਾ ਤੂੰ ਐਂ ਕਰ ਲੈਂਦੀ, ਬੀਬਾ ਤੂੰ ਐਂ ਕਰ ਲੈਂਦੀ, ਉਹ ਸਿਰਫ ਸਵਾਲ ਹੀ ਕਰ ਸਕਦੇ ਨੇ। ਜਾਂ ਤਾਂ ਉਹ ਸਾਡੀ ਜ਼ਿੰਦਗੀ 'ਚ ਆ ਕੇ ਖੜ੍ਹਦੇ, ਸਾਨੂੰ ਪੁੱਛਦੇ ਵੀ ਤੁਹਾਨੂੰ ਦੱਸੋ ਤੁਹਾਡੇ 'ਤੇ ਕੀ ਗੱਲ ਆ, ਕੀ ਪਰੇਸ਼ਾਨੀ। ਹੁਣ ਮੇਰੇ 'ਤੇ ਸਪੋਜ਼ ਕਰੋ 20-25 ਲੱਖ ਰੁਪਈਆ ਕਰਜ਼ਾ ਹੋਊਗਾ, ਤਾਂ ਕੋਈ ਆ ਕੇ ਖੜ੍ਹ ਕੇ ਤਾਰੂਗਾ ਥੋੜ੍ਹੋ? ਉਹ ਤਾਂ ਉਤਾਰਨਾ ਮੈਨੇ ਆਪ, ਜਿਵੇਂ ਚੰਗਾ ਕਰਕੇ ਤਾਰਾ, ਚਾਹੇ ਮਾੜਾ ਕਰਕੇ ਤਾਰਾ। ਅੱਜ ਦੇ ਟਾਈਮ ਦੇ ਵਿੱਚ ਜੋ ਵੈਲਿਊ ਆ ਸਿਰਫ ਪੈਸੇ ਦੀ ਆ, ਪੈਸਾ ਸਾਡੇ ਲਈ ਇੱਕ
अच्छी चीज़ बन गया। पैसे नाल ही साढ़े किरदार ने, पैसे नाल ही साड़ी इज्जत आ, पैसे नाल ही साड़ा सब कुछ आ। तो मेरे लिए भी सब कुछ पैसा ही है जी अज के टाइम जो मैटर कर रहा सच आ। पैसे पिछे दुनिया भजी फिरती है, पैसे पिछे आप भजे फिरते हैं, है ना। रोटी रोटी का किसी कोई नहीं, रोटी तो मिले जाऊगी पर पैसा नहीं मिलना है। पैसे नाल ही रिश्तेदारी आ, पैसे नाल ही साढ़े रिश्ते ने, पैसे नाल ही साढ़े अपने ने, सारा कुछ पैसा बन गया। पैसे पिछे ही सानू लोगों के चेहरे दिखते। पैसे नाल तो जी अज के टाइम रब भी लोग खरीद लेंगे ने, आप दूर की चीज़ हाँ, पैसा ही सब कुछ है जी। बहुत बहुत शुक्रिया। थैंक यू जी, थैंक यू। सो जी भैन हुणां ने बहुत सोहना मैसेज दिता कि जिंदगी दे विच अगे वधदे रहना चाहिए। तो उहदे लई सब तो जरूरी गल यह है कि तुहानू अपने कन्न बंद करने पैने, लोग की कहिंदे आ ओह सुनना छड्डना पैना, तां ही तुसीं ग्रो कर सकदे हो। कहानी बड़ी इन्हां ने जिंदगी दे विच अपने दे विच बहुत ज़्यादा संघर्ष किया आ। उम्मीद करदी हाँ कि तुहानू इंटरव्यू वधिया लगी होगी। देखदे रहो साडा चैनल, मैनूं दिओ इजाज़त। सत श्री अकाल।